हेलो स्टूडेंट्स, अज आपां करन जा रहे हैं नेक्स्ट डाटा स्ट्रक्चर अपना ट्री। दिस इज़ प्रोफेसर लवप्रीत सिंह फ्रॉम यूनिवर्सिटी कॉलेज मूनक। सो लेट स्टार्ट। ट्री जिहड़ा है वो एक तो अपने को फस्ट डाटा स्ट्रक्चर है जिहड़ा आपां पढ़ांगे, नॉन लीनियर दी कैटेगरी दे विच आउंदा। इहदे विच की चीज़ है नॉन लीनियर का की मतलब है कि अपने कोले कोई भी सीक्वेंस या सीरियल ऑर्डर नहीं हुंदा एलीमेंट्स का। ओके, सो एलीमेंट्स आपां डिसाइड नहीं कर सकते कि नेक्स्ट केड़ा है। ओके, मतलब अपने कोले इत्थे कोई भी डिटरमिनेशन नहीं हुंदा कि एक एलीमेंट तो बाद च केड़ा एलीमेंट आएगा। सो एलीमेंट्स दूसरा की चीज़ है, इहदे एलीमेंट्स मैमरी दे विच की ने स्कैटर्ड किते हो सकते हैं और उन्होंने आपां। ओके, सो एक तरीके का हैरारिकल रिलेशनशिप है जिहड़ा, हैरारिकल आपां बोलते हैं जिस दे उपर एक कोई अपना कह दी कि जिमें किसी कंपनी दे विच आपां कह दी कि चेयरपर्सन है, उहदे अंडर तीन चार मैनेजर काम करते हैं, फिर उन्हां अंडर असिस्टेंट मैनेजर ने, ठीक है, उन्हां दे अंडर फिर कोई लेबर क्लास इंप्लॉय काम करते हैं। सो एक तरीके का इस तरह का स्ट्रक्चर जिथे कोई उपर होवे नोड या एलीमेंट, उसके नीचे कई कनैक्शन दे विच नोड्स होन, उसके अगे फिर नीचे कोई कनैक्शन दे विच नोड्स होन। इसनों आपां पेरेंट चाइल्ड रिलेशनशिप भी कह सकते हैं कि जिवें एक तुहाडे कोई ग्रैंड फादर है, उन्होंने दो तीन चिल्ड्रन ने, उन्होंने अगे फिर अपने चिल्ड्रन ने, ठीक है। सो वो एक हैरारिकल रिलेशनशिप बन जाता है। ट्री दियाँ बहुत यूजफुल एप्लीकेशनस ने, वो आप अगे करांगे, पहले इहदी आपां डेफिनेशन समझिए। उरे एक डायग्राम बनाई हुई है ट्री दी, इत्थे आपां देख सकते हैं कि जिहड़ी ए नोड है फस्ट वेरी फस्ट नोड ए, उस दे अगे तीन नोड्स ने जिहड़ियां बी सी एंड डी, वो ए दे अंडर आउंदियां ने। कहने का मतलब की है कि ए है जो वो इन्हां तीन नोट्स दे नाल कनैक्टड है, और इत्थे ए कुछ भी नहीं पता कि पहला बी है या पहला सी है, कोई भी हो सकती है। ओके, बट टोटल नंबर ऑफ जिहड़े एलीमेंट्स ए जिन्हां नाल एसोसीएट है वो है थ्री। ओके, सो एक आपां इत्थे डेफिनेशन देखते हैं इसकी की है। ए ट्री टी मे बी डिफाइंड एज फाइनाइट नॉन एम्पटी सैट ऑफ एलीमेंट्स कॉल्ड नोड। जेटा ट्री है इसनों आप एलीमेंट्स के सैट वजो की आप डिफाइन करते हैं, और हर एक एलीमेंट न की कहने आप नोड्स, सच दैट फस्ट की है देर इज़ ए स्पैशल नोड कॉल्ड द रूट नोड। एक नोड है जी उसनों आप रूट नोड आखांगे। रूट नोड कि है जिमें आप लिंक लिस्ट के करते कि फस्ट नोड जिहड़ी है एस हुंदी सी या स्टार्टिंग नोड, इत्थे आपां उसनू की कहने हैं ट्री दे केस दे विच रूट नोड। ओके, तो इस केस दे विच जिहड़ी रूट नोड अपनी बनती है वह है ए। ओके, सो ए इज़ द रूट नोड जिथों ट्री स्टार्ट हो रहा है। उस तों बाद सैकेंड चीज़ इंपॉर्टेंट है, सैकेंड पॉइंट, द रिमेनिंग नोड्स आर पार्टीशनड इन टू जीरो और मोर डिसजॉइंट सबसैट्स टी वन टी टू अप टू टी एन। रूट नोड तो अलग होगी, उस तो बाद जिहड़ियां बाकी ये सारिया नोड्स बचिया इन्हां नू की है आपां पार्टीशन कर सकीए डिसजॉइंट सबसैट्स दे विच। कहन दा मतलब की है, ये जिहड़ियां नोड्स ने इन्हां नू आपां सॉरी एक तीन सब सैट्स दे विच इन्हां नू आपां पार्टीशन करता है, सच दैट पहली चीज़ की है कि जिहड़ियां रिमेनिंग नोड्स ने उन्हां नू आपां तीन अलग अलग सैट्स दे विच डिसजॉइंट करता है। टी वन दे विच आ गई अपने कोले बी ई एंड एफ, टी टू दे विच सी जी जे एंड के, एंड टी थ्री दे विच डी एच एंड आई। ओके, हुण इत्थे एक वर्ड यूज़ किया होया है, द रिमेनिंग नोड्स आर पार्टीशन इन टू जीरो और मोर डिसजॉइंट सबसैट्स। ये लाइन इंपॉर्टेंट है,
ਡਿਸਜੁਆਇੰਟ ਦਾ ਕੀ ਮਤਲਬ ਹੈ ਕਿ ਇਹ ਜਿਹੜੇ ਸਬਸੈਟਸ ਬਣੇ ਨੇ T1, T2, T3 ਇਹ ਡਿਸਜੁਆਇੰਟ ਹੋਣਗੇ, ਮਤਲਬ ਕੀ ਕਿ ਇਹਨਾਂ ਦੇ ਵਿੱਚ ਕੋਈ ਵੀ ਐਲੀਮੈਂਟ ਕਾਮਨ ਨਹੀਂ ਹੋਏਗਾ। ਓਕੇ, ਇਹਨਾਂ ਇਹ ਦੋਨੋਂ ਆਪਾਂ ਕਹਿ ਦਈਏ ਕਿ ਸੈਪਰੇਟ ਹੋਣਗੇ ਇੱਕ ਦੂਸਰੇ 'ਚੋਂ, ਕੋਈ ਵੀ ਕਾਮਨ ਐਲੀਮੈਂਟ ਨੂੰ ਨਹੀਂ ਇਹ ਹੋਲਡ ਕਰਨਗੇ। ਓਕੇ, ਉਸ ਤੋਂ ਬਾਅਦ 'ਚ ਆਉਂਦੀ ਹੈ ਆਪਣੇ ਕੋਲ ਥਰਡ ਚੀਜ਼, ਥਰਡ ਪੁਆਇੰਟ, ਈਚ ਆਫ ਦੀਜ਼ ਸਬਸੈਟਸ ਇਜ਼ ਏ ਟ੍ਰੀ ਇਟਸੈਲਫ। ਹੁਣ ਇਹ ਜਿਹੜੇ ਤਿੰਨ ਸਬਸੈਟਸ ਨੇ T1, T2 ਐਂਡ T3 ਇਹ ਵੀ ਆਪਣੇ ਆਪ ਦੇ ਵਿੱਚ ਇੱਕ ਟ੍ਰੀ ਹੋਣਗੇ। ਕਹਿਣ ਦਾ ਮਤਲਬ ਕੀ ਹੈ ਕਿ ਜਿਹੜਾ ਟ੍ਰੀ ਡਾਟਾ ਸਟਰਕਚਰ ਹੈ ਉਸ ਦੇ ਜਿਹੜੇ ਆਪਾਂ ਕਹੀਏ ਕਿ ਐਲੀਮੈਂਟਸ ਨੇ ਜਾਂ ਉਸਦੇ ਅੱਗੇ ਇੱਕ ਲੈਵਲ ਰੂਟ ਤੋਂ ਬਾਅਦ 'ਚ ਜਿਹੜੇ ਅੱਗੇ ਕਨੈਕਟਡ ਨੇ ਐਲੀਮੈਂਟਸ ਜਿਨ੍ਹਾਂ ਦਾ ਸੈੱਟ ਹੈ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਟ੍ਰੀ ਹੋਏਗਾ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਟ੍ਰੀ ਨੂੰ ਆਪਾਂ ਟ੍ਰੀ ਦੀ ਬਜਾਏ ਸਬ ਟ੍ਰੀ ਕਹਿ ਦਿੰਦੇ ਹਾਂ। ਥਰਡ ਪੁਆਇੰਟ ਕੀ ਹੈ ਕਿ ਜਿਹੜੇ ਸਬਸੈਟਸ ਨੇ ਬਣਾਏ ਇਹਨਾਂ ਨੂੰ ਆਪਾਂ ਥਰਡ ਪੁਆਇੰਟ ਹੈ ਦਸ ਸਬਸੈਟਸ T1, T2 ਅਪ ਟੂ TN ਆਰ ਕਾਲਡ ਸਬ ਟ੍ਰੀਜ਼ ਆਫ ਰੂਟ। ਫੋਰਥ ਪੁਆਇੰਟ ਹੈ ਦਾ ਡੈਫੀਨੇਸ਼ਨ ਆਫ ਰਿਕਰਸਿਵ, ਦਾ ਡੈਫੀਨੇਸ਼ਨ ਇਜ਼ ਰਿਕਰਸਿਵ ਐਜ਼ ਸਬਸੈਟਸ T1, T2 ਅਪ ਟੂ TN ਆਰ ਟ੍ਰੀਜ਼। ਇਹ ਜਿਹੜੇ ਸਬਸੈਟਸ ਦਾ ਗਰੁੱਪ ਹੈ, ਜਿਹੜੇ ਸਬਸੈਟਸ ਦੀ ਆਪਾਂ ਕਹਿ ਦਈਏ ਕਨੈਕਟੀਵਿਟੀ ਕੀਤੀ ਹੋਈ ਹੈ ਜਾਂ ਉਹ ਆਪਸ ਦੇ ਵਿੱਚ ਇੰਟਰਲਿੰਕਡ ਨੇ, ਉਹ ਵੀ ਇੱਕ ਕਿਸੇ ਤਰ੍ਹਾਂ ਦਾ ਟ੍ਰੀ ਨੂੰ ਹੀ ਫੋਰਮ ਕਰਨਗੇ, ਕਿਸੇ ਤਰ੍ਹਾਂ ਦਾ ਹਾਇਰਾਰਕੀਕਲ ਰਿਲੇਸ਼ਨਸ਼ਿਪ ਨੂੰ ਹੀ ਜਿਹੜਾ ਹੈ ਰਿਪ੍ਰੈਜ਼ੈਂਟ ਕਰਨਗੇ। ਔਰ ਇਹਨਾਂ ਦੇ ਵਿੱਚ ਵੀ ਆਪਣੀ ਇੱਕ ਰੂਟ ਹੋਏਗੀ। ਕਹਿਣ ਦਾ ਮਤਲਬ T1 ਆਪਾਂ ਗੱਲ ਕਰੀਏ ਬੀ ਸੀ ਐਂਡ ਐਫ, ਇਹ T1 ਸਟਾਰਟ ਕਿੱਥੋਂ ਹੋ ਰਿਹਾ, ਬੀ ਤੋਂ। ਸੋ ਬੀ ਜਿਹੜੀ ਹੈ ਉਹ T1 ਦੀ ਰੂਟ ਹੈ, ਸੀ ਜਿਹੜੀ ਹੈ ਉਹ T2 ਦੀ ਰੂਟ ਹੈ, ਔਰ T3 ਦੀ ਰੂਟ ਹੈ ਜਿਹੜੀ ਉਹ ਹੈ ਡੀ ਨੋਡ। ਓਕੇ, ਸੋ ਇਹ ਜਿਹੜੇ ਸਬਸੈਟਸ ਨੇ ਅੱਗੇ ਜਾਂ ਸਬ ਟ੍ਰੀਜ਼ ਨੇ ਇਹ ਵੀ ਆਪਣੇ ਆਪ ਦੇ ਵਿੱਚ ਸੇਮ ਡੈਫੀਨੇਸ਼ਨਸ ਨੂੰ ਹੀ ਹੋਲਡ ਕਰਨਗੇ ਜਿਹੜੀਆਂ ਨੂੰ ਪੂਰਾ ਟ੍ਰੀ ਕਰੇਗਾ। ਓਕੇ, ਤਾਂ ਫਿਫਥ ਪੁਆਇੰਟ ਹੈ ਟ੍ਰੀ ਦੀ ਇੱਕ ਕੋਈ ਨਾ ਕੋਈ ਰੂਟ ਹੋਏਗੀ, ਐਜ਼ ਮੈਂ ਪਹਿਲਾਂ ਹੀ ਕਿਹਾ ਜਿਵੇਂ ਕਿ ਇਹ ਜਿਹੜੀ ਹੈ ਉਹ ਇਸ ਟ੍ਰੀ ਦੀ ਰੂਟ ਨੋਡ ਹੈ ਜਿੱਥੋਂ ਕਿ ਆਪਾਂ ਟ੍ਰੀ ਨੂੰ ਸਟਾਰਟ ਕਰਦੇ ਹਾਂ ਐਕਸੈਸ ਕਰਨਾ ਔਰ ਜਾਂ ਕ੍ਰੀਏਟ ਕਰਨਾ। ਓਕੇ, ਸੋ ਇਸ ਟ੍ਰੀ ਦੇ ਵਿੱਚ ਆਪਣੇ ਕੋਲ 11 ਨੋਡਸ ਨੇ ਟੋਟਲ, ਏ ਬੀ ਸੀ ਡੀ ਈ ਐਫ ਜੀ ਐਚ ਐਂਡ ਆਈ ਜੇ ਐਂਡ ਕੇ। ਓਕੇ, ਸੋ ਅੱਗੇ ਚੱਲਦੇ ਹਾਂ। ਟ੍ਰੀ ਕੀ ਹੈ? ਇੱਕ ਨੌਨ ਲੀਨੀਅਰ ਡਾਟਾ ਸਟਰਕਚਰ ਹੈ ਜਿਹੜਾ ਕਿ ਹਾਇਰਾਰਕੀਕਲ ਰਿਲੇਸ਼ਨਸ਼ਿਪ ਨੂੰ ਰਿਪ੍ਰੈਜ਼ੈਂਟ ਕਰਨ ਦੇ ਲਈ ਆਪਾਂ ਯੂਜ਼ ਕਰਦੇ ਹਾਂ। ਇਹਦੇ ਵਿੱਚ ਇੱਕ ਰੂਟ ਨੋਡ ਹੁੰਦੀ ਹੈ ਔਰ ਬਾਕੀ ਜਿਹੜੇ ਐਲੀਮੈਂਟਸ ਨੇ ਉਹ ਉਸ ਤੋਂ ਨੀਚੇ ਕਨੈਕਟਡ ਹੁੰਦੇ ਨੇ। ਇਹਨੂੰ ਆਪਾਂ ਇੱਕ ਪੇਰੈਂਟ ਚਾਈਲਡ ਰਿਲੇਸ਼ਨਸ਼ਿਪ ਦੀ ਤਰ੍ਹਾਂ ਵੀ ਸਮਝ ਸਕਦੇ ਹਾਂ। ਏ ਹੈ ਜਿਹੜੀ ਉਹ ਪੇਰੈਂਟ ਹੈ ਬੀ ਸੀ ਐਂਡ ਡੀ ਦੀ, ਠੀਕ ਹੈ, ਔਰ ਬੀ ਸੀ ਡੀ ਕੀ ਨੇ, ਚਾਈਲਡ ਨੇ ਏ ਨੋਡ ਦੇ। ਓਕੇ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਰੂਟ ਨੋਡ ਹੋਏਗੀ ਇੱਕ ਜਿੱਥੋਂ ਆਪਣਾ ਟ੍ਰੀ ਸਟਾਰਟ ਹੋਏਗਾ। ਇਟ ਇਜ਼ ਸਪੈਸ਼ਲੀ ਡਿਜ਼ਾਈਨ ਡਾਟਾ ਆਈਟਮ ਇਨ ਏ ਟ੍ਰੀ, ਇਟ ਇਜ਼ ਫਸਟ ਇਨ ਦਾ ਹਾਇਰਾਰਕੀਕਲ ਅਰੇਂਜਮੈਂਟਸ ਆਫ ਡਾਟਾ ਆਈਟਮ। ਡਾਟਾ ਆਈਟਮਸ ਦੀ ਅਰੇਂਜਮੈਂਟਸ ਦੇ ਵਿੱਚ ਸਿਰਫ ਫਸਟ ਸਭ ਤੋਂ ਪਹਿਲਾਂ ਆਏਗੀ। ਇਟ ਇਜ਼ ਦਾ ਟੋਪ ਮੋਸਟ ਨੋਡ ਇਨ ਟ੍ਰੀ, ਇਨ ਦਿਸ ਕੇਸ ਏ ਇਜ਼ ਦਾ ਰੂਟ। ਸੈਕਿੰਡ ਹੈ ਟਰਮੀਨਲ ਨੋਡਸ, ਟਰਮੀਨਲ ਔਰ ਲੀਫ ਔਰ ਐਕਸਟਰਨਲ ਨੋਡਸ। ਇੱਕ ਆਪਣੇ ਕੋਲ ਉਰੇ ਕਨਸੈਪਟ ਆਉਂਦਾ ਡਿਗਰੀ ਦਾ, ਮੈਂ ਪਹਿਲਾਂ ਉਹ ਡਿਸਕਸ ਕਰ ਲੈਂਦਾ, ਨੈਕਸਟ ਸਲਾਈਡ ਦੇ ਉੱਪਰ ਹੈ। ਓਕੇ, ਡਿਗਰੀ ਡਿਗਰੀ ਕੀ ਹੁੰਦੀ ਹੈ? ਕਿਸੇ ਵੀ ਨੋਡ ਦੀ ਕਿੰਨੀਆਂ ਨੰਬਰ ਆਫ ਨੋਡਸ ਉਸ ਦੀਆਂ ਚਿਲਡਰਨ ਨੇ ਜਾਂ ਚਾਈਲਡ ਨੇ। ਜਿਵੇਂ ਏ ਨੋਡ ਦੀ ਗੱਲ ਕਰੀਏ, ਏ ਨੋਡ ਦੇ ਤਿੰਨ ਚਾਈਲਡ ਨੇ ਬੀ ਸੀ ਐਂਡ ਡੀ, ਸੋ ਏ ਨੋਡ ਦੀ ਡਿਗਰੀ ਕਿੰਨੀ ਹੋ ਗਈ? 3। ਓਕੇ, ਸੋ ਹੁਣ ਆਪਾਂ ਬੈਕ ਆਉਂਦੇ ਹਾਂ ਪਿਛਲੀ ਸਲਾਈਡ 'ਤੇ। ਓਕੇ, ਤਾਂ ਜਿਹੜੇ ਰੂਟ ਨੋਡ ਆਪਾਂ ਨੂੰ ਕਲੀਅਰ ਹੈ ਕਿ ਰੂਟ ਨੋਡ ਕਿਹੜੀ ਹੈ, ਵੈਰੀ ਫਸਟ ਨੋਡ ਜਿੱਥੋਂ ਟ੍ਰੀ ਸਟਾਰਟ ਹੋ ਰਿਹਾ। ਸੈਕਿੰਡ ਹੈ ਟਰਮੀਨਲ ਨੋਡ, ਜਿਹੜੀਆਂ ਨੋਡਸ ਬਿਲਕੁਲ ਲਾਸਟ 'ਤੇ ਆਉਂਦੀਆਂ ਨੇ, ਜਿਨ੍ਹਾਂ ਦਾ ਦੀ ਡਿਗਰੀ ਕੀ ਹੈ, 0 ਹੈ, ਜਾਂ ਆਪਾਂ ਉਰੇ ਲਿਖਿਆ ਕਿ ਦਾ ਨੋਡਸ ਦੈਟ ਹੈਵ ਨੋ ਚਾਈਲਡ। ਜਿਨ੍ਹਾਂ ਨੋਡਸ ਦਾ ਕੋਈ ਵੀ ਅੱਗੇ ਚਾਈਲਡ ਨਹੀਂ ਹੈ ਜਾਂ ਉਹਨਾਂ ਦੇ ਨੀਚੇ ਕੋਈ ਹੋਰ ਨੋਡ ਨਹੀਂ ਹੈ, ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ, ਲੀਫ ਨੋਡ। ਇਸ ਕੇਸ ਦੇ ਵਿੱਚ ਆਪਣੇ ਕੋਲ 6 ਲੀਫ ਨੋਡ ਨੇ, ਈ ਐਫ ਜੇ ਕੇ ਐਚ ਐਂਡ ਆਈ, ਦੀਜ਼ ਆਲ 6 ਨੋਡਸ ਆਰ ਲੀਫ ਨੋਡ। ਓਕੇ, ਸੋ ਇਹਨਾਂ ਦੀ ਡਿਗਰੀ ਜਿਹੜੀ ਹੈ ਉਹ ਕਿੰਨੀ ਹੈ, ਜਿਵੇਂ ਉਰੇ ਲਿਖਿਆ
ਜ਼ੀਰੋ, ਜਿਹੜੀਆਂ ਲੀਫ ਨੋਡ ਹੈ ਉਹਨਾਂ ਦੀ ਡਿਗਰੀ ਜ਼ੀਰੋ ਹੈ, ਉਹਨਾਂ ਨੂੰ ਆਪਾਂ ਟਰਮੀਨਲ ਨੋਡ ਵੀ ਕਹਿ ਦਿੰਦੇ ਹਾਂ, ਲੀਫ ਨੋਡ ਵੀ ਕਹਿ ਦਿੰਦੇ ਹਾਂ, ਜਾਂ ਐਕਸਟਰਨਲ ਨੋਡਸ ਵੀ ਕਹਿ ਦਿੰਦੇ ਹਾਂ। ਓਕੇ, ਇਸ ਤੋਂ ਬਾਅਦ 'ਚ ਆਪਣੇ ਕੋਲ ਆਉਂਦੀਆਂ ਨੇ ਇੰਟਰਨਲ ਨੋਡਸ, ਨੋਨ ਟਰਮੀਨਲ ਔਰ ਇੰਟਰਨਲ ਨੋਡਸ। ਇਹ ਉਹ ਸਾਰੀਆਂ ਨੋਡਸ ਨੇ ਜਿਹੜੀਆਂ ਜਿਨ੍ਹਾਂ ਦੀ ਡਿਗਰੀ ਇੱਕ ਜਾਂ ਇੱਕ ਤੋਂ ਜ਼ਿਆਦਾ ਹੈ, ਮਤਲਬ ਨਾ ਤਾਂ ਉਹ ਲੀਫ ਨੋਡ ਨੇ ਨਾ ਹੀ ਰੂਟ ਨੋਡ ਹੈ, ਬਟ ਜਿਹੜੀਆਂ ਬਾਕੀ ਇੰਟਰਨਲ ਰਹਿ ਗਈਆਂ ਨੋਡਸ ਉਹ ਕੀ ਨੇ, ਆਪਣੀਆਂ ਨੋਨ ਲੀਫ ਨੋਡ ਨੇ। ਜਿਵੇਂ ਡੈਫੀਨੇਸ਼ਨ ਦੇ ਵਿੱਚ ਲਿਖਿਆ, ਐਨੀ ਨੋਡ ਐਕਸੈਪਟ ਦਾ ਰੂਟ ਨੋਡ। ਓਕੇ, ਰੂਟ ਨੋਡ ਤੋਂ ਬਿਨਾਂ ਜਿਨ੍ਹਾਂ ਦੀ ਡਿਗਰੀ ਨੋਨ ਜ਼ੀਰੋ ਹੈ, ਯਾਨੀ ਕਿ ਅਦਰਵਰਡਸ ਦਾ ਨੋਡਸ ਵਿਦ ਡਿਗਰੀ ਵਨ ਔਰ ਮੋਰ। ਓਕੇ, ਜਿਹੜੀਆਂ ਅੰਦਰ ਆਉਂਦੀਆਂ ਨੇ ਜਿਨ੍ਹਾਂ ਦੀ ਡਿਗਰੀ ਜ਼ੀਰੋ ਨਹੀਂ ਹੈ, ਇੱਕ ਹੈ ਜਾਂ ਇੱਕ ਤੋਂ ਜ਼ਿਆਦਾ ਹੈ, ਉਹ ਸਾਰੀਆਂ ਕੀ ਨੇ, ਆਪਣੀਆਂ ਨੋਨ ਲੀਫ ਨੋਡਸ ਜਾਂ ਇੰਟਰਨਲ ਨੋਡ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਇਸ ਕੇਸ ਦੇ ਵਿੱਚ ਬੀ ਸੀ ਡੀ ਜੀ ਚਾਰ ਜਿਹੜੀਆਂ ਨੇ ਉਹ ਨੋਨ ਟਰਮੀਨਲ ਨੋਡਸ ਨੇ। ਓਕੇ, ਨੈਕਸਟ ਕੁਛ ਕੁ ਹੋਰ ਆਪਣੇ ਕੋਲ ਟਰਮਸ ਹੈਗੀਆਂ ਨੇ ਟ੍ਰੀ ਦੇ ਰਿਲੇਟਡ। ਫਸਟ ਇਜ਼ ਡਿਗਰੀ ਆਫ ਨੋਡ, ਮੈਂ ਪਹਿਲਾਂ ਵੀ ਦੱਸਿਆ ਕਿ ਡਿਗਰੀ ਕੀ ਹੈ, ਕਿ ਕਿੰਨੇ ਚਾਈਲਡ ਕਿਸੇ ਨੋਡ ਦੇ ਹੈਗੇ ਨੇ ਉਹਨੂੰ ਆਪਾਂ ਕੀ ਬੋਲਦੇ ਹਾਂ, ਉਸ ਚਾਈਲਡ ਉਸ ਨੋਡ ਦੀ ਡਿਗਰੀ। ਜਿਵੇਂ ਏ ਦੇ ਤਿੰਨ ਚਾਈਲਡ ਨੇ, ਫਸਟ ਬੀ, ਸੈਕਿੰਡ ਸੀ ਐਂਡ ਥਰਡ ਇਜ਼ ਡੀ, ਸੋ ਏ ਦੀ ਡਿਗਰੀ ਕਿੰਨੀ ਹੋ ਜਾਏਗੀ, ਥਰੀ। ਠੀਕ ਹੈ, ਐਂਡ ਬਾਕੀ ਜਿਹੜੀਆਂ ਨੋਡਸ ਨੇ ਉਹਨਾਂ ਦੀ ਡਿਗਰੀ ਕੀ ਆ ਜਾਏਗੀ, ਆਪਣੇ ਕੋਲ ਬੀ ਦੀ ਦੋ, ਸੀ ਦੀ ਵਨ। ਸੀ ਦੀ ਵਨ ਕਿਉਂ ਹੈ, ਕਿਉਂਕਿ ਸੀ ਦਾ ਸਿਰਫ ਇੱਕ ਹੀ ਚਾਈਲਡ ਹੈ ਜੀ। ਓਕੇ, ਸੋ ਡੀ ਦੀ ਡਿਗਰੀ ਹੈ ਦੋ, ਡੀ ਦੇ ਦੋ ਚਾਈਲਡ ਨੇ ਐਚ ਐਂਡ ਆਈ। ਬਾਕੀ ਜਿਹੜੀਆਂ ਟਰਮੀਨਲ ਨੋਡਸ ਨੇ ਈ ਐਫ, ਇਹਨਾਂ ਦੀ ਡਿਗਰੀ ਹੈ ਜ਼ੀਰੋ, ਕਿਉਂਕਿ ਦੇ ਹੈਵ ਨੋ ਚਾਈਲਡ ਔਰ ਜ਼ੀਰੋ ਚਾਈਲਡ। ਸੋ ਜਿਹੜੀਆਂ ਟਰਮੀਨਲ ਨੋਡਸ ਨੇ ਜਾਂ ਲੀਫ ਨੋਡ ਵੀ ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ, ਉਹਨਾਂ ਦੀ ਡਿਗਰੀ ਕੀ ਹੈ, ਜ਼ੀਰੋ। ਨੈਕਸਟ ਆਉਂਦਾ ਆਪਣੇ ਕੋਲ ਡਿਗਰੀ ਆਫ ਏ ਟ੍ਰੀ, ਪੂਰੇ ਟ੍ਰੀ ਦੀ ਡਿਗਰੀ ਕਿੰਨੀ ਹੋਏਗੀ। ਪਹਿਲਾਂ ਤਾਂ ਸੀਗਾ ਕਿ ਨੋਡ ਦੀ ਡਿਗਰੀ ਕਿੰਨੀ ਹੈ, ਨੋਡ ਦੀ ਡਿਗਰੀ ਜਿੰਨੇ ਨੰਬਰ ਆਫ ਚਾਈਲਡ ਉਸ ਨੋਡ ਦੇ ਹੈਗੇ ਨੇ ਉਸ ਦੀ ਡਿਗਰੀ ਬਣ ਜਾਂਦੀ ਹੈ। ਹੁਣ ਪੂਰੇ ਟ੍ਰੀ ਦੀ ਡਿਗਰੀ ਕਿੰਨੀ ਹੋਏਗੀ, ਪੂਰੇ ਟ੍ਰੀ ਦੀ ਡਿਗਰੀ ਆਪਾਂ ਕੈਲਕੂਲੇਟ ਕਰਦੇ ਹਾਂ ਕਿ ਮੈਕਸੀਮਮ ਆਫ ਆਲ ਦਾ ਡਿਗਰੀਜ, ਦਾ ਡਿਗਰੀ ਆਫ ਦਾ ਟ੍ਰੀ ਇਜ਼ ਡਿਫਾਈਨਡ ਐਜ਼ ਦਾ ਮੈਕਸੀਮਮ ਆਫ ਡਿਗਰੀ ਆਫ ਦਾ ਨੋਡਸ ਆਫ ਟ੍ਰੀ। ਓਕੇ, ਸੋ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀ ਸਭ ਤੋਂ ਵੱਧ ਡਿਗਰੀ ਹੈ ਉਹ ਪੂਰੇ ਟ੍ਰੀ ਦੀ ਡਿਗਰੀ ਬਣ ਜਾਏਗੀ, ਯਾਨੀ ਕਿ ਥ੍ਰੀ ਹੈ ਜੋ ਏ ਦੀ ਡਿਗਰੀ, ਇਹੀ ਡਿਗਰੀ ਆਪਣੇ ਪੂਰੇ ਦੇ ਪੂਰੇ ਟ੍ਰੀ ਦੀ ਹੈ। ਨੈਕਸਟ ਆਪਣੇ ਕੋਲ ਕੁਛ ਕੁ ਕੰਸੈਪਟ ਹੋਰ ਆਉਂਦੇ ਨੇ। ਪਹਿਲਾਂ ਆਉਂਦਾ ਹੈ ਸਿਬਲਿੰਗਸ, ਪੰਜਾਬੀ 'ਚ ਆਪਾਂ ਇਹਨੂੰ ਕਹਿ ਦਿੰਦੇ ਹਾਂ ਕਿ ਜਿਹੜੇ ਆਪਸ 'ਚ ਭੈਣ ਭਾਈ ਹੁੰਦੇ ਨੇ ਉਹਨਾਂ ਨੂੰ ਸਿਬਲਿੰਗਸ ਕਹਿ ਦਿੰਦੇ ਨੇ। ਬਟ ਇੱਥੇ ਕੀ, ਸਿਬਲਿੰਗ ਨੋਡ ਦਾ ਆਪਣੇ ਕੋਲ ਇੱਕ ਕੰਸੈਪਟ ਹੈ ਕਿ ਜਿਹੜੀਆਂ ਨੋਡਸ ਦਾ ਪੇਰੈਂਟ ਸੇਮ ਹੈ ਉਸ ਨੂੰ ਆਪਾਂ ਕੀ ਬੋਲਦੇ ਹਾਂ, ਸਿਬਲਿੰਗਸ ਬੋਲਦੇ ਹਾਂ। ਦਾ ਚਿਲਡਰਨ ਨੋਡ ਆਫ ਏ ਗਿਵਨ ਪੇਰੈਂਟ ਨੋਡ ਆਰ ਕਾਲਡ ਸਿਬਲਿੰਗ। ਜਿਵੇਂ ਉਰੇ ਬੀ, ਸੀ ਅਤੇ ਡੀ ਇਹ ਇੱਕ ਦੂਜੇ ਦੇ ਸਿਬਲਿੰਗਸ ਨੇ, ਈ ਐਂਡ ਐਫ ਇਹ ਇੱਕ ਦੂਜੇ ਦੇ ਸਿਬਲਿੰਗਸ ਨੇ, ਕਿਉਂਕਿ ਇਹਨਾਂ ਦੀ ਪੇਰੈਂਟ ਕਿਹੜੀ ਹੈ, ਸੇਮ ਹੈ ਬੀ ਨੋਡ। ਜੀ ਦਾ ਕੋਈ ਵੀ ਸਿਬਲਿੰਗ ਨਹੀਂ ਹੈਗਾ, ਕਿਉਂਕਿ ਸੀ ਦਾ ਇਟਸ ਦਾ ਓਨਲੀ ਚਾਈਲਡ, ਸੀ ਦਾ ਸਿਰਫ ਇੱਕ ਚਾਈਲਡ ਹੈ ਜੀ, ਇਸ ਲਈ ਜੀ ਦਾ ਕੋਈ ਵੀ ਸਿਬਲਿੰਗ ਨਹੀਂ ਹੋਏਗਾ। ਐਚ ਐਂਡ ਆਈ ਆਪਸ 'ਚ ਸਿਬਲਿੰਗ ਨੇ, ਜੇ ਐਂਡ ਕੇ ਲਾਸਟ 'ਤੇ ਆਪਸ 'ਚ ਸਿਬਲਿੰਗਸ ਨੇ। ਓਕੇ, ਸੋ ਇੱਕ ਹੁੰਦੀ ਹੈ ਪੇਰੈਂਟ ਨੋਡ, ਜਿਵੇਂ ਆਪਾਂ ਪਤਾ ਹੀ ਹੈ ਕਰਕੇ ਹਿੱਟਿਆ ਪਹਿਲਾਂ, ਏ ਨੋਡ ਦੈਟ ਹੈਜ਼ ਚਾਈਲਡ ਇਸ ਕਾਲਡ ਦਾ ਚਾਈਲਡਸ ਪੇਰੈਂਟ ਨੋਡ, ਜਿਸ ਦਾ ਕੋਈ ਚਾਈਲਡ ਹੈ ਤਾਂ ਉਹਨੂੰ ਆਪਾਂ ਆਖਾਂਗੇ ਉਸ ਚਾਈਲਡ ਦੀ ਪੇਰੈਂਟ ਹੈ। ਜਿਵੇਂ ਏ ਨੋਡ ਹੈ ਜਿਹੜੀ ਬੀ ਦੀ ਪੇਰੈਂਟ ਹੈ, ਸੀ ਦੀ ਵੀ ਪੇਰੈਂਟ ਹੈ, ਔਰ ਡੀ ਜਿਹੜੀ ਹੈ ਉਹ ਐਚ ਐਂਡ ਆਈ ਦੀ ਪੇਰੈਂਟ ਹੈ। ਓਕੇ, ਇਹ ਲਿਖੀਆਂ ਹੋਈਆਂ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲ ਆਉਂਦਾ ਹੈ ਕੰਸੈਪਟ ਐਜ ਦਾ। ਐਜ ਕੀ ਹੈ, ਦੋ ਨੋਡਸ ਨੂੰ ਕਨੈਕਟ ਕਰਨ ਦੇ ਲਈ ਆਪਾਂ ਇੱਕ ਯੂਜ਼ ਕਰਦੇ ਹਾਂ ਰਿਪ੍ਰਜੈਂਟੇਸ਼ਨ ਦੇ ਵਿੱਚ ਲਾਈਨ, ਦੋ ਨੋਡਸ ਨੂੰ ਆਪਸ 'ਚ ਕਨੈਕਟ ਕਰਨ ਦੇ ਲਈ ਜਾਂ ਇਹ ਦਿਖਾਉਣ ਦੇ ਲਈ ਕਿ ਇਹ ਇੱਕ ਦੂਸਰੇ ਨਾਲ ਕਨੈਕਟਡ ਨੇ ਜਾਂ ਰਿਲੇਸ਼ਨਸ਼ਿਪ ਦੇ ਵਿੱਚ ਨੇ। ਤਾਂ ਬੀ ਜਿਹੜੀ ਹੈ ਉਹ ਏ ਦੀ ਚਾਈਲਡ ਹੈ, ਸੋ ਏ ਤੋਂ ਬੀ ਤੱਕ ਕਨੈਕਟ ਕਰਨ ਵਾਲੀ ਜਿਹੜੀ ਲਾਈਨ ਹੈ ਇਸ ਨੂੰ ਆਪਾਂ ਕਹਾਂਗੇ
नोड सॉरी एज, सो ए टू डी, ए सी एंड ए जी, ये सारियां जिहड़ियां हाईलाइट हो रही लाइनज़, इन्हां लाइनज़ नूं आपां की बोलते हैं, एज, जिहड़ियां कि दो नोड्स नूं आपस च कनैक्ट करदियां ने। ओके पाथ नैक्सट आउंदा है अपने कोल, पाथ। पाथ की हुंदा है कि एक नोड तो दूसरी नोड तक पहुँचने के लिए या जो आप एक्सैस करना है, जिवें मैं ए तो लैके के तक जाना है तो ए तो के तक सीधा लिंक तो नहीं हैगा, जे मैं ए तो बी जाना है मैनू पता है कि सीधा मेरे को एज हैगा है, मैं आई कैन गो फ्रॉम ए टू बी। बट अगर मैं ए तो के तक जाना है तो वह मैं पहला ए तो सी आवागा, फिर सी तो जी, जी तो के, तो ए सी जी के ए की बन गया पूरा एक पाथ बन गया। पाथ इज़ ए, इट इज़ ए जिमें लिखा है सीकुएंस ऑफ कॉन्सिक्यूटिव एजेस फ्रॉम द सोर्स नोड टू द डेस्टिनेशन। सोर्स नोड कि है मेरी ए तो लैके जो मैं के तक जाना है तो ए तो के दे विच विच जिन्हें भी एजेस आएंगे उन्होंने सैट है जोड़ा उसनों आप बोलेंगे एक पाथ बोलेंगे। ओके ओके पाथ फ्रॉम ए टू ई की बनता है, ए टू ई कितने है, हाँ ए बी एंड ई, पाथ फ्रॉम ए टू के, ए सी जी एंड के, पाथ फ्रॉम ए टू आई, ए डी एंड आई। ओके सो ये सारिया की ने अपने को पाथ्स बनते हैं अलग अलग नोड्स तो अलग अलग नोड तक पहुँचने के लिए। नैक्सट अपने को आता है एक लैवल। लैवल की होंगे है किसी नोड का या ट्री दे विच। देखो लैवल एक डिस्टेंस नू मेजर करन दे लई है कि रूट नोड तो आप कह दिए कि जी होर पर्टिकुलर नोड है वो किन्ने डिस्टेंस ते है। डिस्टेंस का मतलब कि किन्निया नोड्स और एजिज क्रॉस करके मैं उस नोड नू तक पहुँचदा। ठीक है तो जी अपनी रूट नोड है वह हमेशा होएगी लैवल जीरो के उपर, और रूट के जोड़े चाइल्ड ने वो होंगे लैवल वन के उपर, और नैक्सट इस तरीके अगे दे लैवल वे जाएंगे। किसी भी नोड का जोड़ा लैवल है वह उसके पेरेंट के लैवल तो एक वध होएगा। ओके सो इस तरीके आप लैवल्स में रिप्रजेंट करते हैं। एक है कॉन्सैप्ट डैप्थ या हाइट ऑफ ए नोड, किसी एक पर्टिकुलर नोड की हाइट या डैप्थ की हो जाएगी जिन्ना उसका लैवल है। लैवल और डैप्थ जोड़े वर्ड ने इंटरचेंजेबली आप यूज़ कर सकते हैं। ओके तो हूँ जी बी की डैप्थ है वह हैगी है वन, सी की डैप्थ भी वन है, एफ की डैप्थ है दो, क्योंकि एफ जी है नोड वह दो नंबर लैवल के उपर है। हूँ है डैप्थ और हाइट ऑफ ए ट्री, ये तो सी कि पर्टिकुलर नोड की हाइट या डैप्थ। हूँ पूरे हाइट ट्री की हाइट और डैप्थ किन्नी होएगी जिहड़ी इन्हां हाइट्स तो मैक्सिमम है, यानी कि कहने का मतलब कि ट्री अपना रूट नोड तो नीचे आता है रूट के चाइल्ड तक, फिर उन्होंने अगे चाइल्ड, फिर उन्होंने अगे चाइल्ड, कहने मतलब कि यह पूरा ट्री है जोड़ा वो नीचे किड़े मैक्सीम लैवल तक गया होया है वो आप कह दें कि पूरे ट्री की हाइट है। इस केस के मैक्सीम लैवल अपने को तीन है, सो आप आखेंगे कि ट्री की हाइट कि थ्री है। ओके नैक्सट चलते आप, हाँ हूँ आप ट्री दियाँ कुछ क होर प्रॉपर्टीज़ डिस्कस करते हैं जिड़िया लगभग हर एक ट्री होल्ड करता है। एक रूट नोड होंदी है जिस तो ट्री स्टार्ट होंदा, रूट की कोई भी पेरेंट नहीं होंदी, रूट डजेंट हैव एनी पेरेंट। नैक्सट इज हाँ ये इंपॉर्टेंट प्रॉपर्टी है कि किसी भी रूट के विच एजिज ने जोड़े वो एक घट होएगा नंबर ऑफ नोड्स के विच। जे अपने को नंबर ऑफ नोड एन है तो एजिज एजिज की सके लाइनज सी उन्होंने कनैक्ट करने वास्ते वो एक घट होएगी। जिमें इस केस के अपने को टोटल 11 नोड्स ने ए बी सी डी ई एफ जी एच आई जे एंड के, बट जेडे एजिज ने वो ने 10 लाइनज के नाल इन्हों कनैक्ट किया हुआ है। हमेशा जेडे एजिज ने वो एक घट हो गए नंबर ऑफ नोड्स तो। इन ट्री एवरी नोड एक्सैप्ट द रूट नोड हैव वन पेरेंट, हाँ हर एक नोड का कोई ना कोई पेरेंट होएगा सिर्फ रूट नोड तो बिना। और किसी भी नोड दे विच जिहड़ा आपां पाथ की गल करते हैं कि दो नोड्स नूं कनैक्ट करन दा जिहड़ा रस्ता है
ਜਾਂ ਆਪਾਂ ਕਿਹੜੀਆਂ ਕਿਹੜੇ ਐਜਿਸ ਨੂੰ ਯੂਜ਼ ਕਰਕੇ ਸੋਰਸ ਨੋਡ ਟੂ ਡੈਸਟੀਨੇਸ਼ਨ ਨੋਡ ਪਹੁੰਚਦੇ ਹਾਂ, ਉਹ ਯੂਨੀਕ ਹੋਏਗਾ। ਕਹਿਣ ਦਾ ਮਤਲਬ ਕਿ ਇੱਕ ਨੋਡ ਤੋਂ ਦੂਸਰੀ ਨੋਡ ਤੱਕ ਪਹੁੰਚਣ ਦਾ ਕੋਈ ਵੀ ਦੋ ਰਸਤੇ ਨਹੀਂ ਹੋਣਗੇ, ਸਿਰਫ ਇੱਕ ਹੀ ਰਸਤਾ ਹੋਏਗਾ। ਜਿਵੇਂ ਏ ਟੂ ਕੇ ਆਪਾਂ ਜਾਣਾ ਤਾਂ ਏ ਸੀ ਜੀ ਐਂਡ ਕੇ, ਇਸ ਤੱਕ ਪਹੁੰਚਣ ਦਾ, ਕੇ ਤੱਕ ਪਹੁੰਚਣ ਦਾ ਕੋਈ ਵੀ ਆਪਣੇ ਕੋਲ ਹੋਰ ਕੋਈ ਵੀ ਰਸਤਾ ਨਹੀਂ ਹੈ। ਓਕੇ, ਨੈਕਸਟ ਆਪਣੇ ਕੋਲ ਆਉਂਦੀ ਇੱਕ ਡੈਫੀਨੇਸ਼ਨ, ਟੂ ਟਰੀਜ਼ ਆਰ ਸੈਡ ਟੂ ਬੀ ਸਿਮਿਲਰ ਇਫ ਦੇ ਹੈਵ ਸੇਮ ਸਟਰਕਚਰ। ਦੋ ਟਰੀਜ਼ ਨੂੰ ਆਪਾਂ ਸਿਮਿਲਰ ਟਰੀ ਕਹਿ ਦਿੰਦੇ ਹਾਂ ਜੇ ਉਹਨਾਂ ਦਾ ਸਟਰਕਚਰ ਸੇਮ ਹੈ, ਯਾਨੀ ਕਿ ਉਹਨਾਂ ਦੀ ਜਿਹੜੀ ਸ਼ੇਪ ਹੈ ਜਾਂ ਅਰੇਂਜਮੈਂਟਸ ਆਫ ਐਲੀਮੈਂਟ ਹੈ ਉਹ ਸੇਮ ਹੈ। ਦੋ ਟਰੀਜ਼ ਨੂੰ ਆਪਾਂ ਆਇਡੈਂਟੀਕਲ ਕਹਿ ਦਿੰਦੇ ਹਾਂ ਅਗਰ ਉਹਨਾਂ ਦਾ ਸਟਰਕਚਰ ਵੀ ਸੇਮ ਹੈ ਐਂਡ ਉਹਨਾਂ ਦੇ ਵਿੱਚ ਵੈਲਿਊਜ਼ ਵੀ ਸੇਮ ਨੇ। ਜਿਵੇਂ ਇਸ ਕੇਸ ਦੇ ਵਿੱਚ ਸਿਮਿਲਰ ਟਰੀ ਦੇ ਕੇਸ 'ਚ ਏ ਬੀ ਸੀ ਡੀ ਐਂਡ ਐਮ ਐਨ ਓ ਪੀ ਵੈਲਿਊਜ਼ ਡਿਫਰੈਂਟ ਨੇ, ਬਟ ਆਇਡੈਂਟੀਕਲ ਟਰੀ ਦੇ ਕੇਸ ਦੇ ਵਿੱਚ ਦੋਨਾਂ ਟਰੀਜ਼ ਦੇ ਵਿੱਚ ਵੈਲਿਊਜ਼ ਏ ਬੀ ਸੀ ਡੀ ਔਰ ਇੱਧਰ ਵੀ ਏ ਬੀ ਸੀ ਡੀ ਸੇਮ ਵੈਲਿਊਜ਼ ਨੇ। ਓਕੇ ਓਕੇ, ਇਹ ਤਾਂ ਸੀਗੀਆਂ ਜਨਰਲ ਟਰੀ ਦੀਆਂ ਪ੍ਰੋਪਰਟੀਜ਼। ਹੁਣ ਆਪਾਂ ਇੱਕ ਸਪੈਸ਼ਲ ਕਾਈਂਡ ਆਫ ਟਰੀ ਸਟੱਡੀ ਕਰਦੇ ਹਾਂ ਜਿਸ ਨੂੰ ਆਪਾਂ ਬੋਲਦੇ ਹਾਂ ਬਾਈਨਰੀ ਟਰੀ। ਬਾਈਨਰੀ ਟਰੀ ਦੇ ਵਿੱਚ ਕੀ ਹੈ ਕਿ ਆਪਾਂ ਇੱਕ ਰਿਸਟ੍ਰਿਕਸ਼ਨ ਲਗਾਉਣੀ ਹੈ ਕਿ ਇੱਕ ਨੋਡ ਦੇ ਵਿੱਚ ਮੈਕਸੀਮਮ ਦੋ ਨੋਡ ਹੋ ਸਕਦੀਆਂ ਨੇ, ਅੱਗੇ ਨੀਚੇ ਚਾਈਲਡ ਨੇ ਜਿਹੜੇ ਕਿਸੇ ਵੀ ਨੋਡ 'ਤੇ ਉਹ ਦੋ ਹੋ ਸਕਦੇ ਨੇ, ਦੋ ਤੋਂ ਜ਼ਿਆਦਾ ਨਹੀਂ ਹੋ ਸਕਦੇ। ਜਿਵੇਂ ਆਪਾਂ ਪਿੱਛੇ ਐਗਜ਼ਾਮਪਲ ਕੀਤੀ ਸੀ ਇਸ ਟਰੀ ਦੀ, ਇਹਦੇ ਵਿੱਚ ਇਹ ਇੱਕ ਬਾਈਨਰੀ ਟਰੀ ਨਹੀਂ ਹੈਗਾ ਕਿਉਂਕਿ ਉਰੇ ਬੀ ਦੀਆਂ ਦੋ ਨੇ, ਡੀ ਦੀਆਂ ਦੋ ਨੇ, ਜੀ ਦੀਆਂ ਦੋ ਨੇ, ਸੀ ਦੀ ਇੱਕ ਹੈ, ਬਟ ਏ ਹੈ ਜਿਹੜੀ ਇਹਦੀਆਂ ਤਿੰਨ ਨੋਡ ਨੇ, ਤਾਂ ਇਹ ਬਾਈਨਰੀ ਟਰੀ ਨਹੀਂ ਹੈਗਾ। ਬਾਈਨਰੀ ਟਰੀ ਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਰਿਸਟ੍ਰਿਕਸ਼ਨ ਲਗਾ ਦਿੰਦੇ ਹਾਂ ਕਿ ਇਹ ਟਰੀ ਇਨ ਵਿੱਚ ਏ ਨੋਡ ਕੈਨ ਹੈਵ ਐਟ ਮੋਸਟ ਟੂ ਚਿਲਡਰਨ, ਮੈਕਸੀਮਮ ਜਾਂ ਐਟ ਮੋਸਟ ਉਹਦੇ ਵਿੱਚ ਸਿਰਫ ਦੋ ਚਿਲਡਰਨ ਹੀ ਹੋਣਗੇ, ਦੋ ਤੋਂ ਜ਼ਿਆਦਾ ਉਸਦੇ ਚਾਈਲਡ ਨਹੀਂ ਹੋ ਸਕਦੇ। ਓਕੇ, ਇਸ ਸ਼ੇਪ ਦੇ ਵਿੱਚ ਆਪਣੇ ਕੋਲ ਜਿੰਨੇ ਵੀ ਟਰੀ ਬਣਾਏ ਹੋਏ ਨੇ, ਐਟ ਮੋਸਟ ਦੋ ਦਾ ਮਤਲਬ ਹੈ ਕਿ ਜ਼ੀਰੋ ਚਾਈਲਡ ਹੋ ਸਕਦਾ ਹੈ, ਯਾਨੀ ਕਿ ਕਿਸੇ ਨੋਡ ਦਾ ਕੋਈ ਵੀ ਚਾਈਲਡ ਨਾ ਹੋਵੇ, ਯਾਨੀ ਕਿ ਆਪਣੀ ਲੀਫ ਨੋਡ ਹੋ ਗਈ, ਅਤੇ ਇੱਕ ਚਾਈਲਡ ਹੋ ਸਕਦਾ ਹੈ ਜਾਂ ਦੋ ਚਾਈਲਡ ਹੋ ਸਕਦੇ ਨੇ। ਜਿਵੇਂ ਬੀ ਡਾਇਗਰਾਮ ਹੈ ਏ ਐਂਡ ਬੀ, ਇਹਦੇ ਏ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ ਇੱਕ ਚਾਈਲਡ ਹੈ ਉਸਦਾ ਬੀ, ਸੀ ਦੇ ਵਿੱਚ ਵੀ ਏ ਦਾ ਇੱਕ ਚਾਈਲਡ ਹੈ ਬੀ, ਡੀ ਦੇ ਵਿੱਚ ਏ ਦੇ ਦੋ ਚਾਈਲਡ ਨੇ ਬੀ ਐਂਡ ਸੀ। ਓਕੇ, ਸਾਰੀਆਂ ਹੀ ਜਿਹੜੇ ਟਰੀ ਦੀਆਂ ਡਾਇਗਰਾਮਸ ਨੇ ਇਹਨਾਂ ਦੇ ਵਿੱਚ ਜੀਰੋ ਚਾਈਲਡ, ਵਨ ਚਾਈਲਡ ਔਰ ਟੂ ਚਾਈਲਡ ਨੇ। ਜਿਹੜੀ ਏ ਡਾਇਗਰਾਮ ਹੈ, ਏ ਡਾਇਗਰਾਮ ਦੇ ਵਿੱਚ ਕੁਛ ਵੀ ਨਹੀਂ ਹੈਗਾ, ਯਾਨੀ ਕਿ ਇਹ ਕਿਸ ਚੀਜ਼ ਨੂੰ ਰਿਪ੍ਰਜੈਂਟ ਕਰ ਰਹੀ ਹੈ, ਐਮਪਟੀ ਟਰੀ ਨੂੰ। ਟਰੀ ਤਾਂ ਹੈ ਬਟ ਜਿਵੇਂ ਆਪਾਂ ਲਿੰਕ ਲਿਸਟ ਦੇ ਵਿੱਚ ਕੀਤਾ ਸੀ, ਸਟਾਰਟਿੰਗ ਸਿੰਬਲ ਦੀ ਵੈਲਿਊ ਕੀ ਹੁੰਦੀ ਸੀ, ਨਲ, ਜੇ ਆਪਣੇ ਕੋਲੇ ਲਿੰਕ ਲਿਸਟ ਐਮਪਟੀ ਹੁੰਦੀ ਸੀ, ਉਸੇ ਤਰੀਕੇ ਨਾਲ ਇੱਥੇ ਜਿਹੜਾ ਟਰੀ ਰਿਪ੍ਰਜੈਂਟ ਹੋ ਰਿਹਾ ਦੈਟ ਇਜ਼ ਏ ਨਲ ਟਰੀ ਔਰ ਐਮਪਟੀ ਟਰੀ, ਇਟ ਦਿਸ ਟਰੀ ਡਜ਼ ਨਾਟ ਹੈਵ ਐਨੀ ਨੋਡ। ਓਕੇ, ਦੈਨ ਸੈਕਿੰਡ ਲਾਈਨ ਹੈ ਦ ਟੂ ਚਿਲਡਰਨ ਆਫ ਈਚ ਨੋਡ ਇਨ ਏ ਬਾਈਨਰੀ ਟਰੀ ਇਜ਼ ਕਾਲਡ ਆਰ ਕਾਲਡ ਦਾ ਲੈਫਟ ਚਾਈਲਡ ਐਂਡ ਰਾਈਟ ਚਾਈਲਡ ਕੋਰਸਪੋਂਡਿੰਗ ਟੂ ਦੇਅਰ ਪੋਜੀਸ਼ਨ ਇਨ ਬਾਈਨਰੀ ਟਰੀ ਰਿਪ੍ਰਜੈਂਟੇਸ਼ਨ। ਸੋ ਇਹਨਾਂ ਦੋ ਟਰੀ ਸੋਰੀ ਦੋ ਨੋਡਸ ਜਿਹੜੀਆਂ ਆਪਾਂ ਕਿਸੇ ਨੋਡ ਦੀਆਂ ਲੈਂਦੇ ਹਾਂ ਚਾਈਲਡ, ਉਹਨਾਂ ਨੂੰ ਇੱਕ ਤਾਂ ਆਖਿਆ ਜਾਂਦਾ ਹੈ ਲੈਫਟ ਚਾਈਲਡ, ਜਿਹੜਾ ਲੈਫਟ ਸਾਈਡ ਦੇ ਉੱਪਰ ਬਣਿਆ ਹੋਵੇ। ਓਕੇ, ਜਿਵੇਂ ਕਿ ਬੀ ਹੈ। ਇੱਕ ਕਹਿੰਦੇ ਆਪਾਂ ਰਾਈਟ ਚਾਈਲਡ, ਜਿਹੜਾ ਕਿ ਰਾਈਟ ਸਾਈਡ ਦੇ ਉੱਪਰ ਬਣਿਆ ਹੋਵੇ। ਓਕੇ, ਸੋ ਜਿਵੇਂ ਆਪਣੇ ਕੋਲ ਡਾਇਗਰਾਮ ਹੈ ਬੀ, ਤਾਂ ਬੀ ਡਾਇਗਰਾਮ ਦੇ ਵਿੱਚ ਕੀ ਹੈ, ਏ ਦਾ ਲੈਫਟ ਚਾਈਲਡ ਹੈ ਬੀ, ਔਰ ਇਸ ਡਾਇਗਰਾਮ ਦੇ ਵਿੱਚ ਕੀ ਹੈ, ਏ ਦਾ ਲੈਫਟ ਚਾਈਲਡ ਹੈ ਬੀ, ਬੀ ਦਾ ਲੈਫਟ ਚਾਈਲਡ ਹੈ ਸੀ। ਓਕੇ, ਤਾਂ ਆਪਾਂ ਲੈਫਟ ਚਾਈਲਡ ਔਰ ਰਾਈਟ ਚਾਈਲਡ ਕਹਿ ਸਕਦੇ ਹਾਂ, ਇਹ ਦੋ ਜਿਹੜੇ ਆਪਾਂ ਚਾਈਲਡ ਲੈਣ ਚਿਲਡਰਨ ਲੈਣੇ ਨੇ ਕਿਸੇ ਵੀ ਨੋਡ ਦੇ। ਥਰਡ ਪੁਆਇੰਟ ਇਜ਼ ਏ ਨੋਡ ਇਨ ਏ ਬਾਈਨਰੀ ਟਰੀ ਮੇ ਨੋਟ ਨੈਸੈਸਰੀ ਹੈਵ ਮੈਕਸੀਮਮ ਆਫ ਟੂ ਚਿਲਡਰਨ, ਇਟ ਕੈਨ ਹੈਵ ਓਨਲੀ ਏ ਲੈਫਟ ਚਾਈਲਡ, ਓਨਲੀ ਏ ਰਾਈਟ ਚਾਈਲਡ ਔਰ ਨੋ ਚਾਈਲਡ। ਇਹ ਜ਼ਰੂਰੀ ਨਹੀਂ ਹੈ ਕਿ ਦੋ ਚਾਈਲਡ ਹੋਣੇ ਜ਼ਰੂਰੀ ਨੇ, ਇਕੱਲਾ ਲੈਫਟ ਚਾਈਲਡ ਵੀ ਹੋ ਸਕਦਾ, ਇਕੱਲਾ ਰਾਈਟ ਵੀ ਹੋ ਸਕਦਾ, ਜਿਵੇਂ ਕਿ ਆਪਾਂ ਬੀ ਔਡ ਔਰ ਸੀ ਡਾਇਗਰਾਮ ਦੇ ਵਿੱਚ ਦੇਖ ਰਹੇ ਹਾਂ। ਇਹਨਾਂ ਦੇ ਵਿੱਚ ਬੀ ਦੇ ਵਿੱਚ ਸਿਰਫ ਲੈਫਟ ਚਾਈਲਡ ਹੈ ਔਰ ਸੀ ਦੇ ਵਿੱਚ ਸਿਰਫ ਰਾਈਟ ਚਾਈਲਡ ਹੈ। ਠੀਕ ਹੈ, ਦੋ ਵੀ ਹੋ ਸਕਦੇ ਨੇ, ਇੱਕ ਵੀ ਹੋ ਸਕਦਾ,
और कोई भी नहीं हो सकता, जिवें कि लास्ट लीफ नोड्स ने सारे ही ट्रीज दे डायग्राम्स दे विच जिहड़ियां लीफ नोड ने नीचे वालियां, इन्हां दा कोई भी चाइल्ड नहीं है। ओके, बाइनरी ट्री दियां काफ़ी सारियां इंपॉर्टेंट एप्लीकेशंस ने, आपां अगे देखते हैं जाके। बाय रिस्ट्रिक्टिंग द नंबर ऑफ चिल्ड्रन टू टू, वी कैन राइट एफिशिएंट एल्गोरिदम परफॉर्मिंग वेरियस ऑपरेशंस सच एज इंसर्शन एंड सर्चिंग इन बाइनरी ट्री। बाइनरी ट्री दी ये रिस्ट्रिक्शन लगा के कि आपां सिर्फ इत्थे दो नोड्स ही रखनियां ने, उहदे नाल आपां कई तरह दियां होर प्रॉब्लम सॉल्व करन दे लई ट्री नूं यूज़ कर सकदे हां। इंसर्शन डिलीशन अपने कोल ईजी हो जाती है जां थोड़ी जी बैटर परफॉर्म करती है। ओके, सो नेक्स्ट है अपने कोल बाइनरी ट्री दियां फॉर्म्स ने जिहड़ियां टाइप्स। वैसे तो इस दी अगे कई टाइप्स ने, आपां ये पहलां देखते हैं। स्ट्रिक्टली बाइनरी ट्री हुंदा एक, उस दे विच आपां की करते हैं कि हर एक जिहड़ा अपने कोले नोड है उसते एग्जैक्टली दो चाइल्ड ही होंगे, दो चिल्ड्रन ही होंगे। कहने का मतलब की है कि आपां जीरो चाइल्ड एक्सेप्ट करना है या दो चाइल्ड होंगे किसी नोड दे, बट एक नहीं हो सकता। ये जिहड़ी डायग्राम है ये विच आपां देखते हैं कि हर एक नोड का ए दे भी दो चाइल्ड ने, बी एंड सी, बी दे भी दो चाइल्ड ने, डी एंड ई, सी दे भी दो चाइल्ड ने, एफ एंड जी, अगे जी दे भी दो चाइल्ड चिल्ड्रन ने, एच एंड आई। ओके, सो ये बन गया अपना स्ट्रिक्टली बाइनरी ट्री, जिस दे विच रिस्ट्रिक्शन लगा दी है कि जां तां जीरो नोड ओ चाइल्ड होएगा या दो चिल्ड्रन होणगे। नेक्स्ट अपने कोल हैगा एक ट्री, फुल बाइनरी ट्री। फुल बाइनरी ट्री एक स्पेशल केस है जांदा है जिथे आपां कह दिए कि सारे लीफ्स ने जिहड़े ओह सेम लैवल ते होणगे, यानी कि ट्री है जिहड़ा एक लैवल तक पूरा भरिया होएगा। इस नूं आपां प्रॉपर बाइनरी ट्री भी कह दिंदे आ। ठीक है, नेक्स्ट अपने कोल तीसरा आउंदा है कंप्लीट बाइनरी ट्री। कंप्लीट बाइनरी ट्री एक होर केस है जिथे आपां कहने आ कि बाइनरी ट्री तां होएगा बट ओह फॉलो की करेगा कि जिहड़े एलीमेंट्स ने ओह इंसर्ट होणगे लैफ्ट टू राइट और नीचे वाले लैवल ते ही होणगे। जिवें हुण आपां कह दी कि इहदे विच एच आई एंड जे इंसर्ट होए हुए ने। नेक्स्ट आपां अगर कोई एलीमेंट ऐड करना हो, भी मैं एफ जां जी ते नहीं कर सकदा, मैं पहला ई दे राइट दे विच ऐड करूँगा, उस तों बाद एफ दी वारी आएगी। कहने दा मतलब की है कि एक ट्री नूं फिल करांगे आपां जां उहदे विच एलीमेंट्स ऐड करांगे टॉप टू बॉटम एंड लैफ्ट टू राइट मैथड दे नाल ही ऐड करांगे। ठीक है, सो जिहड़ा कंप्लीट बाइनरी ट्री है ओह एक फुल बाइनरी ट्री भी हो सकदा है। कहने दा मतलब की है, फुल बाइनरी ट्री है जिहड़ा ओह कंप्लीट बाइनरी ट्री होएगा ही होएगा, क्योंकि इहदे विच भी सैकेंड जिहड़ा ट्री है इहदे विच भी ट्रीज ने जिहड़े ओह लैफ्ट टू राइट और नीचे लैवल तक फिल ने, बट जिहड़ा कंप्लीट बाइनरी ट्री है ये जरूरी नहीं है कि फुल बाइनरी ट्री होएगा जां नहीं होएगा। नेक्स्ट इहदियां कुछ कु प्रॉपर्टीज़ ने जिहड़ियां आपां नूं समझणियां जरूरी ने। फस्ट है कि लैवल ते उपर कि एक ट्री है द मैक्सिमम नंबर ऑफ नोड इन ए बाइनरी ट्री ऑन ए गिवन लैवल इज़ टू द पावर एल, वेयर एल इज़ ग्रेटर दैन इक्वल टू जीरो। लैवल आपां कीता सी पहलां कि लैवल की है कि जिन्ने नंबर ऑफ ट्रीज ने नीचे तक आए हुए ने, रूट नोड जीरो लैवल पर होंगी है। जिवें आपां इस ट्री दे विच देखिए जिहड़ा लास्ट ते है बी डायग्राम, इहदे विच ए है जीरो लैवल ते, बी एंड सी है वन लैवल ते। ठीक है, तां लैवल जिहड़ा है एल आपां नूं दित्ता होया उहदे विच वध तों वध किन्ने ट्री हो किन्ने नोड्स हो सकदे ने। द मैक्सिमम नंबर ऑफ नोड्स इन ए बाइनरी ट्री ऑन ए गिवन लैवल इज टू द पावर एल। ओके, सो आपां लैवल दी गल करदे आ, जिहड़ा फस्ट लैवल है उहदे उपर सिर्फ एक नोड है अपने कोले ए, दैट इज़ टू द पावर जीरो, बिकॉज द लैवल इज़ जीरो। जीरो लैवल दे उपर अपने कोले सिर्फ एक नोड है। दैन सैकेंड लैवल दे उपर अपने कोले बी एंड सी, सॉरी फस्ट लैवल लैवल वन दे उपर अपने कोले दो नोड्स ने बी एंड सी, दैट इज़ टू द पावर वन, दैट इज़ टू, इट हैज़ बिन रिटन हेयर। ठीक है, सो किसी एक पर्टिकुलर लैवल के उपर किनिया नोड्स होनगियां मैक्सीम कह
ਕਿ ਮੈਕਸੀਮਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਹੈ ਕਿ ਆਪਾਂ ਕੋਈ ਵੀ ਨੋਡ ਦਾ ਜਿਹੜਾ ਚਾਈਲਡ ਹੈ, ਚਾਈਲਡ ਦੀ ਜਗ੍ਹਾ ਹੈ, ਲੈਫਟ ਹੈ ਜਾਂ ਰਾਈਟ ਹੈ, ਉਹ ਖਾਲੀ ਨਹੀਂ ਛੱਡਣਾ, ਉਹਨੂੰ ਭਰਦੇ ਜਾਣਾ ਹੈ। ਤਾਂ ਵੱਧ ਤੋਂ ਵੱਧ ਆਪਾਂ ਜੇ ਭਰ ਕੇ ਕਰਾਂਗੇ ਤਾਂ ਉਹ ਵੱਧ ਤੋਂ ਵੱਧ ਕਿੰਨੇ ਭਰ ਸਕਦੇ ਹਾਂ, ਤਾਂ ਇੱਕ ਲੈਵਲ ਦੇ ਉੱਪਰ ਆਪਾਂ 2 ਦੀ ਪਾਵਰ L ਹੀ ਨੋਟਸ ਆਪਣੇ ਕੋਲ ਹੋ ਸਕਦੀਆਂ ਨੇ। ਜਿਵੇਂ ਇਹ 3 ਲੈਵਲ ਹੈ, 3 ਲੈਵਲ ਦੇ ਉੱਪਰ ਆਪਣੇ ਕੋਲ 8 ਚਾਈਲਡ ਨੇ, 1 2 3 4 5 6 7 and 8। ਓਕੇ, ਤਾਂ ਸੈਕਿੰਡ ਪ੍ਰੋਪਰਟੀ ਹੈ ਇਸ ਦੀ, ਦਾ ਮੈਕਸੀਮਮ ਨੰਬਰ ਆਫ ਨੋਡਸ ਇਨ ਏ ਬਾਇਨਰੀ ਟ੍ਰੀ ਵਿਦ ਹਾਈਟ ਐਚ ਇਜ਼ 2 ਦੀ ਪਾਵਰ H+1-1। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਪੂਰੇ ਟ੍ਰੀ ਦੀਆਂ। ਪਿਛਲੀ ਐਗਜ਼ਾਮਪਲ 'ਚ ਆਪਾਂ ਗੱਲ ਕਰਦੇ ਸੀ ਲੈਵਲ ਦੀਆਂ ਕਿ ਇੱਕ ਇਕੱਲੇ ਲੈਵਲ ਦੇ ਉੱਪਰ, ਹੁਣ ਆਪਾਂ ਗੱਲ ਕਰਦੇ ਹਾਂ ਪੂਰੇ ਟ੍ਰੀ ਦੇ ਵਿੱਚ। ਹੁਣ ਪੂਰਾ ਟ੍ਰੀ ਜਿਸ ਦੀ ਹਾਈਟ ਗਿਵਨ ਹੈ ਆਪਣੇ ਕੋਲ ਐਚ, ਉਸਦੇ ਆ ਟੋਟਲ ਨੰਬਰ ਆਫ ਨੋਡਸ ਹੋਣਗੇ 2 ਦੀ ਪਾਵਰ H+1-1। ਤਾਂ ਜੇ ਆਪਾਂ ਇਸ ਟ੍ਰੀ ਦੀ ਗੱਲ ਕਰੀਏ, ਇਹਦੇ ਇਹਦਾ ਮੈਕਸੀਮਮ ਲੈਵਲ ਹੈ 2। 2 ਲੈਵਲ ਦੇ ਟ੍ਰੀ ਦੇ ਵਿੱਚ ਆਪਣੇ ਕੋਲ 2 ਦੀ ਪਾਵਰ H+1 ਇੱਥੇ ਕਰਾਂਗੇ ਤਾਂ 2 ਦੀ ਪਾਵਰ ਕਿੰਨਾ ਹੋ ਜਾਏਗਾ, ਇਹ 2+1 ਦੈਟ ਇਜ਼ 2 ਦੀ ਪਾਵਰ 3। -1, 2 ਦੀ ਪਾਵਰ 3 ਆ ਗਿਆ 8, 8-1 ਦੈਟ ਇਜ਼ 7 ਨੋਡਸ ਆਪਣੇ ਕੋਲ ਮੈਕਸੀਮਮ ਆ ਸਕਦੀਆਂ ਨੇ 2 ਹਾਈਟ ਦੇ ਟ੍ਰੀ ਦੇ ਵਿੱਚ ਜਾਂ 2 ਲੈਵਲ ਦੇ ਟ੍ਰੀ ਦੇ ਵਿੱਚ। ਤਾਂ ਇੱਥੇ ਆਪਣੇ ਕੋਲ ਕੀ ਹੈ, ਨੈਕਸਟ ਇੱਕ ਇਗਜ਼ਾਮਪਲ ਹੈ ਕਿ 3 ਲੈਵਲ ਔਰ 3 ਹਾਈਟ ਦਾ ਟ੍ਰੀ ਹੈ ਜਿਹੜਾ, ਉਹਦੇ ਵਿੱਚ ਆਪਣੇ ਕੋਲ ਟੋਟਲ ਨੰਬਰ ਆਫ ਨੋਡਸ ਨੇ ਜਿਹੜੀਆਂ ਉਹ ਕਿੰਨੀਆਂ ਹੋਣਗੀਆਂ, 15, ਕਿਉਂਕਿ ਇਸ ਲੈਵਲ ਦੇ ਉੱਪਰ 8 ਨੇ, ਇਸ ਲੈਵਲ ਦੇ ਉੱਪਰ 4 ਨੇ, 8 4 12, ਇਸ ਲੈਵਲ ਦੇ ਉੱਪਰ 2 ਨੇ, 13 14, ਅਤੇ 1 ਹੈ ਰੂਟ ਨੋਡ, ਦੈਟ ਇਜ਼ ਟੋਟਲ 15 ਨੋਡਸ, 15 ਨੋਡਸ ਆਪਾਂ ਲੈ ਸਕਦੇ ਹਾਂ ਇਹ ਟ੍ਰੀ ਆਫ ਹਾਈਟ 3 ਦੇ ਵਿੱਚ। ਠੀਕ ਹੈ, ਤਾਂ ਫਾਰਮੂਲੇ ਅਕੋਰਡਿੰਗ ਦੀ ਇਹ ਬਣਦਾ 2 ਦੀ ਪਾਵਰ 4-1, ਦੈਟ ਇਜ਼ 16-1 ਐਂਡ ਦੈਟ ਰਿਜ਼ਲਟ ਇਜ਼ 15। ਓਕੇ, ਸੋ ਥਰਡ ਪ੍ਰੋਪਰਟੀ ਹੈ ਮਿਨੀਮਮ ਦੀ, ਮਿਨੀਮਮ ਨੰਬਰ ਆਫ ਨੋਡਸ ਪੋਸੀਬਲ ਇਨ ਏ ਬਾਈਨਰੀ ਟ੍ਰੀ ਆਫ ਹਾਈਟ ਐਚ ਇਜ਼ H+1। ਇੱਕ ਟ੍ਰੀ ਦੀ ਆਪਾਂ ਨੂੰ ਹਾਈਟ ਦਿੱਤੀ ਹੋਈ ਹੈ ਐਚ, ਤਾਂ ਉਹਦੇ 'ਚ ਆਪਾਂ ਐਚ ਹਾਈਟ ਵਾਲਾ ਟ੍ਰੀ ਬਣਾਉਣ ਦੇ ਲਈ ਆਪਣੇ ਕੋਲ ਘੱਟ ਤੋਂ ਘੱਟ ਕਿੰਨੀਆਂ ਨੋਡਸ ਚਾਹੀਦੀਆਂ ਹੋਣਗੀਆਂ। ਤਾਂ ਆਪਾਂ ਗੱਲ ਕਰਦੇ ਹਾਂ ਬਾਈਨਰੀ ਟ੍ਰੀ ਦੀ, ਜਿੱਥੇ ਆਪਣੇ ਕੋਲ ਕੀ ਹੈ ਕਿ ਜਾਂ ਤਾਂ 0 ਨੋਡ ਹੋਏਗੀ ਚਾਈਲਡ, ਜਾਂ 1 ਚਾਈਲਡ, ਜਾਂ 2 ਚਿਲਡਰਨ। ਓਕੇ, ਤਾਂ ਇੱਥੇ ਕੀ ਹੈ ਕਿ ਇੱਕ ਐਚ ਹਾਈਟ ਦਾ ਆਪਾਂ ਨੇ ਟ੍ਰੀ ਬਣਾਉਣਾ ਹੈ, ਉਹਦੇ ਵਿੱਚ ਘੱਟ ਤੋਂ ਘੱਟ ਨੋਡਸ ਨੂੰ ਯੂਜ਼ ਕਰਕੇ, ਦਾ ਮਿਨੀਮਮ ਨੰਬਰ ਆਫ ਨੋਡਸ ਪੋਸੀਬਲ ਇਨ ਏ ਬਾਈਨਰੀ ਟ੍ਰੀ ਆਫ ਹਾਈਟ ਐਚ ਇਜ਼ H+1। ਤਾਂ ਉਹ ਆਪਾਂ ਨੂੰ H+1 ਨੋਡਸ ਚਾਹੀਦੀਆਂ ਹੀ ਹੋਣਗੀਆਂ। ਫੋਰ ਐਗਜ਼ਾਮਪਲ ਇਹ ਨੋਡ ਹੈ ਆਪਣੇ ਕੋਲ, ਆਪਾਂ 5 ਲੈਵਲ ਤੱਕ ਦਾ ਟ੍ਰੀ ਬਣਾਇਆ ਹੋਇਆ। ਓਕੇ, ਤਾਂ ਇਹ ਆਪਾਂ ਬਣਾ ਕਿਵੇਂ ਸਕਦੇ ਹਾਂ ਕਿ ਘੱਟ ਤੋਂ ਘੱਟ ਨੋਡਸ ਯੂਜ਼ ਕਰਨੀਆਂ ਨੇ। ਹੁਣ ਲੈਵਲ 0 ਤੋਂ ਲੈਵਲ 1 ਤੱਕ ਆਉਣ ਦੇ ਲਈ ਆਪਾਂ ਨੇ ਸਿਰਫ ਇੱਕ ਚਾਈਲਡ ਯੂਜ਼ ਕੀਤਾ ਹੈ, 50 ਦਾ ਚਾਈਲਡ, 25 25 ਦਾ ਚਾਈਲਡ, ਸਿੰਗਲ ਚਾਈਲਡ, ਚਾਹੇ ਉਹ ਸਿੰਗਲ ਚਾਈਲਡ ਲੈਫਟ ਹੈ ਜਾਂ ਰਾਈਟ ਹੈ, ਜਦੋਂ ਉਹ ਨੀਚੇ ਇੱਕ ਚਾਈਲਡ ਐਡ ਹੋ ਜਾਂਦਾ ਤਾਂ ਓਬਵੀਅਸਲੀ ਉਹ ਲੈਵਲ ਵੀ ਅਗਲਾ ਹੋ ਜਾਂਦਾ। ਤਾਂ ਇਹ ਇੱਕ ਤਰੀਕੇ ਨਾਲ ਲਿੰਕ ਲਿਸਟ ਦੀ ਤਰ੍ਹਾਂ ਲੱਗਦਾ ਹੈ ਕਿ ਫਸਟ ਨੋਡ 50 ਹੈ, ਸੈਕਿੰਡ 25 45 30 27 and 29, ਬਟ ਇਹ ਇੱਕ ਟ੍ਰੀ ਹੈ, ਲਿੰਕ ਲਿਸਟ ਨਹੀਂ ਹੈ, ਦਿਖਦਾ ਲਿੰਕ ਲਿਸਟ ਦੀ ਤਰ੍ਹਾਂ ਹੈ। ਤਾਂ ਇਹ ਬਣਦਾ ਕਿਵੇਂ ਹੈ ਕਿ ਐਚ ਹਾਈਟ ਕਿੰਨੀ ਹੈ ਉਰੇ, 5 5 ਹਾਈਟ ਤੱਕ ਪਹੁੰਚਣ ਦੇ ਲਈ ਆਪਣੇ ਕੋਲ ਕੀ ਹੈ, 6 ਨੋਡਸ ਘੱਟੋ ਘੱਟ ਆਪਾਂ ਨੂੰ ਚਾਹੀਦੀਆਂ ਹੋਣਗੀਆਂ। ਜਿਵੇਂ ਕਿ ਇੱਥੇ ਲਿਖਿਆ ਕਿ ਇਨ ਦਿਸ ਕੇਸ ਵੀ ਹੈਵ ਵਿਲ ਹੈਵ ਓਨਲੀ 1 ਚਾਈਲਡ ਫੋਰ ਆਲ ਪੇਰੈਂਟਸ। ਠੀਕ ਹੈ, ਇੱਕ ਇੱਕ ਚਾਈਲਡ ਆਪਾਂ ਐਡ ਕਰਦੇ ਜਾਵਾਂਗੇ, 2 ਚਾਈਲਡ ਨਹੀਂ ਐਡ ਕਰਾਂਗੇ ਕਿਸੇ ਵੀ ਨੋਡ ਦੇ ਉੱਪਰ। ਓਕੇ, ਤਾਂ ਆਪਾਂ ਨੇ ਮੈਕਸੀਮਮ ਲੈਵਲ ਐਚ ਤੱਕ ਪਹੁੰਚਣ ਦੇ ਲਈ ਆਪਣੇ ਕੋਲ ਘੱਟ ਤੋਂ ਘੱਟ H+1 ਨੋਡਸ ਦੀ ਜ਼ਰੂਰਤ ਪਏਗੀ। ਓਕੇ, ਇਸ ਨੂੰ ਜੇ ਦੂਸਰੇ ਤਰੀਕੇ ਨਾਲ ਦੇਖਣਾ ਹੋਵੇ ਕਿ ਮੈਂ N ਨੋਡਸ ਨੇ ਮੇਰੇ ਕੋਲ, ਤਾਂ ਮੈਂ ਉਸਦੇ ਨਾਲ ਮੈਕਸੀਮਮ ਕਿੰਨੀ ਹਾਈਟ ਦਾ ਟ੍ਰੀ ਬਣਾ ਸਕਦਾ, ਤਾਂ ਉਹ ਓਬਵੀਅਸਲੀ N-1 ਹਾਈਟ ਹੋਏਗੀ, ਵੱਧ ਤੋਂ ਵੱਧ
ट्री दी। ठीक है, यानी कि इतने अपने को छे नोड्स ने, छे नोड्स नाल मैं 6 माइनस 1 5 हाइट का ही ट्री बना सकता, मैक्सिमम लैवल विल बी 5। नैक्सट अपने को फोर्थ प्रॉपर्टी है, इन ए नंबर इफ एन इज़ अ नंबर ऑफ नोड्स एंड ई इज नंबर ऑफ एजिज इन ए नॉन एम्पटी बाइनरी ट्री दैन एन इक्वल टू ई प्लस वन। ये मैं पहला भी दस चुके हैं कि नंबर ऑफ एजिज ने जोड़े वो नंबर ऑफ नोड्स तो एक घट हो गए, इतने उल्टा लिखा हुआ कि नंबर ऑफ नोड्स ने जोड़े वो एजिज तो एक ज़्यादा हो गए। जिमें इस केस के 9 एजिज ने तो टोटल नोड्स किनिया अपन लगनगिया 10 एजिज 9 एजिज इंट्रोड्यूस करने वास्ते वी विल नीड 10 नोड्स। ओके, दैन फिफ्थ इज ऑलसो इंट्रस्टिंग प्रॉपर्टी के इफ एन जीरो इज नंबर ऑफ लीफ नोड, एन जीरो की रिप्रजेंट करते हैं कि किनिया लीफ नोड्स ने, एन टू रिप्रजेंट द एन टू इज नंबर ऑफ नोड्स विद टू चिल्ड्रन, दो चिल्ड्रन वाली किनिया नोड्स ने वो आप रिप्रजेंट करते हैं एन टू। तो नीचे की कह रहा है कि होएगा एन जीरो इक्वल टू एन वन, सॉरी एन जीरो इक्वल टू एन टू प्लस वन। कहने का मतलब की है कि जिहड़ियां लीफ नोड्स होणगियां उन्हां दी गिनती दो नोड्स दो चाइल्ड वाली नोड्स तो एक ज़्यादा होएगी। हमेशा यह केस है जिहड़ा बाइनरी ट्री दे लई ट्रू हुंदा है। कहने का मतलब की है कि लीफ नोड्स की गिनती दो नोड्स दो चाइल्ड वाली नोड्स तो एक ज़्यादा होएगी। जिमें उरे जे आप गिनती करिए लीफ नोड्स किनिया ने, 1 2 3 4 एंड 5, तो टू चाइल्ड वाली नोड कि ने, एक तो रूट नोड होगी 2 3 4, इन की गिनती है 4। ए बी डी एंड सी दे की ने अपने को दो दो चिल्ड्रन ने, 4 नोड्स हो गई, तो लीफ नोड्स किनिया ने 5। ई नू नहीं आप लवेंगे बिच क्योंकि ई दे सिर्फ एक चाइल्ड है, तो आप गिनती की करनी है जिन्हों का कोई भी चाइल्ड नहीं यानी कि लीफ नोड, तो जिन्हों के दो दो चिल्ड्रन ने उन्हां नोड्स की आप गल करा। ओके, सो नैक्सट चलते हैं। ओके, ए छे पांच अपने को लीफ नोड्स ने, तो ए चार अपने को दो चिल्ड्रन वाली नोड्स ने। उस तो बाद सिक्स्थ प्रॉपर्टी की कहती है, ओके फॉर ए कंप्लीट बाइनरी ट्री टी विद एन नोड द हाइट इज सीलिंग फंक्शन ऑफ लॉग टू एन प्लस वन माइनस वन। लॉगरिथमिक फंक्शन ते जिहड़ा पावर फंक्शन है वो एक दूसरे दे रेसीप्रोकल ने। जिवें आपां पिछली एग्जाम्पल च करिया सी कि आ चीज़ कि मैक्सिमम नोड्स ने जिहड़ियां किसी ट्री दे विच एच हाइट दे विच की हो सकते हैं 2 की पावर h + 1 - 1। हुण अपना कोले की है सिक्स्थ प्रॉपर्टी, इस दी रेसीप्रोकल है कि अगर मेरे कोले नोड्स दित्तियां हुईयां ने n, ਤਾਂ ਆਪਾਂ ਹਾਈਟ ਕੱਢਣੀ ਹੈ ਕਿ ਮੈਂ ਘੱਟ ਤੋਂ ਘੱਟ ਹਾਈਟ ਕਿੰਨੀ ਵਾਲਾ ਟ੍ਰੀ ਬਣਾ ਸਕਦਾ ਵਿਦ ਨੋਡਸ ਐਨ। ਤਾਂ ਇਹ ਟ੍ਰੀ ਕਿਸ ਤਰ੍ਹਾਂ ਦਾ ਹੋਏਗਾ ਕਿ ਜਿਸ ਟ੍ਰੀ ਦੇ ਵਿੱਚ ਆਪਣੇ ਕੋਲ ਕੀ ਹੈ ਘੱਟ ਤੋਂ ਘੱਟ ਹਾਈਟ ਹੋਏਗੀ ਐਂਡ ਆਪਾਂ ਜਿਹੜੀ ਹੈ ਫਾਰਮੂਲੇ ਦੇ ਅਕੋਰਡਿੰਗਲੀ ਇੱਕ ਇੱਕ ਨੋਡ ਨੂੰ ਅਗਰ ਇੰਟਰੋਡਿਊਸ ਕਰਦੇ ਹਾਂ ਤਾਂ ਉਸ ਉਹਦੀ ਹਾਈਟ ਕਿੰਨੀ ਹੋਏਗੀ ਟ੍ਰੀ ਦੀ, 0। ਫਾਰਮੂਲੇ 'ਚ ਪੁੱਟ ਕਰਕੇ ਦੇਖਦੇ ਹਾਂ ਇਹਨੂੰ ਲੋਗ, ਇੱਥੇ ਬੇਸ ਆਪਾਂ 2 ਲੈਣਾ ਹੈ। ਬੇਸ 2 ਕਿਉਂ ਲੈਣਾ ਹੈ ਕਿਉਂਕਿ ਹਰ ਇੱਕ ਲੈਵਲ ਦੇ ਵਧਣ ਨਾਲ ਟ੍ਰੀ ਨੇ ਜਿਹੜੇ ਨੋਡ ਚਿਲਡਰਨ ਨੇ ਨੈਕਸਟ ਲੈਵਲ ਦੇ ਉੱਪਰ ਡਬਲ ਹੋ ਜਾਂਦੇ ਨੇ। ਫਸਟ ਲੈਵਲ ਦੇ ਉੱਪਰ ਇੱਕ ਹੈ ਨੋਡ, ਸੈਕਿੰਡ ਲੈਵਲ ਦੇ ਉੱਪਰ ਆਪਣੇ ਕੋਲ 2 ਹੋ ਗਏ ਐਂਡ ਸੈਕਿੰਡ ਲੈਵਲ ਦੇ ਉੱਪਰ ਆਪਣੇ ਕੋਲ ਪਿਛਲੇ ਲੈਵਲ ਨਾਲੋਂ ਡਬਲ ਹੋ ਗਏ 4। ਸੋ ਆਪਾਂ ਕਿਤੇ ਵੀ ਜਦੋਂ ਡਬਲ ਜਾਂ ਹਾਫ ਦੀ ਗੱਲ ਹੋਵੇ ਉੱਥੇ ਆਪਾਂ ਲੋਗਰਿਥਮ ਨੂੰ ਇੰਟਰੋਡਿਊਸ ਕਰਦੇ ਹਾਂ ਕਿਉਂਕਿ ਮਿਨੀਮਮ ਹਾਈਟ ਕਰਨ ਦੇ ਲਈ ਜੇ ਆਪਾਂ ਇਸ ਨੂੰ ਦੂਸਰੇ ਤਰਫੋਂ ਦੇਖੀਏ ਇਹ ਫਾਰਮੂਲੇ ਨਾਲ ਕੈਲਕੂਲੇਟ ਕੀਤਾ ਹੋਇਆ। ਓਕੇ,
ਫੋਰਥ ਲੈਵਲ ਦੇ ਉੱਪਰ ਆਪਣੇ ਕੋਲੇ ਜੇ ਦੇਖੀਏ ਤਾਂ ਆਪਣੇ ਕੋਲੇ ਬਣਦੇ ਨੇ 16 ਨੋਡਸ, 16 ਨੋਡਸ ਜਿਹੜੀਆਂ ਨੇ ਆਪਣੇ ਕੋਲੇ ਇਕੱਲੀਆਂ ਫੋਰਥ ਲੈਵਲ ਦੇ ਉੱਪਰ ਹੀ ਬਣਦੀਆਂ ਨੇ। ਠੀਕ ਹੈ, ਇਸ ਤੋਂ ਉੱਪਰ ਵਾਲੇ ਲੈਵਲ ਦੇ ਉੱਪਰ ਆਪਣੇ ਕੋਲੇ ਨੇ ਟੋਟਲ 8 ਨੋਡਸ ਬਣਦੀਆਂ ਨੇ। ਇਸ ਤੋਂ ਉੱਪਰ ਵਾਲੇ ਨੋਡ ਦੇ ਵਿੱਚ ਹਾਫ ਰਹਿ ਗਈਆਂ 4। ਤਾਂ ਇੱਕ ਤਰੀਕੇ ਨਾਲ ਦੇਖੀਏ ਤਾਂ ਲੈਵਲ ਜਿਵੇਂ ਜਿਵੇਂ ਘੱਟ ਰਿਹਾ, ਇੱਕ ਲੈਵਲ ਦੇ ਘਟਣ ਨਾਲ ਨੋਡਸ ਨੇ ਜਿਹੜੀਆਂ ਉਹ ਹਾਫ ਹੋ ਰਹੀਆਂ ਨੇ ਲੈਵਲ ਦੇ ਵਿੱਚ। ਤਾਂ ਇਸ ਕਿੰਨੇ ਲੈਵਲ ਪਾਰ ਕਰਨ ਤੋਂ ਬਾਅਦ 'ਚ ਇਹ ਸਿਰਫ ਸਿੰਗਲ ਨੋਡ ਰਹਿ ਜਾਵੇਗੀ, ਤਾਂ ਉੱਥੇ ਆਪਾਂ ਨੂੰ ਲੋਗਰਿਥਮ ਇੰਟਰੋਡਿਊਸ ਕਰਨਾ ਪੈਂਦਾ, ਕਿਉਂਕਿ ਦੈਟ ਵਿਲ ਬੀ ਲੋਗ ਐਨ ਪਲੱਸ 1 ਮਾਈਨਸ 1। ਕਿਉਂਕਿ ਜੇ ਆਪਾਂ ਡਬਲ ਕਰ ਰਹੇ ਹਾਂ, ਡਬਲ ਦੇ ਵਿੱਚ ਆਪਣੇ ਕੋਲੇ ਐਕਸਪੋਨੈਂਟ ਫੰਕਸ਼ਨ ਇੰਟਰੋਡਿਊਸ ਹੁੰਦਾ, ਔਰ ਜਿੱਥੇ ਕੋਈ ਵੀ ਚੀਜ਼ ਨੰਬਰ ਆਫ ਕੰਪੈਰੀਜ਼ਨ ਜਿਵੇਂ ਬਾਈਨਰੀ ਸਰਚ ਦੇ ਵਿੱਚ ਹੁੰਦਾ ਜਾਂ ਮਰਜ ਸੋਰਟ ਦੇ ਵਿੱਚ ਹੁੰਦਾ, ਉਹ ਹਾਫ ਰਹਿ ਰਹੇ ਨੇ ਤਾਂ ਐਲੀਮੈਂਟਸ, ਤਾਂ ਉੱਥੇ ਆਪਾਂ ਨੂੰ ਲੋਗਰਿਥਮਿਕ ਲੈਵਲ ਦਾ ਫੰਕਸ਼ਨ ਆਉਂਦਾ ਹੈ। ਤਾਂ ਇਸੇ ਤਰੀਕੇ ਨਾਲ 8 ਤੋਂ ਲੈ ਕੇ ਅਗਰ 15 ਦੇ ਵਿੱਚ ਆਪਣੇ ਕੋਲੇ ਨੋਟਸ ਦੀ ਗਿਣਤੀ ਹੈ, ਤਾਂ 8 ਤੋਂ ਲੈ ਕੇ 15 ਦੀਆਂ ਸਾਰੀਆਂ ਨੋਟਸ ਕੀ ਨੇ ਮੇਰੇ ਕੋਲੇ ਲੈਵਲ ਨੰਬਰ 3 ਜਾਂ ਟੋਟਲ ਹਾਈਟ ਟ੍ਰੀ ਦੀ ਹੈ ਉਹ 3 ਦੇ ਵਿੱਚ ਐਡਜਸਟ ਹੋ ਸਕਦੀਆਂ ਨੇ। ਆਪਾਂ ਨੇ ਇੱਕ ਧਿਆਨ ਦੇਣਾ ਕਿ ਹਾਈਟ ਦੇਖਣੀ ਹੈ ਕਿ ਹਾਈਟ ਘੱਟ ਤੋਂ ਘੱਟ ਕਿੰਨੀ ਹੋਏਗੀ ਟ੍ਰੀ ਦੀ ਵਿਦ ਐਨ ਨੋਡਸ। ਐਨ ਦੀ ਗਿਣਤੀ ਜੇ ਉਰੇ 8 ਤੋਂ 15 ਦੇ ਵਿੱਚ ਹੈ ਤਾਂ ਆਪਾਂ ਉਹਨੂੰ 3 ਲੈਵਲ ਦੇ ਟ੍ਰੀ ਦੇ ਵਿੱਚ ਜਾਂ 3 ਹਾਈਟ ਦੇ ਟ੍ਰੀ ਦੇ ਵਿੱਚ ਐਡਜਸਟ ਕਰ ਸਕਦੇ ਹਾਂ। ਬਟ ਜੇ 15 ਤੋਂ ਜ਼ਿਆਦਾ ਹੁੰਦੀ ਹੈ ਤਾਂ ਆਪਾਂ ਨੂੰ ਉਹਨਾਂ ਦੇ ਲਈ ਕੀ ਹੈ, ਇੱਕ ਨਵਾਂ ਲੈਵਲ ਇੰਟਰੋਡਿਊਸ ਕਰਨਾ ਪਏਗਾ, ਲੈਵਲ ਨੰਬਰ 4। ਸੋ 16 ਤੋਂ ਲੈ ਕੇ 31 ਤੱਕ ਦੀਆਂ ਜਿਹੜੀਆਂ ਨੋਡਸ ਨੇ, ਮੈਂ ਇਹਦੇ ਅੰਦਰ ਨੰਬਰ ਲਿਖ ਰੱਖਿਆ ਨੋਟਸ ਦੇ ਵਿੱਚ ਤਾਂ ਕਿ ਗਿਣਤੀ ਆਪਾਂ ਨੂੰ ਕਰਨੀ ਈਜ਼ੀ ਰਹੇ। ਤਾਂ 16, 17, 18, 19, 20 ਨੋਟਸ ਤੱਕ ਨੇ ਜਿਹੜੀਆਂ, 31 ਤੱਕ ਉਹ ਆਪਾਂ ਫੋਰਥ ਲੈਵਲ ਦੇ ਜਿਹੜੇ ਟ੍ਰੀ ਦੇ ਵਿੱਚ ਜਾਂ ਫੋਰਥ ਹਾਈਟ ਦੇ ਟ੍ਰੀ ਦੇ ਵਿੱਚ ਐਡਜਸਟ ਕਰ ਸਕਦੇ ਹਾਂ। ਸੋ ਇਹ ਪ੍ਰੋਪਰਟੀ ਕੀ ਕਹਿੰਦੀ ਹੈ ਕਿ ਆਪਣੇ ਕੋਲ ਐਨ ਨੰਬਰ ਆਫ ਨੋਟਸ ਨੇ ਤਾਂ ਉਸਨੂੰ ਐਡਜਸਟ ਕਰਨ ਦੇ ਲਈ ਆਪਾਂ ਘੱਟ ਤੋਂ ਘੱਟ ਹਾਈਟ ਕਿੰਨੀ ਚਾਹੀਦੀ ਹੈ, ਕਿੰਨੀ ਹਾਈਟ ਦਾ ਟ੍ਰੀ ਚਾਹੀਦਾ, ਦੈਟ ਵਿਲ ਬੀ ਲੋਗ ਆਫ ਬੇਸ 2 ਐਨ ਪਲੱਸ 1 ਮਾਈਨਸ 1। ਸੀਲਿੰਗ ਫੰਕਸ਼ਨ ਆਪਾਂ ਬਾਅਦ ਦੇ ਵਿੱਚ ਲੈਣਾ, ਜਿਹੜਾ ਕਿ ਇਸਦੀ ਆਪਾਂ ਕਹਿ ਦਈਏ ਕਿ ਅਪਰ ਲਿਮਿਟ ਨੂੰ ਰਿਪ੍ਰਜੈਂਟ ਕਰਦਾ ਹੈ। ਓਕੇ, ਸੋ ਸੀਲਿੰਗ ਆਫ ਜਿਵੇਂ ਇੱਥੇ ਐਗਜ਼ਾਮਪਲ ਹੈ ਕਿ ਆਪਣੇ ਕੋਲ 3.199 ਮਾਈਨਸ 1, ਇਹ ਕੀ ਹੋ ਜਾਏਗਾ ਆਪਣੇ ਕੋਲ 2.1699, ਉਹਦਾ ਸੀਲਿੰਗ ਫੰਕਸ਼ਨ ਲਵਾਂਗੇ ਉਹ ਕੀ ਆ ਜਾਏਗਾ ਫਿਰ ਤੋਂ 3। ਇੱਥੇ ਆਪਣੇ ਕੋਲ ਕੀ ਹੈ ਸੀਲਿੰਗ ਆਫ 4.874 ਮਾਈਨਸ 1, ਉਹ ਆ ਜਾਏਗਾ ਆਪਣੇ ਕੋਲ 3.0874, ਉਸਦਾ ਸੀਲਿੰਗ ਲਵਾਂਗੇ 3.847 ਦਾ, ਦੈਟ ਵਿਲ ਬੀ 4। ਓਕੇ, ਸੋ ਕੋਈ ਵੀ ਨੋਟਸ ਆਪਾਂ ਲੈਣੀਆਂ ਨੇ ਜੇ 16 ਤੋਂ ਲੈ ਕੇ 31 ਦੀ ਗਿਣਤੀ ਦੇ ਵਿੱਚ, ਉਹ ਆਪਣੇ ਕੋਲ ਫੋਰਥ ਲੈਵਲ ਦੇ ਟ੍ਰੀ ਦੇ ਵਿੱਚ ਜਾਂ ਫੋਰ ਹਾਈਟ ਦੇ ਟ੍ਰੀ ਦੇ ਵਿੱਚ ਐਡਜਸਟ ਹੋ ਸਕਦੀਆਂ ਨੇ। ਨੈਕਸਟ 7th ਪ੍ਰੋਪਰਟੀ ਕੀ ਹੈ, ਦਾ ਨੰਬਰ ਆਫ ਲੀਫ ਇਨ ਏ ਫੁੱਲ ਬਾਈਨਰੀ ਟ੍ਰੀ ਟੀ ਕੰਟੇਨਿੰਗ ਐਨ ਨੋਡਸ ਇਜ਼ ਸੀਲਿੰਗ ਆਫ ਐਨ ਪਲੱਸ 1 ਡਿਵਾਈਡ ਬਾਈ 2। ਇੱਕ ਫੁੱਲ ਬਾਈਨਰੀ ਟ੍ਰੀ ਹੈ, ਫੁੱਲ ਬਾਈਨਰੀ ਟ੍ਰੀ ਜਿਵੇਂ ਮੈਂ ਦੱਸ ਕੇ ਹਟਾ ਸੀ ਕਿ ਭਰਿਆ ਹੋਇਆ ਪੂਰਾ, ਉਸਦੇ ਵਿੱਚ ਆਪਣੇ ਕੋਲ ਕੀ ਹੈ ਲੈਫਟ ਟੂ ਰਾਈਟ ਨੋਡਸ ਹੀ ਜਾ ਸਕਦੀਆਂ ਨੇ। ਤਾਂ ਉਹਦੇ ਵਿੱਚ ਅਗਰ ਐਨ ਨੋਡਸ ਨੇ ਤਾਂ ਲੀਫ ਨੋਡ ਜਾਂ ਲੀਵਸ ਨੇ ਜਿਹੜੇ ਉਹ ਕਿੰਨੇ ਹੋਣਗੇ, ਐਨ ਪਲੱਸ 1 ਡਿਵਾਈਡ ਬਾਈ 2। ਜਿਵੇਂ ਇਸ ਇੱਥੇ ਟੋਟਲ ਨੋਡਸ ਨੇ 3 ਨੋਡਸ ਨੇ ਲੈਵਲ 1 ਦੇ ਵਿੱਚ, ਤਾਂ ਇਹਨੂੰ ਆਪਾਂ ਕੀ ਕਰਨਾ ਹੈ ਸੀਲਿੰਗ ਆਫ ਐਨ ਪਲੱਸ 1 ਬਾਈ 2 ਕਰਿਆ, ਯਾਨੀ ਕਿ 4 ਬਾਈ 3 ਪਲੱਸ 1 4, 4 ਬਾਈ 2 ਦੈਟ ਇਜ਼ 2, 2 ਲੀਫ ਨੋਡ ਆਪਣੇ ਕੋਲ ਇਹਦੇ ਵਿੱਚ ਬਣਦੀਆਂ ਨੇ। ਇਹ ਟ੍ਰੀ ਹੈ ਇੱਕ ਕੰਪਲੀਟ ਬਾਈਨਰੀ ਟ੍ਰੀ।
ਇਸ ਦੇ ਵਿੱਚ ਆਪਣੇ ਕੋਲੇ ਟੋਟਲ ਨੋਡਸ ਹੈਗੀਆਂ ਨੇ 6 ਤੇ ਲੀਫ ਨੋਡ ਹੈਗੇ ਨੇ 3, ਉਸ ਦਾ ਹਾਫ। ਅਗਰ ਆਪਾਂ ਇਸ ਟ੍ਰੀ ਦੀ ਗੱਲ ਕਰੀਏ, ਇਸ ਦੇ ਵਿੱਚ ਟੋਟਲ ਨੋਡਸ ਹੈਗੀਆਂ ਨੇ 10 ਤੇ ਲੀਫ ਨੋਡ ਕਿਹੜੇ ਕਿਹੜੇ ਨੇ, 5, 2 ਇਹ ਹੋ ਗਏ ਐਂਡ 3 ਲੀਫ ਨੋਡਸ ਇਹ ਹੋ ਗਏ। ਓਕੇ, ਸੋ ਵੀ ਹੈਵ ਟੋਟਲ 5 ਲੀਫ ਨੋਡਸ ਐਂਡ 5 ਇੰਟਰਨਲ ਨੋਡ। ਇਸ ਟ੍ਰੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ 16 ਨੇ ਜਿਹੜੇ ਉਹ ਲੀਫ ਨੋਡ ਨੇ ਲਾਸਟ ਵਾਲੇ ਲੈਵਲ ਦੇ ਉੱਪਰ, ਐਂਡ ਟੋਟਲ ਨੋਡਸ ਨੇ 31। 31 ਡਿਵਾਈਡ ਬਾਏ 31 ਪਲੱਸ 1, ਆਪਾਂ ਫਾਰਮੂਲਾ ਕੀ ਲਗਾਉਣਾ, ਐਨ ਪਲੱਸ 1 ਡਿਵਾਈਡ ਬਾਏ 2 ਸੀਲਿੰਗ ਫੰਕਸ਼ਨ। ਸੋ 31 ਪਲੱਸ 1 32, 32 ਡਿਵਾਈਡ ਬਾਏ 2 ਦੈਟ ਇਜ਼ 16। 16 ਆਪਣੇ ਕੋਲ ਇੱਥੇ ਲੀਫ ਨੋਡਸ ਨੇ। ਨੈਕਸਟ ਹੈ ਕਿ ਫੰਕਸ਼ਨ ਆਪਣਾ ਟ੍ਰੀ ਨੂੰ ਰਿਪ੍ਰਜੈਂਟ ਕਿਵੇਂ ਕਰਨਾ ਹੈ। ਇੱਕ ਤਾਂ ਪਹਿਲੀ ਰਿਪ੍ਰਜੈਂਟੇਸ਼ਨ ਹੈ ਆਪਣੇ ਕੋਲ ਐਰੇ, ਐਰੇ ਨੂੰ ਯੂਜ਼ ਕਰਕੇ ਮੈਂ ਟ੍ਰੀ ਨੂੰ ਜਿਹੜਾ ਹੈ ਮੈਮਰੀ ਦੇ ਵਿੱਚ ਸੇਵ ਕਰ ਸਕਦਾ। ਉਸ ਦੇ ਲਈ ਕੀ ਕਰਨਾ ਪਏਗਾ ਆਪਾਂ ਨੂੰ, ਇਨ ਦਾ ਐਰੇ ਰਿਪ੍ਰਜੈਂਟੇਸ਼ਨ ਆਫ ਏ ਬਾਈਨਰੀ ਟ੍ਰੀ ਵੀ ਸਟੋਰ ਦਾ ਨੋਡਸ ਆਫ ਏ ਬਾਈਨਰੀ ਟ੍ਰੀ ਇਨ ਐਨ ਐਰੇ ਲੈਵਲ ਬਾਏ ਲੈਵਲ ਸਟਾਰਟਿੰਗ ਫਰੋਮ ਲੈਫਟ ਟੂ ਰਾਈਟ ਟਿਲ ਦਾ ਲੀਫ ਨੋਡਸ ਆਰ ਸਟੋਰਡ। ਕਹਿਣ ਦਾ ਮਤਲਬ ਕੀ ਹੈ ਕਿ ਆਪਾਂ ਨੇ ਟ੍ਰੀ ਇੱਕ ਹੈ ਐਰੇ ਦੇ ਵਿੱਚ ਸੇਵ ਕਰਨਾ, ਐਰੇ ਦੇ ਵਿੱਚ ਪਹਿਲਾਂ ਐਲੀਮੈਂਟਸ ਸੇਵ ਹੋਣਗੇ ਫਸਟ ਲੈਵਲ ਦੇ ਉੱਪਰ, ਫਸਟ ਲੈਵਲ ਵਾਲੇ ਫਿਰ ਸੇਵ ਹੋਣਗੇ ਸੈਕਿੰਡ ਲੈਵਲ ਵਾਲੇ, ਫਿਰ ਥਰਡ ਲੈਵਲ ਵਾਲੇ ਐਂਡ ਸੋ ਆਨ। ਤਾਂ ਇੱਥੇ ਆਪਾਂ ਜੇ ਗੱਲ ਕਰੀਏ ਆਪਾਂ ਨੂੰ ਇੱਕ ਫਾਰਮੂਲੇ ਦੀ ਜ਼ਰੂਰਤ ਪਏਗੀ। ਕਹਿਣ ਦਾ ਮਤਲਬ ਕੀ ਹੈ ਕਿ ਅਗਰ ਮੇਰੇ ਕੋਲ ਫਸਟ ਨੋਡ ਹੈ ਏ, ਏ ਮੇਰੀ ਪਹਿਲਾਂ ਆ ਜਾਏਗੀ, ਉਸ ਤੋਂ ਬਾਅਦ ਸੈਕਿੰਡ ਲੈਵਲ ਦੇ ਜਿਹੜੇ ਨੋਡਸ ਨੇ ਬੀ ਐਂਡ ਸੀ ਉਹਨਾਂ ਦੀ ਵਾਰੀ ਆਏਗੀ। ਬੀ ਸਟੋਰ ਹੋਏਗਾ 1 ਨੰਬਰ ਇੰਡੈਕਸ 'ਤੇ ਔਰ ਸੀ ਸਟੋਰ ਹੋਏਗਾ 2 ਨੰਬਰ ਇੰਡੈਕਸ 'ਤੇ। ਯਾਨੀ ਕਿ ਮੈਂ ਐਰੇ ਨੂੰ ਯੂਜ਼ ਕਰਕੇ ਟ੍ਰੀ ਨੂੰ ਸੇਵ ਕਰਨਾ ਹੈ। ਨੈਕਸਟ ਜਿਹੜੇ ਐਲੀਮੈਂਟਸ ਨੇ ਆਪਣੇ ਕੋਲ ਡੀ, ਓਕੇ, ਤਾਂ ਇਹ ਆਪਾਂ ਇਸ ਤਰੀਕੇ ਨਾਲ ਸਟੋਰ ਕਰਾਂਗੇ। ਮਾਈਨਸ 1 ਆਪਾਂ ਉਰੇ ਲਗਾ ਰਹੇ ਹਾਂ ਕਿ ਇਹ ਨੋਡ ਹੈ ਨਹੀਂ, ਐਗਜ਼ਿਸਟ ਨਹੀਂ ਕਰਦੀ। ਬਟ ਇੱਥੇ ਕੀ ਹੈ, ਆਪਾਂ ਐਰੇ ਦੇ ਵਿੱਚ ਇੱਕ ਜਿਹੜਾ ਇਹ ਫਾਰਮੂਲਾ ਆਪਾਂ ਯੂਜ਼ ਕਰ ਰਹੇ ਹਾਂ ਕਿ ਅਗਰ ਆਪਣੇ ਕੋਲ ਕੋਈ ਇੱਕ ਪਰਟੀਕੁਲਰ ਨੋਡ ਹੈ, ਰੂਟ ਆਪਾਂ ਸਟੋਰ ਕਰਨੀ ਹੈ 0 ਨੰਬਰ ਇੰਡੈਕਸ 'ਤੇ, ਐਰੇ ਦੀ ਜਿਹੜੀ ਟ੍ਰੀ ਦੀ ਰੂਟ ਹੈ ਉਹ ਇੱਥੇ ਆ ਜਾਏਗੀ। ਉਸ ਤੋਂ ਬਾਅਦ ਦੇ ਵਿੱਚ ਇਹਦੇ ਜਿਹੜੇ ਉਹ ਨੇ ਆਪਣੇ ਟ੍ਰੀ ਦੇ ਚਾਈਲਡ ਸਟੋਰ ਕਰਨੇ ਨੇ, ਉਹ ਆਪਾਂ ਕਰਨੇ ਨੇ 2 ਇੰਡੈਕਸਿਸ ਦੇ ਉੱਪਰ। ਇੱਥੇ ਲਿਖਿਆ 2K ਪਲੱਸ 1 ਅਤੇ ਇਸ ਦੇ ਉੱਪਰ 2K ਪਲੱਸ 2। ਅਗਰ kth ਇੰਡੈਕਸ ਦੀ ਕੋਈ ਨੋਡ ਹੈ, ਇੱਥੇ ਆਪਾਂ ਗੱਲ ਕਰਦੇ ਹਾਂ 0 ਦੀ, ਰੂਟ ਨੋਡ ਹੈ kth ਇੰਡੈਕਸ 'ਤੇ, ਯਾਨੀ ਕਿ 0 'ਤੇ, 0 ਇਜ਼ ਵੈਲਿਊ ਆਫ k, ਤਾਂ ਕੇ 0 ਇੰਡੈਕਸ ਦੇ ਜਿਹੜੇ 2 ਚਿਲਡਰਨ ਨੇ ਉਹ ਸੇਵ ਹੋਣਗੇ 2K ਪਲੱਸ 1 ਐਂਡ 2K ਪਲੱਸ 2 ਨੰਬਰ ਇੰਡੈਕਸ ਦੇ ਉੱਪਰ, ਜਿਹੜੇ ਆਪਾਂ ਕੈਲਕੂਲੇਟ ਕੀਤੇ ਹੋਏ ਨੇ ਉਰੇ। ਲੈਫਟ ਚਾਈਲਡ ਇਸ ਦਾ ਸੇਵ ਹੋਏਗਾ 1 ਨੰਬਰ ਇੰਡੈਕਸ 'ਤੇ ਔਰ ਰਾਈਟ ਚਾਈਲਡ ਸੇਵ ਹੋਏਗਾ 2 ਨੰਬਰ ਇੰਡੈਕਸ 'ਤੇ। ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਕਿ ਇੱਕ ਫਾਰਮੂਲਾ ਆਪਣੇ ਕੋਲ ਹੈ, ਅਗਰ ਮੈਂ ਟ੍ਰੀ ਦੇ ਵਿੱਚ ਟ੍ਰੀ ਨੂੰ ਮੈਂ ਐਰੇ ਦੇ ਵਿੱਚ ਸੇਵ ਕਰ ਰਿਹਾ ਤਾਂ ਉੱਥੇ ਮੈਂ ਇੱਕ ਫਾਰਮੂਲੇ ਦੇ ਨਾਲ ਆਇਡੈਂਟੀਫਾਈ ਕਰ ਸਕਦਾ ਕਿ ਰੂਟ ਨੋਡ ਦਾ ਜੇ ਮੈਨੂੰ ਇੰਡੈਕਸ ਪਤਾ ਹੈ ਤਾਂ ਮੈਂ ਉਸਦੇ ਚਾਈਲਡ ਫਾਇੰਡ ਆਊਟ ਕਰ ਸਕਦਾ ਕਿ ਕਿੱਥੇ ਨੇ, ਓਕੇ ਸੋਰੀ ਚਿਲਡਰਨ ਫਾਇੰਡ ਆਊਟ ਕਰ ਸਕਦੇ ਹਾਂ ਕਿੱਥੇ ਨੇ। ਐਂਡ ਅਗਰ ਮੇਰੇ ਕੋਲ ਕੋਈ ਨੋਡ ਦਾ ਇੰਡੈਕਸ ਪਤਾ ਹੈ ਤਾਂ ਮੈਂ ਉਸਦਾ ਪੇਰੈਂਟ ਵੀ ਲੱਭ ਸਕਦਾ ਯੂਜ਼ਿੰਗ ਦਾ ਫਾਰਮੂਲਾ, ਕਿ ਕਿਸੇ ਵੀ ਨੋਡ ਦਾ ਜੇ ਮੈਂ ਪੇਰੈਂਟ ਲੱਭਣਾ ਹੈ ਤਾਂ ਇਸ ਫਾਰਮੂਲੇ ਨਾਲ ਮੈਨੂੰ ਪਤਾ ਲੱਗ ਜਾਏਗਾ। ਸਪੋਜ਼ ਕਰੋ ਨੈਕਸਟ ਆਪਣੇ ਕੋਲ ਹੈ ਈ, ਈ ਈ ਈ ਈ ਸਟੋਰ ਹੈ ਆਪਣੇ ਕੋਲ 5 ਨੰਬਰ ਇੰਡੈਕਸ ਦੇ ਉੱਪਰ, ਤਾਂ ਈ ਦਾ ਮੈਂ ਪੇਰੈਂਟ ਫਾਇੰਡ ਆਊਟ ਕਰਨਾ ਹੈ ਤਾਂ ਮੈਂ ਸਿੰਪਲੀ ਇਸ ਫਾਰਮੂਲੇ ਦੇ ਵਿੱਚ ਪੁੱਟ ਕਰਾਂਗਾ। ਈ ਦਾ ਪੇਰੈਂਟ ਆਪਾਂ ਕੱਢਿਆ ਹੋਇਆ ਹੈ ਇੱਥੇ, ਫਲੋਰ ਫੰਕਸ਼ਨ ਆਫ 5 ਮਾਈਨਸ 1 ਡਿਵਾਈਡ ਬਾਈ 2 ਦੈਟ ਇਜ਼ 4 ਡਿਵਾਈਡ ਬਾਈ 2 2। ਸੋ ਈ ਦਾ ਪੇਰੈਂਟ ਹੈ ਜੋ ਉਹ ਮੇਰੇ ਕੋਲ 2 ਨੰਬਰ ਇੰਡੈਕਸ ਦੇ ਉੱਪਰ ਹੀ ਸੇਵ ਹੋਏਗਾ, ਦੈਟ ਇਜ਼ ਸੀ। ਈ ਦਾ ਪੇਰੈਂਟ ਹੈ ਆਪਣੇ ਕੋਲ ਸੀ, ਓਕੇ। ਸੋ ਇਹ ਦੋ ਫਾਰਮੂਲਿਆਂ ਦੇ ਨਾਲ ਆਪਾਂ
ਕੀ ਕਰ ਸਕਦੇ ਹਾਂ, ਟ੍ਰੀ ਨੂੰ ਐਰੇ ਦੇ ਵਿੱਚ ਰਿਪ੍ਰਜੈਂਟ ਕਰ ਸਕਦੇ ਹਾਂ। ਬਟ ਇੱਥੇ ਇੱਕ ਪ੍ਰੋਬਲਮ ਹੈ ਕਿ ਇਹ ਜਿਹੜੀਆਂ ਮੈਂ -1 ਵੈਲਿਊਜ਼ ਨੇ ਉਹ ਬੇਸਿਕਲੀ ਕੀ ਨੇ, ਨਲ ਐਂਟਰੀਜ਼ ਨੇ। ਮਤਲਬ ਕਿ ਸੀ ਦਾ, ਜਿਵੇਂ ਮੈਂ ਗੱਲ ਕਰਾਂ ਕਿ ਸੀ ਨੋਡ ਹੈ ਜੋ ਉਸਦੇ ਲੈਫਟ ਦੇ ਵਿੱਚ -1 ਹੈ, ਤਾਂ ਇਹਦਾ ਮਤਲਬ ਕੀ ਹੈ ਕਿ ਇਹ ਐਗਜ਼ਿਸਟ ਨਹੀਂ ਕਰਦਾ। ਸੀ ਦਾ ਜਿਹੜਾ ਰਾਈਟ ਚਾਈਲਡ ਹੈ ਉਹ ਹੈ ਨਹੀਂ। ਜਿਵੇਂ ਆਪਾਂ ਨਲ ਵੈਲਿਊ ਰਿਪ੍ਰਜੈਂਟ ਕਰਦੇ ਹਾਂ ਕਿਸੇ ਵੀ ਐਮਪਟੀ ਲਿੰਕ ਲਿਸਟ ਦੇ ਲਈ ਜਾਂ ਟ੍ਰੀ ਦੇ ਐਮਪਟੀ ਟ੍ਰੀ ਦੇ ਲਈ, ਤਾਂ ਇਹਦਾ ਮਤਲਬ ਸੀ ਦੇ ਲੈਫਟ ਐਰੇ ਦੇ ਕੇਸ ਦੇ ਵਿੱਚ ਆਪਾਂ ਇੱਕ ਨੈਗੇਟਿਵ ਇੰਡੈਕਸ ਯੂਜ਼ ਕਰਦੇ ਹਾਂ ਵੈਲਿਊ ਨੂੰ ਦਿਖਾਉਣ ਦੇ ਲਈ ਕਿ ਇਹ ਐਗਜ਼ਿਸਟ ਨਹੀਂ ਕਰਦੀ। ਸੋ ਸੀ ਦਾ ਜਿਹੜਾ ਲੈਫਟ ਚਾਈਲਡ ਹੈ ਉਹ ਐਗਜ਼ਿਸਟ ਨਹੀਂ ਕਰਦਾ। ਇਸੇ ਤਰੀਕੇ ਨਾਲ ਬੀ, ਸੋਰੀ, ਸੀ ਦਾ ਰਾਈਟ ਚਾਈਲਡ ਐਗਜ਼ਿਸਟ ਨਹੀਂ ਕਰਦਾ ਐਂਡ ਬੀ ਦਾ ਵੀ ਰਾਈਟ ਚਾਈਲਡ ਐਗਜ਼ਿਸਟ ਨਹੀਂ ਕਰਦਾ। ਓਕੇ, ਈ ਦਾ ਲੈਫਟ ਚਾਈਲਡ ਐਗਜ਼ਿਸਟ ਨਹੀਂ ਕਰਦਾ ਬਟ ਐਚ ਇਸ ਦਾ ਰਾਈਟ ਚਾਈਲਡ ਹੈ। ਬਟ ਇਸ ਰਿਪ੍ਰਜੈਂਟੇਸ਼ਨ ਦੇ ਵਿੱਚ ਪ੍ਰੋਬਲਮ ਕੀ ਹੈ ਕਿ ਜਿਹੜੇ ਚਾਈਲਡ ਐਗਜ਼ਿਸਟ ਕਰਦੇ ਨੇ ਜਾਂ ਜਿਹੜੇ ਐਗਜ਼ਿਸਟ ਨਹੀਂ ਕਰਦੇ, ਉਹਨਾਂ ਸਾਰਿਆਂ ਦੇ ਲਈ ਆਪਾਂ ਨੂੰ ਮੈਮਰੀ ਇੱਕ ਵਾਰ ਰਿਜ਼ਰਵ ਕਰਵਾਉਣੀ ਪੈਂਦੀ ਹੈ, ਕਿਉਂਕਿ ਹੋ ਸਕਦਾ ਇਨ ਫਿਊਚਰ ਦੇ ਵਿੱਚ ਉਹਨਾਂ ਜਗ੍ਹਾ ਦੇ ਉੱਪਰ ਮੈਮਰੀ ਜਿਹੜੀ ਹੈ ਅਸਾਈਨ ਕੀਤੀ ਜਾ ਸਕੇ। ਹੁਣ ਸਾਈਜ਼ ਦੀ ਗੱਲ ਆ ਗਈ ਕਿ ਇੱਕ ਟ੍ਰੀ ਨੂੰ ਸੇਵ ਕਰਨ ਦੇ ਲਈ ਆਪਾਂ ਨੂੰ ਕਿੰਨਾ ਵੱਡਾ ਐਰੇ ਲੈਣਾ ਪਏਗਾ। ਜੇ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਚਾਹੇ ਟ੍ਰੀ ਦੇ ਵਿੱਚ ਕੋਈ ਨੋਡ ਐਗਜ਼ਿਸਟ ਕਰਦੀ ਹੈ ਜਾਂ ਨਹੀਂ ਕਰਦੀ, ਉਸ ਦੇ ਲਈ ਮੈਮਰੀ ਆਪਾਂ ਨੂੰ ਰਿਜ਼ਰਵ ਕਰਵਾਉਣੀ ਪਏਗੀ ਅਗਰ ਆਪਾਂ ਨੇ ਇਹ ਟੈਕਨੀਕ ਯੂਜ਼ ਕਰਨੀ ਹੈ ਜਾਂ ਫਾਰਮੂਲਾ ਯੂਜ਼ ਕਰਨਾ ਹੈ। ਕਿਉਂਕਿ ਇਹ ਫਾਰਮੂਲਾ ਜਿਹੜਾ ਹੈ ਇਹ ਮੈਨੂੰ ਇੱਕ, ਮੰਨ ਲਓ ਈ ਹੈ, ਈ ਦਾ ਜਿਹੜਾ ਚਾਈਲਡ ਹੈ ਐਚ, ਇਸ ਦਾ ਲੈਫਟ ਰਾਈਟ ਚਾਈਲਡ ਹੈ, ਈ ਦਾ ਰਾਈਟ ਚਾਈਲਡ ਹੈ ਐਚ, ਤਾਂ ਉਸਨੂੰ ਆਪਾਂ ਕੈਲਕੂਲੇਟ ਕਰ ਸਕਦੇ ਹਾਂ 2K+2 ਦੇ ਨਾਲ, ਯਾਨੀ ਕਿ 5 × 2 ਦੈਟ ਇਜ਼ 10, 10+2 ਦੈਟ ਇਜ਼ 12। ਈ ਦਾ ਲੈਫਟ ਰਾਈਟ ਚਾਈਲਡ ਐਚ ਆਪਾਂ ਨੂੰ 12 ਨੰਬਰ ਇੰਡੈਕਸ ਦੇ ਉੱਪਰ ਮਿਲਦਾ ਹੈ। ਹੁਣ ਅਗਰ ਕੀ ਹੈ ਕਿ ਇਹ ਸਾਰੇ ਇੰਡੈਕਸਿਸ ਨੇ ਰਿਜ਼ਰਵ ਕਰ ਲਏ ਜਾਂਦੇ ਨੇ ਟ੍ਰੀ ਦੀਆਂ ਉਹਨਾਂ ਨੋਡਸ ਦੇ ਲਈ ਵੀ ਜਿਹੜੀਆਂ ਹਜੇ ਤੱਕ ਐਗਜ਼ਿਸਟ ਨਹੀਂ ਕਰਦੀਆਂ। ਸੋ ਇੱਕ ਐਚ ਹਾਈਟ ਦੇ ਟ੍ਰੀ ਨੂੰ ਸੇਵ ਕਰਨ ਦੇ ਲਈ ਆਪਾਂ ਨੂੰ ਮੈਕਸੀਮਮ ਐਚ ਹਾਈਟ ਦੇ ਕਿੰਨੇ ਨੋਡਸ ਆਪਾਂ ਹੋਲਡ ਕਰ ਸਕਦੇ ਹਾਂ ਉਹ ਕੈਲਕੂਲੇਟ ਕਰਨੇ ਪਏਗੇ। ਜਿਵੇਂ ਆਪਾਂ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਕਿ ਐਚ ਹਾਈਟ ਦੇ ਟ੍ਰੀ ਦੇ ਵਿੱਚ ਮੈਕਸੀਮਮ, ਕਿੱਥੇ ਗਿਆ, ਫਸਟ ਪ੍ਰੋਪਰਟੀ ਜਿਹੜੀ ਆਪਾਂ ਟ੍ਰੀ ਦੀ ਕੀਤੀ ਸੀਗੀ ਉਹਦੇ ਵਿੱਚ ਐਚ ਹਾਈਟ ਦੇ ਟ੍ਰੀ ਦੇ ਵਿੱਚ ਟੋਟਲ ਆਪਣੇ ਕੋਲੇ 2⁻⁶ ਮਾਈਨਸ 1 ਨੋਡਸ ਆ ਸਕਦੀਆਂ ਨੇ। ਉਸੇ ਤਰੀਕੇ ਨਾਲ ਅਗਰ ਆਪਾਂ ਨੇ ਕਿਸੇ ਐਚ ਹਾਈਟ ਦਾ ਟ੍ਰੀ ਦੇ ਲਈ ਮੈਮਰੀ ਰਿਜ਼ਰਵ ਕਰਵਾਉਣੀ ਹੈ ਤਾਂ ਐਚ ਹਾਈਟ ਦੇ ਮੈਕਸੀਮਮ ਕਿੰਨੇ ਐਲੀਮੈਂਟਸ ਬਣਦੇ ਨੇ ਉਨਿਆਂ ਦੇ ਲਈ ਆਪਾਂ ਨੂੰ ਮੈਮਰੀ ਰਿਜ਼ਰਵ ਕਰਵਾਉਣੀ ਪਏਗੀ। ਸੋ ਅਗਰ ਮੈਂ ਆਖਾਂ ਕਿ ਮੈਂ ਇਹ ਟ੍ਰੀ ਹੈ ਜਿਹੜਾ 0 1 2 3 3 ਹਾਈਟ ਦਾ ਲਿਆ ਹੈ, ਤਾਂ ਇਸ ਦੇ ਵਿੱਚ 2⁻³ ਯਾਨੀ ਕਿ 2⁴ ਦੈਟ ਇਜ਼ 16, -1 15, 15 ਐਲੀਮੈਂਟਸ ਦੀ ਮੈਮਰੀ ਮੈਨੂੰ ਰਿਜ਼ਰਵ ਕਰਵਾਉਣੀ ਪਏਗੀ ਜਿਵੇਂ ਕਿ ਇਸ ਐਗਜ਼ਾਮਪਲ ਦੇ ਵਿੱਚ ਲਿਆ ਹੋਇਆ। ਇਸ ਦੀ ਡਰਾਬੈਕ ਕੀ ਹੈ ਕਿ ਮੈਨੂੰ ਜਿਹੜੀਆਂ ਨੋਡਸ ਹਜੇ ਐਗਜ਼ਿਸਟ ਨਹੀਂ ਕਰ ਰਹੀਆਂ ਉਹਨਾਂ ਦੇ ਲਈ ਵੀ ਮੈਮਰੀ ਰਿਜ਼ਰਵ ਕਰਵਾਉਣੀ ਪਏਗੀ। ਸੈਕਿੰਡ ਹੈ ਆਪਣੇ ਕੋਲ ਲਿੰਕਡ ਰਿਪ੍ਰਜੈਂਟੇਸ਼ਨ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਇੱਕ ਜਿਹੜੀ ਨੋਡ ਹੈ ਇਸਦੇ ਬੇਸਿਕਲੀ ਕੀ ਨੇ, 3 ਪਾਰਟ ਆਪਾਂ ਕਰ ਸਕਦੇ ਹਾਂ। ਇੱਕ ਤਾਂ ਹੈ ਜਿੱਥੇ ਆਪਾਂ ਜਿਵੇਂ ਲਿੰਕ ਲਿਸਟ ਦੇ ਵਿੱਚ 2 ਪਾਰਟ ਕਰਦੇ ਸੀ, ਇੱਕ ਦੇ ਵਿੱਚ ਇਨਫੋਰਮੇਸ਼ਨ ਸੇਵ ਹੁੰਦੀ ਸੀ ਅਤੇ ਸੈਕਿੰਡ ਪਾਰਟ ਦੇ ਵਿੱਚ ਕੀ ਹੈ, ਨੈਕਸਟ ਨੋਡ ਦਾ ਐਡਰੈਸ ਹੁੰਦਾ ਸੀ। ਇਸੇ ਤਰੀਕੇ ਨਾਲ ਆਪਾਂ ਇੱਕ ਸਟਰਕਚਰਲ ਰਿਪ੍ਰਜੈਂਟੇਸ਼ਨ ਬਣਾ ਸਕਦੇ ਹਾਂ ਕਿਸੇ ਤਰੀਕੇ ਨਾਲ, ਜਿੱਥੇ ਇੱਕ ਨੋਡ ਦੇ ਬੇਸਿਕਲੀ ਕੀ ਨੇ 3 ਪਾਰਟ ਹੋਣਗੇ। ਇਨਫੋ ਪਾਰਟ ਦੇ ਵਿੱਚ ਆਪਾਂ ਉੱਥੇ ਡਾਟਾ ਸਟੋਰ ਕਰਾਂਗੇ ਅਤੇ ਰਾਈਟ ਐਂਡ ਲੈਫਟ 2 ਪੁਆਇੰਟਰ ਲੈ ਸਕਦੇ ਹਾਂ ਜਾਂ 2 ਇੰਡੈਕਸਿਸ ਲੈ ਸਕਦੇ ਹਾਂ ਜਿਹੜੇ ਕਿ ਲੈਫਟ ਚਾਈਲਡ ਔਰ ਰਾਈਟ ਚਾਈਲਡ ਨੂੰ ਪੁਆਇੰਟ ਕਰਨਗੇ। ਠੀਕ ਹੈ, ਹੁਣ ਇਸ ਨੂੰ ਆਪਾਂ ਕੀ ਹੈ ਕਿ ਅਗਰ ਲੈਫਟ ਚਾਈਲਡ ਨਹੀਂ ਹੈਗਾ ਕਿਸੇ ਨੋਡ ਦਾ, ਤਾਂ ਆਪਾਂ ਉੱਥੇ ਵੈਲਿਊ ਨਲ ਸੇਵ ਕਰ ਸਕਦੇ ਹਾਂ ਐਰੇ ਦੇ ਕੇਸ 'ਚ -1, ਅਤੇ ਜੇ ਰਾਈਟ ਚਾਈਲਡ ਨਹੀਂ ਹੈਗਾ ਤਾਂ ਆਪਾਂ ਰਾਈਟ ਇੰਡੈਕਸ ਪਾਰਟ ਦੇ ਵਿੱਚ ਨਲ ਵੈਲਿਊ ਸੇਵ ਕਰ ਸਕਦੇ ਹਾਂ ਅਤੇ ਜਾਂ -1 ਸੇਵ ਕਰ ਸਕਦੇ ਹਾਂ ਐਰੇ ਦੇ ਇੰਡੈਕਸ ਦੇ ਵਿੱਚ। ਜਿਵੇਂ ਇਹ ਟ੍ਰੀ ਆਪਾਂ ਨੇ ਬਣਾਉਣਾ ਹੈ, ਇਹ ਬਾਇਨਰੀ ਟ੍ਰੀ ਹੈ ਜਿਸ ਦੀਆਂ
मैक्सिमम नोड्स दो ने, रूट नोड है 6, इसनों आप रिप्रजेंट कर सकते हैं इस तरीके नाल। तीन पार्ट ने, हर एक नोड दे फस्ट रूट नोड है 6, 6 दे लैफ्ट इंडैक्स के है वैल्यू 9 वाली नोड, 9 का लैफ्ट है 22, बट 22 का लैफ्ट कोई नहीं है और राइट भी कोई नहीं है, सो उत्थे आपां नल वैल्यू एक क्रॉस मार्क्स नूं रिप्रजेंट किया होया नल वैल्यू नाल, सॉरी नल वैल्यू नूं रिप्रजेंट किया होया क्रॉस नाल। सो 9 दे राइट दे विच कोई भी चाइल्ड नहीं है, इसलिए इत्थे की वैल्यू आपां नल असाइन की है। इसे तरह 11, 5 एंड 8 दे नाल नल वैल्यूज़ कीतियां हुई ने जिहड़े चाइल्ड इन्हां दे नहीं हैगे। तो इस लिंक्ड रिप्रजेंटेशन आप एरे एरे की हैल्प दे नाल भी प्रैक्टिकली इंप्लीमेंट कर सकते हैं। ये विच की होएगा कि आपां तीन अलग अलग एरे लेने पैणगे, एक दे विच किसी एक पर्टिकुलर नोड का, यानी कि जे मैं आखा कि ए तीन पार्ट मिल के एक नोड नू रिप्रजेंट कर रहे हैं, ठीक है। लैफ्ट जीरो इनफो जीरो, सॉरी जीरो इंडैक्स तो नहीं ले हुए एरे, इतने वन नंबर इंडैक्स तो ले हुए ने। सो कई प्रैक्टिकल अपना एलगोरिदम बुक्स के आपू एरे ने जोड़े वो वन नंबर इंडैक्स तो भी एग्जाम्पल लिखे हुए मिल जाते हैं। तो इतने आप फस्ट नंबर इंडैक्स है जोड़ा लैफ्ट वन, वो रिप्रजेंट कर रहा है रूट नोड के लैफ्ट दे विच की है, लैफ्ट रूट नोड है अपनी ए, इनफो पार्ट दे विच वैल्यू है ए, राइट पार्ट दे विच है 3, यानी कि 3 नंबर इंडेक्स वाली जिहड़ी नोड है वो मेरी रूट नोड दे राइट दे विच है। सो 2 नंबर इंडेक्स वाली नोड ए ए वाली है, ए है ते इस दे राइट दे विच है 3 नंबर इंडेक्स वाली नोड, यानी कि सी है इस दे राइट दे विच ते बी है इस दे लैफ्ट दे विच। ओके, सो इसे तरीके नाल बी दे लैफ्ट एंड राइट दे विच कुछ नहीं है, इधर भी नल है एंड इधर भी नल है। सो ओ वैल्यू सब्सटीट्यूट की हुई है माइनस वन दे नाल। सी नोड दे लैफ्ट दे विच है डी, डी दा इंडेक्स है 4, सो सी दे लैफ्ट दे विच असाइन किया होया 4। डी सी दे राइट दे विच है ई, ई है अपने कोले 5 नंबर इंडेक्स दे उपर, इत्थे है ई। सो एक तरीके नाल इंडेक्सिस नू यूज़ करके जिहड़ी है ट्री दे जिहड़े लिंक्स ने वो मैनेज किए जाते हैं, ठीक है। इस दे विच की है आपां नू जिहड़ियां नोड्स ने वो इंडेक्सिस दे थ्रू लिंक करनी पैणगियां कि फस्ट नोड है जिहड़ी वो किहड़ी है एंड उसके लैफ्ट दे विच किहड़े इंडेक्स वाली नोड है एंड राइट दे विच किहड़े इंडेक्स वाली नोड है। तो इत्थे की है कि ये एक तीनों पार्ट मिल के एक नोड नू रिप्रजेंट करनगे, ठीक है। नैक्सट आपां करदे आं, यही सेम लिंकड रिप्रजेंटेशन आपां स्ट्रक्चर की तरह भी यूज़ कर सकते हैं। इत्थे आपां यूज़ करांगे सैल्फ रेफरेंशियल स्ट्रक्चर, जिवें एक लिंक लिस्ट दे विच सीगा आपां यूज़ करदे, उस तरीके नाल आपां इस तरीके का एक स्ट्रक्चर बना सकते हैं पॉइंटर्स की हैल्प दे नाल। ओके, तो we will use a self referential structure to store data left pointer and right pointer। ਹੁਣ ਉਰੇ ਕੀ ਹੈ ਆਪਣੇ ਕੋਲੇ left and right ਦੋ pointers ਹੋਣਗੇ ਜਿਹੜੇ ਕਿ ਇਸ nodes ਦਾ left child and right child ਦਾ address store ਕਰਨਗੇ। okay, ਤਾਂ ਆਪਾਂ ਕੀ ਕਰਨਾ ਹੈ ਬੇਸਿਕਲੀ ਇਸ ਤਰ੍ਹਾਂ ਦੀ ਰਿਪ੍ਰਜੈਂਟੇਸ਼ਨ ਦੇ ਵਿੱਚ ਡਾਇਨਾਮਿਕਲੀ ਮੈਮਰੀ ਐਲੋਕੇਸ਼ਨ ਦੇ ਨਾਲ ਜਿਵੇਂ ਜਿਵੇਂ ਨੋਡਸ ਐਡ ਕਰਨੀਆਂ ਨੇ ਕਿਸੇ ਟ੍ਰੀ ਦੇ ਵਿੱਚ ਉਵੇਂ ਉਵੇਂ ਆਪਾਂ ਮੈਲੋਕ ਫੰਕਸ਼ਨ ਜਾਂ ਸੀ ਪਲੱਸ ਪਲੱਸ ਚ ਨਿਊ ਓਪਰੇਟਰ ਦੇ ਨਾਲ ਮੈਮਰੀ ਰਿਜ਼ਰਵ ਕਰਵਾ ਕੇ ਇੱਕ ਇੱਕ ਨੋਡ ਨੂੰ ਵਿੱਚ ਲਿੰਕ ਅਪ ਕਰਦੇ ਜਾਵਾਂਗੇ। ਜਿਸ ਵੀ ਪੇਰੈਂਟ ਦੇ ਲੈਫਟ ਔਰ ਰਾਈਟ ਦੇ ਵਿੱਚ ਨਵੀਂ ਨੋਡ ਨੂੰ ਐਡ ਕਰਨਾ ਹੈ ਉਸਦੇ ਲੈਫਟ ਦੇ ਵਿੱਚ ਆਪਾਂ ਇਸ ਨੋਡ ਦਾ ਐਡਰੈਸ ਪਾ ਦਾਂਗੇ ਜਿਹੜੀ ਆਪਾਂ ਡਾਇਨਾਮਿਕਲੀ ਕ੍ਰੀਏਟ ਕਰਾਂਗੇ। ਓਕੇ, अगर किसी नोड दे इस नोड दे एक चीज़ होर है आप कह दें कि जड़िया ये नोड्स इंसर्ट होंदिया ने यह हमेशा ही लीफ लैवल दे होंदिया ने, कोई भी नवी नोड आप बाइनरी ट्री दे विच ऐड करनी है तो वह आप उत्थे ही कर वो एक लीफ नोड बनेगी नवी जाके, वो आप अंदर विच किते नहीं इंसर्ट करते। सो इस नोड का जो भी आप ऑब्जेक्ट बना के इंसर्ट करना है
या पॉइंटर दे थ्रू डायनामिकली इंसर्ट करनी है। ये लैफ्ट एंड राइट चाइल्ड पहला नल करके उत्थे वैल्यू पा के डाटा पार्ट दे विच, ते उस तो बाद आपां इनू इंसर्ट करांगे। हुण ट्री नू एक्सेस किवें करना, मान लो आपां ने ट्री नू रिप्रजेंट कर लिया, ट्री नू डिजाइन भी कर लिया, तो इसनू रिप्रजेंट किवें करना है, तो रिप्रजेंट सॉरी इसनू एक्सेस किवें करना है रिप्रजेंटेशन तो बाद, तो वो दो मैथड ने अपने को ब्रैथ फस्ट तो डैप्थ फस्ट। फस्ट ब्रैथ फस्ट जिहड़ा मैथड है ये यूज करता है लैवल ऑर्डर ट्रैवर्सिंग, मतलब कि पहला पहले लैवल का जिहड़ा है वो एक्सैस होएगा, उत्थे जिहड़ियां वैल्यूज ने जिवें ए पहला प्रिंट होएगी इस केस च, फिर नैक्सट लैवल जिहड़ा है बी एंड सी प्रिंट होएगा, फिर नैक्सट लैवल दे उपर अपने को की है बी एंड सी तो बाद च डी ई एफ एंड जी प्रिंट होंगे या एक्सेस होंगे। एक ब्रेथ फर्स्ट जिहड़ा एलगोरिदम है वो अपने एक पहला एक लैवल दे ट्री नोड्स नू प्रोसैस करता है, फिर नैक्सट लैवल दे नोड्स नू, फिर नैक्सट लैवल दे नोड्स नू, अप टू लास्ट लीफ नोड। इस नू इंप्लीमेंट करने वास्ते आपां की यूज करते हैं क्यू, क्यू डाटा स्ट्रक्चर दे थ्रू आपां जिहड़ी है ब्रेथ फर्स्ट सर्च उसनू इंप्लीमेंट करते हैं। जिवें मैं तुहानू इत्थे एक एग्जाम्पल दसा इहदी, मान लो आ ये अपने कोल एक ट्री है जिस दी रूट नोड है ए, ए दे लैफ्ट दे विच है बी, ए दे राइट दे विच है सी, सी दे लैफ्ट दे विच डी, ते राइट दे विच ई, डी दे लैफ्ट दे विच एफ, ते जी राइट दे विच। तां इस नूं अगर आपां ब्रैथ फस्ट ऑर्डर दे विच ट्रैवर्स करना है तां सब तो पहलां जीरो लैवल दे उपर किहड़ी नोड है ए प्रिंट होएगी, उस तों बाद नैक्सट फस्ट लैवल दे उपर नोट्स ने जिहड़ियां बी एंड सी वो एक्सैस होणगियां, उस तों बाद नैक्सट लैवल दे उपर अपने कोल लैवल टू दे विच डी एंड एफ जिहड़ियां ने सॉरी डी एंड ई वो प्रिंट होणगियां जां एक्सैस होणगियां, उस तों बाद एफ एंड जी जिहड़ियां कि लैवल थ्री दियां नोट्स ने उहनां नूं आपां एक्सैस करांगे। लैवल ऑर्डर जिहड़ी ट्रैवर्सिंग है इस दे विच आपां क्यू यूज़ कीते जांदे ने, क्योंकि क्यू दे नाल आपां किवें इस नूं इंप्लीमेंट करांगे, पहलां आपां लेट मी दोबारा करन दो इहनूं, पहलां आपां जदों ए नूं प्रिंट करांगे तां ए दे जिहड़े ट्री ने इहनां नूं आपां ए दे जिहड़े सॉरी नो चिल्ड्रनस ने चिल्ड्रन ने बी एंड सी इहनां नूं आपां क्यू दे विच ऐड कर लांगे, ए नूं प्रिंट कर दांगे एक्सैस कर लांगे एंड इस दे जिहड़े चिल्ड्रन ने बी एंड सी इहनां नूं आपां क्यू दे विच ऐड कर लांगे। तां क्यू हैगा एक फिफो डाटा स्ट्रक्चर, बी एंड सी क्यू दे विच इंसर्ट कीते तां पहलां बी निकलेगा, बी निकलण तों पहलां बी अपने जिहड़े लैफ्ट एंड राइट चिल्ड्रन ने उहनां नूं क्यू दे विच असाइन करेगा जिहड़े कि सी दे पिछे इंसर्ट होणगे। ओके, क्यू दे विच बी एंड सी है, बी क्यू चों बाहर निकलेगा तो अपने चिल्ड्रन नूं क्यू दे विच दुबारा तो ऐड कर देगा, तां सी तों बाद च बी दे चिल्ड्रन दी वारी होएगी, बट क्योंकि बी का चिल्ड्रन है नहीं कोई चाइल्ड सो बी प्रिंट हो जाएगा एंड सी, सी जदों एक्सैस होएगा सी अपने चिल्ड्रन नू दोनों नू डी एंड एफ नू क्यू दे विच ऐड कराएगा, पहला डी फिर ई सॉरी डी एंड ई। तो क्यू दी हेल्प दे नाल की है कि आप एक एलगोरिदम बना सकते हैं लैवल ऑर्डर नू ट्रैवर्स करन दा, उदे विच की है कि कोई नोड जदों एक्सैस हो रही है उस तों बाद वो अपने एक्सैस होने तो बाद अपने जिन्ने भी चिल्ड्रन ने लैफ्ट टू राइट क्यू दे विच रियर इंडैक्स से ऐड कर देगी। नैक्सट है अपने कोले डैप्थ फस्ट ट्रैवर्सल, इस मैथड दे विच की है कि जिहड़ियां नोड्स ने वह किसी एक पाथ नू लैके डिटेल दे विच नीचे तक जाणगियां लास्ट लैवल तक जाणगियां, तो जिहड़ा फस्ट मैथड है आपां यूज़ करते हैं वी गो फ्रॉम रूट टू द डाउन मोस्ट लैवल ऑफ द नोड दैन टू द नैक्सट नोड फॉलो सेम रूल, एक रूल डिवेलप करते हैं आपां जिवें कि अपने कोले उरे तीन पार्ट ने नोड दे लैफ्ट चाइल्ड राइट चाइल्ड ते खुद रूट नोड, तो इस फॉर्म दे विच की है आपां ये रूल जिहड़ा है वह सारिया दे उपर ही लगाना है रिकरसिवली
ਆਪਾਂ ਇਸ ਨੂੰ ਡਿਵੈਲਪ ਕਰ ਸਕਦੇ ਹਾਂ। ਡੈਪਥ ਫਸਟ ਦੇ ਤਿੰਨ ਆਪਣੇ ਕੋਲੇ ਅਲੱਗ ਅਲੱਗ ਆਰਡਰ ਨੇ ਟ੍ਰੈਵਰਸਲ ਦੇ। ਫਸਟ ਜਿਹੜਾ ਆਰਡਰ ਹੈ ਰੂਟ ਲੈਫਟ ਰਾਈਟ, ਤਾਂ ਇਹ ਜਿਹੜੀ ਡਾਇਗਰਾਮ ਬਣਾਈ ਹੋਈ ਹੈ ਇਸ ਨੂੰ ਆਪਾਂ ਰੂਟ ਲੈਫਟ ਰਾਈਟ ਆਰਡਰ ਦੇ ਵਿੱਚ ਟ੍ਰੈਵਰਸ ਕਰਾਂਗੇ ਇਸ ਟ੍ਰੀ ਨੂੰ। ਸਭ ਤੋਂ ਪਹਿਲਾਂ ਵਾਰੀ ਆਏਗੀ ਰੂਟ ਦੀ, ਰੂਟ ਐਕਸੈਸ ਹੋਏਗਾ, ਫਿਰ ਰੂਟ ਤੋਂ ਰੂਟ ਦਾ ਆਪਾਂ ਲੈਫਟ ਸਬ ਟ੍ਰੀ, ਫਿਰ ਰਾਈਟ ਸਬ ਟ੍ਰੀ। ਬਟ ਇਹ ਜਿਹੜੇ ਲੈਫਟ ਐਂਡ ਰਾਈਟ ਸਬ ਟ੍ਰੀ ਐਕਸੈਸ ਕਰਨੇ ਨੇ ਉਹਨਾਂ ਦੇ ਉੱਪਰ ਵੀ ਆਪਾਂ ਕੀ ਹੈ ਇਹੀ ਰੂਲ ਫੋਲੋ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਇੱਥੇ ਕੀ ਹੈ ਰੂਟ ਦੀ ਵਾਰੀ ਆਏਗੀ, ਰੂਟ ਪ੍ਰਿੰਟ ਹੋਇਆ ਐਕਸੈਸ ਹੋਇਆ, ਉਸ ਤੋਂ ਬਾਅਦ ਰੂਟ ਦੇ ਲੈਫਟ ਦੀ ਵਾਰੀ। ਹੁਣ ਰੂਟ ਦੇ ਲੈਫਟ ਦੇ ਵਿੱਚ ਕੀ ਹੈ ਬੀ, ਬੀ ਹੁਣ ਖੁਦ ਰੂਟ ਬਣ ਗਿਆ ਲੈਫਟ ਸਬ ਟ੍ਰੀ ਦਾ, ਓਕੇ। ਤਾਂ ਇੱਥੇ ਕੀ ਹੈ ਏ ਪ੍ਰਿੰਟ ਹੋ ਜਾਏਗਾ, ਅਤੇ ਸੀ, ਸੀ ਹੁਣ ਆਪਣੇ ਕੋਲ ਕੀ ਹੈ ਏ ਦਾ ਰੂਟ ਹੋ ਚੁੱਕਿਆ, ਏ ਦਾ ਲੈਫਟ ਹੋ ਚੁੱਕਿਆ, ਹੁਣ ਵਾਰੀ ਹੈ ਏ ਦੇ ਰਾਈਟ ਦੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਏ ਦੇ ਰਾਈਟ ਦੇ ਵਿੱਚ ਜਿਹੜਾ ਹੈ ਉਹ ਰੂਟ ਕਿਹੜੀ ਹੈ ਸੀ, ਤਾਂ ਆਰਡਰ ਆਪਾਂ ਕਿਹੜਾ ਫੋਲੋ ਕਰਨਾ ਹੈ ਰੂਟ ਲੈਫਟ ਐਂਡ ਰਾਈਟ। ਸੋ ਇਸ ਸਬ ਟ੍ਰੀ ਦੀ ਰੂਟ ਹੈ ਜਿਹੜੀ ਸੀ ਉਹ ਪ੍ਰਿੰਟ ਹੋਏਗੀ। ਉਸ ਤੋਂ ਬਾਅਦ ਆਪਾਂ ਆਵਾਂਗੇ, ਲੈਟ ਮੀ ਸੀ, ਓਕੇ ਸੀ ਆਪਾਂ ਰੂਟ ਕਰ ਲਈ, ਹੁਣ ਆਪਾਂ ਕਰਨਾ ਹੈ ਸੀ ਦਾ ਲੈਫਟ ਸਬ ਟ੍ਰੀ। ਹੁਣ ਲੈਫਟ ਸਬ ਟ੍ਰੀ ਦੇ ਵਿੱਚ ਵੀ ਆਪਾਂ ਸੇਮ ਰੂਲ ਫੋਲੋ ਕਰਨਾ ਹੈ ਰੂਟ ਲੈਫਟ ਰਾਈਟ। ਹੁਣ ਲੈਫਟ ਸਬ ਟ੍ਰੀ ਦੇ ਵਿੱਚ ਰੂਟ ਕਿਹੜੀ ਹੈ ਡੀ, ਤਾਂ ਪਹਿਲਾਂ ਜਿਹੜੀ ਨੋਡ ਪ੍ਰਿੰਟ ਹੋਏਗੀ ਉਹ ਹੋਏਗੀ ਡੀ, ਉਸ ਤੋਂ ਬਾਅਦ ਦੇ ਵਿੱਚ ਲੈਫਟ, ਫਿਰ ਰਾਈਟ, ਫਿਰ ਕਿਉਂਕਿ ਆਪਾਂ ਇਸ ਤੋਂ ਬਾਅਦ 'ਚ ਸੀ ਦਾ ਜਿਹੜਾ ਹੈ ਲੈਫਟ ਸਬ ਟ੍ਰੀ ਸਾਰਾ ਐਕਸੈਸ ਕਰ ਲਿਆ, ਰੂਟ ਪਹਿਲਾਂ ਹੀ ਹੋ ਗਈ ਸੀ, ਉਸ ਤੋਂ ਬਾਅਦ 'ਚ ਵਾਰੀ ਹੈ ਆਪਣੀ ਰਾਈਟ ਸਬ ਟ੍ਰੀ ਦੀ। ਸੋ ਲਾਸਟ ਦੇ ਉੱਪਰ ਕੀ ਹੈ ਆਪਣਾ ਆਏਗਾ ਈ, ਓਕੇ। ਇੱਕ ਵਾਰ ਫਿਰ ਆਪਾਂ ਇਸ ਡਾਇਗਰਾਮ ਨੂੰ ਸਮਝਦੇ ਹਾਂ, ਪਹਿਲਾਂ ਆਏਗੀ ਰੂਟ ਏ, ਉਸ ਤੋਂ ਬਾਅਦ 'ਚ ਲੈਫਟ ਵਾਲੀ ਲੈਫਟ ਸਬ ਟ੍ਰੀ ਦੀ ਰੂਟ ਬੀ ਦੇ, ਕਿਉਂਕਿ ਲੈਫਟ ਐਂਡ ਰਾਈਟ ਦੇ ਵਿੱਚ ਹੈ ਨਹੀਂ ਕੋਈ, ਸੋ ਆਪਾਂ ਬੈਕ ਏ ਬੀ ਐਂਡ ਸੀ ਏ ਦਾ ਹੀ ਲੈਫਟ ਰੂਟ ਹੋ ਗਿਆ, ਏ ਦਾ ਹੀ ਰਾਈਟ ਵੀ ਲੈਫਟ ਹੋ ਗਿਆ। ਸੋ ਹੁਣ ਆਵਾਂਗੇ ਆਪਾਂ ਏ ਦੇ ਰਾਈਟ ਚਾਈਲਡ ਦੇ ਉੱਪਰ ਜਿੱਥੇ ਹੈ ਸੀ, ਸੀ ਰੂਟ ਹੈ ਲੈਫਟ ਰਾਈਟ ਚਾਈਲਡ ਦੀ ਏ ਦੇ, ਤਾਂ ਇੱਥੇ ਵੀ ਆਪਾਂ ਸੇਮ ਰੂਲ ਫੋਲੋ ਕਰਾਂਗੇ ਰੂਟ ਲੈਫਟ ਰਾਈਟ, ਯਾਨੀ ਕਿ ਇੱਥੇ ਕੀ ਹੈ ਰੂਟ ਦੀ ਵਾਰੀ ਪਹਿਲਾਂ ਆਏਗੀ, ਪੇਰੈਂਟ ਦੀ ਵਾਰੀ ਪਹਿਲਾਂ ਆਏਗੀ, ਉਸ ਤੋਂ ਬਾਅਦ ਦੇ ਵਿੱਚ ਕੀ ਹੈ ਉਸਦੇ ਲੈਫਟ ਜਾਂ ਰਾਈਟ ਦੀ ਵਾਰੀ ਆਏਗੀ। ਲੈਫਟ ਐਂਡ ਰਾਈਟ ਚਾਈਲਡ ਦੇ ਵਿੱਚ ਵੀ ਆਪਾਂ ਸੇਮ ਰੂਲ ਫੋਲੋ ਕਰਨਾ ਹੈ ਕਿ ਅੱਗੇ ਲੈਫਟ ਐਂਡ ਰਾਈਟ ਤੋਂ ਪਹਿਲਾਂ ਰੂਟ ਨੂੰ ਫੋਲੋ ਕਰਨਾ ਹੈ। ਆਈ ਹੋਪ ਯੂ ਆਲ ਅੰਡਰਸਟੈਂਡ ਦਿਸ ਮੈਥਡ। ਓਕੇ, ਇਹ ਥੋੜ੍ਹੀ ਜਿਹੀ ਕੋਡਿੰਗ ਹੈ। ਕੋਡਿੰਗ ਦੇ ਵਿੱਚ ਕੀ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਾਂ ਨੇ ਜਿਹੜਾ ਟ੍ਰੀ ਬਣਾਉਣਾ ਹੈ ਉਹ ਇੱਥੇ ਆਪਾਂ ਕੀ ਯੂਜ਼ ਕੀਤਾ ਹੈ, ਇੱਕ ਸਟਰਕਚਰ ਯੂਜ਼ ਕੀਤਾ ਹੈ। ਫਸਟ ਜੋ ਹੈ ਇਸ ਲਿੰਕ ਟ੍ਰੀ ਦੀ ਇੱਕ ਨੋਡ ਨੂੰ ਯੂਜ਼ ਕਰਨ ਵਾਸਤੇ, ਔਰ ਇਹ ਸਟਰਕਚਰ ਨੂੰ ਯੂਜ਼ ਕਰਕੇ ਆਪਾਂ ਨੇ ਇੱਕ ਟ੍ਰੀ ਬਣਾਇਆ ਹੈ। ਓਕੇ, ਫਸਟ ਕਰੈਕਟਰ ਡਾਟਾ ਟਾਈਪ ਆਪਾਂ ਲਿਆ ਹੈ ਨੋਡ ਦੇ ਵਿੱਚ ਫਸਟ ਲੋਕੇਸ਼ਨ ਦੇ ਉੱਪਰ, ਕਿਉਂਕਿ ਏ ਬੀ ਸੀ ਡੀ ਈ ਐਫ ਜੀ ਵੈਲਿਊਜ਼ ਨੂੰ ਸੇਵ ਕਰਨ ਦੇ ਲਈ ਆਪਾਂ ਕਰੈਕਟਰ ਡਾਟਾ ਟਾਈਪ ਯੂਜ਼ ਕੀਤਾ ਹੈ। ਤਿੰਨ ਆਪਣੇ ਕੋਲ ਆਰਡਰ ਨੇ ਇਸਦੇ ਟਰੈਵਰਸ ਕਰਨ ਦੇ, ਇੱਕ ਆਪਾਂ ਪ੍ਰੀ ਆਰਡਰ ਪਹਿਲਾਂ ਕਰ ਲਿਆ, ਇੱਕ ਦੋ ਹੋਰ ਨੇ ਇਨ ਆਰਡਰ ਜਾਂ ਪੋਸਟ ਆਰਡਰ, ਉਹ ਆਪਾਂ ਹਜੇ ਕਰਨੇ ਨੇ। ਤਾਂ ਜਿਹੜੀ ਫਸਟ ਆਪਾਂ ਇਹ ਟ੍ਰੀ ਨੂੰ ਮੈਥ ਸਟਰਕਚਰਲ ਫਾਰਮ ਦੇ ਵਿੱਚ ਕੀ ਹੈ ਰਿਪ੍ਰਜੈਂਟ ਕਰਨਾ ਹੈ ਮੈਮਰੀ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕੀ ਲਿਆ, ਇਹ ਜਸਟ ਤਿੰਨ ਮੈਥਡ ਦੀਆਂ ਡਿਕਲੇਰੇਸ਼ਨਸ ਨੇ ਜਿਹੜੇ ਆਪਾਂ ਟ੍ਰਾਵਰਜ਼ਲ ਮੈਥਡ ਯੂਜ਼ ਕਰਨੇ ਨੇ। ਉਸ ਤੋਂ ਬਾਅਦ ਦੇ ਵਿੱਚ ਪਹਿਲਾਂ ਆਪਾਂ ਇੱਕ ਰੂਟ ਨੋਡ ਲਈ ਜਿਸ ਦੀ ਵੈਲਿਊ ਨਲ ਹੈ, 6 ਅਲੱਗ ਅਲੱਗ ਏ ਬੀ ਸੀ ਡੀ ਈ ਐਫ ਜੀ 7 ਨੋਡਸ ਕ੍ਰੀਏਟ ਕੀਤੀਆਂ ਡਾਇਨਾਮਿਕਲੀ, ਠੀਕ ਹੈ, ਜਿਨ੍ਹਾਂ ਦਾ ਨਾਮ ਰੱਖਿਆ ਆਪਾਂ ਨੇ ਨੋਡ ਏ, ਨੋਡ ਬੀ, ਨੋਡ ਸੀ, ਨੋਡ ਡੀ, ਨੋਡ ਐਫ। ਇਹ ਵੇਰੀਏਬਲਸ ਆਪਾਂ ਪੁਆਇੰਟਰਸ ਕ੍ਰੀਏਟ ਕੀਤੇ ਨੇ ਔਰ ਉਹਨਾਂ ਦੇ ਵਿੱਚ ਆਪਾਂ ਡਾਇਨਾਮਿਕਲੀ ਮੈਮਰੀ ਐਲੋਕੇਟ ਕੀਤੀ ਹੈ ਅਲੱਗ ਅਲੱਗ ਤਰ੍ਹਾਂ ਦੇ ਦੀਆਂ ਜਿਹੜੀਆਂ ਨੋਡਸ ਨੇ ਉਹਨਾਂ ਦੇ ਲਈ।
ਤਾਂ ਇਹਨਾਂ ਨੂੰ ਹੁਣ ਨੈਕਸਟ ਕੰਮ ਹੈ ਇਹਨਾਂ ਨੂੰ ਆਪਸ ਦੇ ਵਿੱਚ ਲਿੰਕਅਪ ਕਰਨਾ। ਏ ਦੇ ਲੈਫਟ ਦੇ ਵਿੱਚ ਬੀ ਹੈ, ਠੀਕ ਹੈ। ਤਾਂ ਪਹਿਲਾਂ ਕੰਮ ਆਪਾਂ ਇੱਧਰ ਕੀ ਕੀਤਾ ਹੈ, ਇਹਨਾਂ ਸਾਰੀਆਂ ਨੋਟਸ ਤੇ ਨੂੰ ਡਾਟਾ ਪਾਇਆ ਹੈ। ਏ ਦੇ ਡਾਟਾ ਪਾਰਟ ਦੇ ਵਿੱਚ ਵੈਲਿਊ ਹੈ ਏ, ਕਰੈਕਟਰ ਏ। ਏ ਦੇ ਲੈਫਟ ਦੇ ਵਿੱਚ ਕਿਹੜੀ ਨੋਡ ਹੈ, ਏ ਦੇ ਡਾਟਾ ਪਾਰਟ ਦੇ ਵਿੱਚ ਹੈ ਏ, ਏ ਦੇ ਲੈਫਟ ਦੇ ਵਿੱਚ ਹੈ ਨੋਡ ਬੀ, ਜਿਹੜੀ ਕਿ ਆਪਾਂ ਨੀਚੇ ਕ੍ਰੀਏਟ ਕਰਾਂਗੇ ਬੀ ਵਾਲੀ। ਅਤੇ ਏ ਦੇ ਨੋਡ ਏ ਦੇ ਰਾਈਟ ਦੇ ਵਿੱਚ ਹੈ ਨੋਡ ਸੀ। ਓਕੇ, ਇਸ ਤਰੀਕੇ ਨਾਲ ਆਪਾਂ ਏ ਦੇ ਲੈਫਟ ਐਂਡ ਰਾਈਟ ਨੋਡਸ ਨੂੰ ਫਿੱਲ ਕੀਤਾ ਹੈ ਅਲੱਗ ਅਲੱਗ ਨੋਡਸ ਦੇ ਨਾਲ। ਨੈਕਸਟ ਇਸੇ ਤਰੀਕੇ ਨਾਲ ਆਪਾਂ ਨੇ ਕੀ ਕੀਤਾ ਹੈ, ਜਿਹੜੀ ਬੀ ਨੋਡ ਹੈ, ਬੀ ਨੋਡ ਦੇ ਲੈਫਟ ਐਂਡ ਰਾਈਟ ਦੇ ਵਿੱਚ ਕੁਛ ਨਹੀਂ ਹੈ, ਡਾਟਾ ਉਸਦਾ ਆਪਾਂ ਪਾ ਦਿੱਤਾ ਹੈ ਬੀ। ਲੈਫਟ ਦੇ ਵਿੱਚ ਨੱਲ ਹੈ ਉਸਦੇ, ਅਤੇ ਰਾਈਟ ਦੇ ਵਿੱਚ ਵੀ ਨੱਲ ਵੈਲਿਊ ਹੈ, ਯਾਨੀ ਕਿ ਬੀ ਦੇ ਲੈਫਟ ਐਂਡ ਰਾਈਟ ਐਗਜ਼ਿਸਟ ਨਹੀਂ ਕਰਦੇ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਆਪਾਂ ਸੀ, ਸੀ ਨੋਡ ਸੀ ਨੂੰ ਆਪਾਂ ਸੇਵ ਕੀਤਾ, ਨੋਡ ਸੀ ਐਰੋ ਡਾਟਾ ਦੇ ਵਿੱਚ ਵੈਲਿਊ ਹੈ ਸੀ, ਸੀ ਦੇ ਲੈਫਟ ਦੇ ਵਿੱਚ ਹੈ ਨੋਡ ਡੀ ਅਤੇ ਰਾਈਟ ਦੇ ਵਿੱਚ ਹੈ ਨੋਡ ਈ। ਇਹ ਤਿੰਨੋਂ ਅਸਾਈਨਮੈਂਟਸ ਆਪਾਂ ਕੀਤੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਡੀ ਦੇ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਨੋਡਸ ਨੂੰ ਆਪਸ ਦੇ ਵਿੱਚ ਲਿੰਕ ਕੀਤਾ ਹੈ। ਐਫ ਜੀ ਐਂਡ ਈ ਦੇ ਲੈਫਟ ਐਂਡ ਰਾਈਟ ਦੇ ਵਿੱਚ ਕੋਈ ਨੋਡ ਨਹੀਂ ਹੈ, ਸੋ ਇਹ ਲਾਸਟ ਥ੍ਰੀ ਲਾਈਨਸ ਨੇ ਜਿਹੜੀਆਂ ਉਹ ਇਹਨਾਂ ਨੂੰ ਨੱਲ ਵੈਲਿਊ ਨਾਲ ਇਨੀਸ਼ਲਾਈਜ਼ ਕਰਦੀਆਂ ਨੇ ਕਿ ਲੈਫਟ ਐਂਡ ਰਾਈਟ ਇਹਨਾਂ ਦੇ ਨੱਲ ਨੇ, ਬਟ ਜਿਹੜੀ ਡਾਟਾ ਪਾਰਟ ਦੇ ਵਿੱਚ ਵੈਲਿਊ ਹੈ ਉਹ ਹੈ ਐਫ ਜੀ ਐਂਡ ਈ ਕੋਰਸਪੋਂਡਿੰਗ ਟੂ ਦੇਅਰ ਨੇਮ। ਉਸ ਤੋਂ ਬਾਅਦ ਦੇ ਵਿੱਚ ਇਹ ਟ੍ਰੀ ਆਪਣਾ ਬਣ ਗਿਆ, ਲਿੰਕ ਕਰਕੇ ਇਹਨਾਂ ਸਾਰੀਆਂ ਨੋਡਸ ਨੂੰ ਆਪਸ ਦੇ ਵਿੱਚ ਆਪਾਂ ਨੇ ਇੱਕ ਟ੍ਰੀ ਬਣਾ ਲਿਆ। ਹੁਣ ਇਸ ਟ੍ਰੀ ਨੂੰ ਆਪਾਂ ਨੇ ਐਕਸੈਸ ਕਰਨਾ ਹੈ ਪ੍ਰੀ ਆਰਡਰ ਦੇ ਵਿੱਚ। ਫਸਟ ਆਪਾਂ ਜਿਹੜਾ ਪ੍ਰੀ ਆਰਡਰ ਸਟੱਡੀ ਕਰਕੇ ਆਏ ਹਾਂ ਕਿ ਰੂਟ ਪਹਿਲਾਂ ਪ੍ਰਿੰਟ ਹੋਏਗੀ, ਫਿਰ ਉਸ ਤੋਂ ਬਾਅਦ 'ਚ ਉਸਦਾ ਲੈਫਟ, ਫਿਰ ਉਸ ਤੋਂ ਬਾਅਦ 'ਚ ਉਸਦਾ ਰਾਈਟ। ਇਹਦਾ ਆਰਡਰ ਹੈ ਜਿਹੜਾ ਉਹ ਰੂਟ ਲੈਫਟ ਰਾਈਟ ਹੈ। ਸੋ ਇੱਥੇ ਆਪਾਂ ਨੇ ਇਹ ਇੱਕ ਫੰਕਸ਼ਨ ਡਿਵੈਲਪ ਕੀਤਾ ਹੈ, ਇਹ ਫੰਕਸ਼ਨ ਰਿਕਰਸਿਵ ਫੰਕਸ਼ਨ ਹੈ, ਜਿਹੜਾ ਕਿ ਫਸਟ ਸਟੇਟਮੈਂਟ ਕੀ ਹੈ ਕਿ ਅਗਰ ਟ੍ਰੀ ਐਮਪਟੀ ਨਹੀਂ ਹੈਗਾ, ਨੱਲ ਨਹੀਂ ਹੈਗੀ ਵੈਲਿਊ। ਅੱਛਾ, ਇੱਥੇ ਆਪਾਂ ਨੇ ਟ੍ਰੀ ਦੀ ਜਿਹੜੀ ਰੂਟ ਨੋਡ ਹੈ ਉਹ ਕਿਹੜੀ ਬਣਾਈ ਹੈ, ਏ ਨੋਡ। ਏ ਨੋਡ ਨੂੰ ਟ੍ਰੀ ਪੁਆਇੰਟਰ ਆਪਾਂ ਇੱਥੇ ਕ੍ਰੀਏਟ ਕੀਤਾ ਸੀ, ਉਸ ਤੋਂ ਬਾਅਦ 'ਚ ਇੱਥੇ ਇਹਨੂੰ ਰੂਟ ਨੋਡ ਦਾ ਐਡਰੈਸ ਜਿਹੜਾ ਹੈ ਉਹ ਟੀ ਪੁਆਇੰਟਰ ਨੂੰ ਅਸਾਈਨ ਕੀਤਾ ਹੈ। ਉਰੇ ਆਪਾਂ ਕੀ ਕਰ ਰਹੇ ਹਾਂ ਕਿ ਸਭ ਤੋਂ ਪਹਿਲਾਂ, ਕਿਉਂਕਿ ਇੱਥੇ ਕਾਲ ਬਾਏ ਐਡਰੈਸ ਕੀਤਾ ਹੈ, ਸੋਰੀ, ਕਾਲ ਬਾਏ ਵੈਲਿਊ ਪੁਆਇੰਟਰ ਨੂੰ ਆਪਾਂ ਪਾਸ ਕੀਤਾ ਹੈ ਫੰਕਸ਼ਨ ਦੇ ਵਿੱਚ ਰੂਟ ਨੋਡ ਦਾ ਐਡਰੈਸ ਪਾਸ ਕਰਕੇ। ਉਸ ਤੋਂ ਬਾਅਦ ਉਹ ਰੂਟ ਨੋਡ ਦਾ ਐਡਰੈਸ ਇੱਧਰ ਕਾਪੀ ਹੋ ਗਿਆ ਸਮਾਲ ਟੀ ਦੇ ਵਿੱਚ, ਠੀਕ ਹੈ। ਹੁਣ ਉਹ ਅਗਰ ਨੱਲ ਨਹੀਂ ਹੈ, ਜਿੰਨਾ ਚਿਰ ਉਹ ਨੱਲ ਨਹੀਂ ਆਉਂਦਾ, ਜਾਂ ਆਪਾਂ ਨੇ ਕੀ ਕਰਿਆ, ਪਹਿਲਾਂ ਤਾਂ ਡਾਟਾ ਪ੍ਰਿੰਟ ਕੀਤਾ ਹੈ, ਯਾਨੀ ਕਿ ਵੈਰੀ ਫਸਟ ਟਾਈਮ ਜਦੋਂ ਇਹ ਕਾਲ ਹੋਇਆ ਤਾਂ ਇਹ ਟੀ ਡਾਟਾ ਪ੍ਰਿੰਟ ਕਰੇਗਾ, ਯਾਨੀ ਕਿ ਫਸਟ ਰੂਟ ਨੋਡ ਦਾ। ਉਸ ਤੋਂ ਬਾਅਦ 'ਚ ਸੇਮ ਫੰਕਸ਼ਨ ਨੂੰ ਰਿਕਰਸਿਵਲੀ ਕਾਲ ਕੀਤਾ ਹੈ ਵਿਦ ਐਜ ਏ ਰੂਟ ਨੋਡ ਟੀ ਲੈਫਟ। ਉਰੇ ਹੁਣ ਸਮਝਣ ਵਾਲਾ ਥੋੜ੍ਹਾ ਜਿਹਾ ਕਿ ਸੇਮ ਮਕੈਨਿਜ਼ਮ ਜਿਹੜਾ ਇਹ ਫੋਲੋ ਕਰ ਰਿਹਾ ਹੈ ਫੰਕਸ਼ਨ, ਇਹ ਪਹਿਲਾਂ ਤਾਂ ਆਪਾਂ ਰੂਟ ਨੋਡ ਦਾ ਡਾਟਾ ਪ੍ਰਿੰਟ ਕੀਤਾ, ਉਸ ਤੋਂ ਬਾਅਦ 'ਚ ਰੂਟ ਨੋਡ ਦੇ ਲੈਫਟ ਦੇ ਲਈ ਸੇਮ ਫੰਕਸ਼ਨ ਨੂੰ ਆਪਾਂ ਨੇ ਉਰੇ ਕਾਲ ਕੀਤਾ ਹੈ, ਠੀਕ ਹੈ। ਜਿੰਨਾ ਚਿਰ ਲੈਫਟ ਦੇ ਲਈ ਇਹ ਪ੍ਰੋਸੈਸ ਕਰੇਗਾ, ਉਸ ਤੋਂ ਬਾਅਦ 'ਚ ਆਪਾਂ ਵਾਰੀ ਆਏਗੀ ਰਾਈਟ ਦੀ। ਰਿਕਰਸਿਵਲੀ ਇਹ ਫੰਕਸ਼ਨ ਆਪਣੇ ਟ੍ਰੀ ਨੂੰ, ਰੂਟ ਨੂੰ ਔਰ ਸਬ ਟ੍ਰੀ, ਲੈਫਟ ਸਬ ਟ੍ਰੀ ਨੂੰ ਪ੍ਰੋਸੈਸ ਕਰੇਗਾ, ਫਿਰ ਰਾਈਟ ਸਬ ਟ੍ਰੀ ਨੂੰ ਪ੍ਰੋਸੈਸ ਕਰੇਗਾ, ਤਾਂ ਲੈਫਟ ਸਬ ਟ੍ਰੀ ਦੇ ਲਈ ਵੀ, ਫਿਰ ਅੱਗੇ ਫਰਦਰ ਜਿੰਨੇ ਵੀ ਸਬ ਟ੍ਰੀਜ਼ ਅੱਗੇ ਨੈਕਸਟ ਲੈਵਲਸ ਦੇ ਉੱਪਰ ਨਿਕਲਦੇ ਜਾਣਗੇ ਉਹਨਾਂ ਨੂੰ ਇਹ ਪ੍ਰੋਸੈਸ ਕਰਦਾ ਜਾਏਗਾ। ਆਰਡਰ ਸੇਮ ਰੱਖੇਗਾ ਕਿਉਂਕਿ ਇਹ ਰਿਕਰਸਿਵਲੀ ਸੇਮ ਫੰਕਸ਼ਨ ਨੂੰ ਹੀ ਕਾਲ ਕਰ ਰਹੇ ਹਾਂ ਆਪਾਂ, ਬਟ ਵਿਦ ਡਿਫਰੈਂਟ ਵੈਲਿਊ। ਪਹਿਲਾਂ ਮੈਂ ਉਸਨੂੰ ਇਸ ਦੇ ਲਈ ਕਾਲ ਕੀਤਾ, ਫਿਰ ਇਸ ਦੇ ਲਈ, ਇਸ ਸੀ ਦੇ ਲਈ ਅੱਗੇ ਤੋਂ, ਸੀ ਦਾ ਡਾਟਾ ਪ੍ਰਿੰਟ ਹੋਣ ਤੋਂ ਬਾਅਦ ਉਹਨੇ ਡੀ ਦੇ ਲਈ ਕਾਲ ਕੀਤਾ, ਡੀ ਦਾ ਪ੍ਰਿੰਟ ਹੋਣ ਦੇ ਬਾਅਦ 'ਚ ਡਾਟਾ ਐਫ ਦੇ ਲਈ ਕਾਲ ਕੀਤਾ, ਫਿਰ ਐਫ ਤੋਂ ਬਾਅਦ 'ਚ ਰਾਈਟ ਦੀ ਵਾਰੀ ਆਈ, ਫਿਰ ਸੀ ਡੀ ਦੇ ਈ ਦੇ ਈ ਦੀ ਵਾਰੀ ਆਈ। ਸੋ ਰਿਕਰਸਿਵਲੀ ਇਸ ਫੰਕਸ਼ਨ ਨੂੰ ਆਪਾਂ
ਬੜੇ ਹੀ ਈਜ਼ੀਲੀ ਤਰੀਕੇ ਨਾਲ ਸਮਝ ਕੇ ਬਣਾ ਸਕਦੇ ਹਾਂ ਅਗਰ ਆਪਾਂ ਇਸ ਨੂੰ ਕਿਸੇ ਵੀ ਡੈਪਥ ਆਰਡਰ ਦੇ ਵਿੱਚ ਪ੍ਰੋਸੈਸ ਕਰਨਾ ਹੈ। ਠੀਕ ਹੈ, ਨੈਕਸਟ ਆਰਡਰ ਜਿਹੜਾ ਹੈ ਆਪਣੇ ਕੋਲ ਉਹ ਹੈ ਇਨ ਆਰਡਰ। ਇਨ ਆਰਡਰ ਦੇ ਵਿੱਚ ਜਿਹੜਾ ਆਪਾਂ ਫੋਲੋ ਕਰਨੀ ਹੈ ਸੀਕੁਐਂਸ ਉਹ ਹੈ ਲੈਫਟ ਰੂਟ ਐਂਡ ਰਾਈਟ। ਪਹਿਲਾਂ ਲੈਫਟ ਸਬਟਰੀ ਚੱਲੇਗਾ, ਫਿਰ ਰੂਟ ਦੀ ਵਾਰੀ ਆਏਗੀ, ਫਿਰ ਰਾਈਟ ਦੀ ਵਾਰੀ ਆਏਗੀ। ਹੋ ਸਕਦਾ ਪਿਛਲਾ ਜਿਹੜਾ ਆਰਡਰ ਆਪਾਂ ਪੜ੍ਹਿਆ ਹੈ ਪ੍ਰੀ ਆਰਡਰ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਸਮਝ ਆਇਆ ਹੋਵੇ, ਬਟ ਆਹ ਆਰਡਰ ਜਿਹੜਾ ਆਪਾਂ ਪੜ੍ਹਾਂਗੇ ਇਸ ਦੇ ਵਿੱਚ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਆਰਡਰ ਨੂੰ ਫੋਲੋ ਕਿਵੇਂ ਕਰਨਾ ਹੈ। ਤਾਂ ਪਹਿਲੀ ਚੀਜ਼ ਕੀ ਹੈ ਕਿ ਆਰਡਰ ਯਾਦ ਰੱਖੋ ਕਿਹੜਾ ਹੈ, ਲੈਫਟ ਰੂਟ ਰਾਈਟ। ਇਨ ਆਰਡਰ ਦਾ ਮਤਲਬ ਕੀ ਹੈ ਕਿ ਰੂਟ ਵਿਚਾਲੇ ਆਏਗੀ, ਪਹਿਲਾਂ ਲੈਫਟ ਟ੍ਰੀ ਸਬ ਟ੍ਰੀ, ਫਿਰ ਰੂਟ, ਫਿਰ ਰਾਈਟ ਸਬ ਟ੍ਰੀ ਦੀ ਵਾਰੀ ਆਏਗੀ। ਤਾਂ ਇਹ ਆਰਡਰ ਜਿਹੜਾ ਹੈ ਆਪਾਂ ਹਰ ਇੱਕ ਨੋਡ ਦੇ ਲਈ ਫੋਲੋ ਕਰਨਾ ਹੈ, ਇਕੱਲਾ ਰੂਟ ਨੋਡ ਹੀ ਨਹੀਂ ਸਾਰੀਆਂ ਹੀ ਨੋਡਸ ਦੇ ਲਈ। ਤਾਂ ਰੂਟ ਨੂੰ ਐਕਸੈਸ ਕਰਨ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਉਸਦਾ ਲੈਫਟ ਪ੍ਰੋਸੈਸ ਕਰਨਾ, ਫਿਰ ਰੂਟ ਦੀ ਵਾਰੀ ਆਏਗੀ, ਫਿਰ ਰਾਈਟ ਦੀ ਵਾਰੀ ਹੈਗੀ। ਚਲੋ ਇਸ ਨੂੰ ਚਲਾ ਕੇ ਦੇਖਦੇ ਹਾਂ। ਹੁਣ ਫਸਟ ਨੋਡ ਹੈ ਏ, ਬਟ ਏ ਕੀ ਹੈ, ਰੂਟ। ਏ ਨੂੰ ਪ੍ਰਿੰਟ ਕਰਨ ਤੋਂ ਪਹਿਲਾਂ ਜਾਂ ਐਕਸੈਸ ਕਰਨ ਤੋਂ ਪਹਿਲਾਂ ਇਹ ਕੀ ਪ੍ਰਿੰਟ ਕਰੇਗਾ, ਏ ਦਾ ਲੈਫਟ ਚਾਈਲਡ। ਹੁਣ ਲੈਫਟ ਬੀ ਆ ਗਈ, ਬੀ ਦੇ ਲਈ ਵੀ ਸੇਮ ਰੂਲ ਫੋਲੋ ਹੋਏਗਾ, ਲੈਫਟ ਰੂਟ ਰਾਈਟ। ਪਰ ਬੀ ਦਾ ਕਿਉਂਕਿ ਲੈਫਟ ਚਾਈਲਡ ਨਹੀਂ ਹੈ, ਫਿਰ ਦੂਸਰੇ ਨੰਬਰ 'ਤੇ ਵਾਰੀ ਆ ਜਾਏਗੀ ਰੂਟ ਦੀ। ਤਾਂ ਇਸ ਸਬ ਟ੍ਰੀ ਦੀ ਜਿਹੜਾ ਕਿ ਜਿਸ ਦੀ ਰੂਟ ਬੀ ਹੈ, ਇਸ ਦੀ ਰੂਟ ਕਿਹੜੀ ਹੈ, ਬੀ। ਸੋ ਵਾਰੀ ਦੀ ਹੈ ਜਿਹੜੀ ਬੀ ਦੀ, ਬੀ ਪ੍ਰਿੰਟ ਹੋ ਜਾਏਗਾ। ਬੀ ਤੋਂ ਬਾਅਦ ਕਿਉਂਕਿ ਇਸਦਾ ਰਾਈਟ ਸਬ ਟ੍ਰੀ ਵੀ ਨਹੀਂ ਹੈਗਾ, ਇਹ ਦੁਬਾਰਾ ਕਿੱਥੇ ਜਾਏਗਾ, ਏ 'ਤੇ, ਕਿਉਂਕਿ ਏ ਦਾ ਕੰਪਲੀਟ ਲੈਫਟ ਹੋ ਚੁੱਕਿਆ ਹੈ, ਦੂਸਰੇ ਨੰਬਰ 'ਤੇ ਵਾਰੀ ਹੈ ਏ ਦੀ ਰੂਟ ਦੀ। ਓਕੇ, ਸੋ ਇਸਦਾ ਲੈਫਟ ਸਬ ਟ੍ਰੀ ਹੋ ਚੁੱਕਿਆ ਹੈ ਏ ਦਾ, ਹੁਣ ਵਾਰੀ ਹੈ ਰੂਟ ਦੀ, ਰੂਟ ਪ੍ਰਿੰਟ ਹੋਏਗਾ, ਫਿਰ ਵਾਰੀ ਹੈ ਏ ਦੇ ਰਾਈਟ ਸਬ ਟ੍ਰੀ ਦੀ। ਤਾਂ ਏ ਦੇ ਰਾਈਟ ਸਬ ਟ੍ਰੀ ਦੇ ਵਿੱਚ ਹੈ ਸੀ, ਤਾਂ ਸੀ ਦੇ ਲਈ ਵੀ ਆਪਾਂ ਸੇਮ ਰੂਲ ਫੋਲੋ ਕਰਾਂਗੇ, ਲੈਫਟ ਰੂਟ ਰਾਈਟ। ਸੀ ਨੂੰ ਪ੍ਰਿੰਟ ਹੋਣ ਦੇ ਲਈ ਪਹਿਲਾਂ ਇਹ ਜਾਏਗਾ ਸੀ ਦੇ ਲੈਫਟ ਸਬ ਟ੍ਰੀ ਦੇ ਵਿੱਚ। ਓਕੇ, ਤਾਂ ਲੈਫਟ ਰੂਟ ਰਾਈਟ ਫੋਲੋ ਕਰਨਾ ਹੈ। ਤਾਂ ਸੀ ਦੇ ਲੈਫਟ ਦੇ ਵਿੱਚ ਜਦੋਂ ਆਇਆ ਡੀ, ਡੀ ਦੇ ਵਿੱਚ ਫਿਰ ਅੱਗੇ ਲੈਫਟ ਹੈ, ਤਾਂ ਡੀ ਦਾ ਲੈਫਟ ਸਬ ਟ੍ਰੀ ਪਹਿਲਾਂ ਪ੍ਰੋਸੈਸ ਹੋਏਗਾ ਡੀ ਤੋਂ ਪਹਿਲਾਂ। ਸੋ ਇੱਥੇ ਐਫ, ਐਫ ਦੇ ਵਿੱਚ ਫਿਰ ਲੈਫਟ ਰੂਟ ਰਾਈਟ, ਬਟ ਐਫ ਦਾ ਕਿਉਂਕਿ ਲੈਫਟ ਨਹੀਂ ਹੈ, ਸੋ ਐਫ ਦੀ ਜਿਹੜੀ ਰੂਟ ਦੀ ਵਾਰੀ ਆਏਗੀ ਐਫ ਦੀ, ਫਿਰ ਐਫ ਦਾ ਕਿਉਂਕਿ ਰਾਈਟ ਵੀ ਨਹੀਂ ਹੈ, ਤਾਂ ਜਿਹੜਾ ਡੀ ਹੈ ਡੀ ਦਾ ਲੈਫਟ ਹੋ ਚੁੱਕਿਆ ਹੈ, ਹੁਣ ਵਾਰੀ ਹੈ ਰੂਟ ਦੀ, ਤਾਂ ਇੱਥੇ ਰੂਟ ਪ੍ਰਿੰਟ ਹੋ ਜਾਏਗੀ, ਅਤੇ ਉਸ ਤੋਂ ਬਾਅਦ 'ਚ ਵਾਰੀ ਹੈ ਡੀ ਵਾਲੇ ਦੇ ਰਾਈਟ ਸਬ ਟ੍ਰੀ ਦੀ। ਰਾਈਟ ਸਬ ਟ੍ਰੀ ਜੀ ਦੇ ਵਿੱਚ ਵੀ ਲੈਫਟ ਰੂਟ ਲੈਫਟ ਹੈ ਨਹੀਂ ਅੱਗੇ, ਇਸ ਲਈ ਉਹ ਖੁਦ ਪ੍ਰਿੰਟ ਹੋ ਜਾਏਗੀ। ਤਾਂ ਹੁਣ ਇੱਥੇ ਕੀ ਹੈ, ਆਪਾਂ ਜਿਹੜੀ ਸੀ ਵਾਲੀ ਨੋਡ ਹੈ ਇਸਦਾ ਲੈਫਟ ਸਬ ਟ੍ਰੀ ਸਾਰਾ ਐਕਸੈਸ ਕਰ ਲਿਆ, ਉਸ ਤੋਂ ਬਾਅਦ 'ਚ ਵਾਰੀ ਹੁੰਦੀ ਹੈ ਰੂਟ ਦੀ। ਆਰਡਰ ਨਹੀਂ ਆਪਾਂ ਭੁੱਲਣਾ ਕਿ ਲੈਫਟ ਰੂਟ ਰਾਈਟ ਆਰਡਰ ਦੇ ਵਿੱਚ ਹੀ ਇਹਨਾਂ ਨੂੰ ਐਕਸੈਸ ਕਰਨਾ। ਤਾਂ ਲੈਫਟ ਸਬ ਟ੍ਰੀ ਹੋ ਚੁੱਕਿਆ ਹੈ, ਉਸ ਤੋਂ ਬਾਅਦ 'ਚ ਵਾਰੀ ਹੈ ਰੂਟ ਦੀ, ਐਂਡ ਆਫਟਰ ਰੂਟ ਵੀ ਵਿਲ ਪ੍ਰੋਸੀਡ ਟੂ ਰਾਈਟ ਸਬ ਟ੍ਰੀ ਆਫ ਦਿਸ। ਓਕੇ, ਆਈ ਹੋਪ ਯੂ ਆਲ ਅੰਡਰਸਟੈਂਡ ਦਿਸ। ਸਿਰਫ ਆਰਡਰ ਹੀ ਆਪਾਂ ਨੇ ਜ਼ਰੂਰ ਫੋਲੋ ਕਰਨਾ ਹੈ ਹਰ ਇੱਕ ਨੋਡ ਦੇ ਲਈ। ਇੱਕ ਵਾਰੀ ਹੋਰ ਇਹਨੇ ਚਲਾ ਕੇ ਦੇਖਦੇ ਹਾਂ। ਤਾਂ ਫਸਟ ਟਾਈਮ ਲੈਫਟ, ਲੈਫਟ ਤੋਂ ਬਾਅਦ ਵਾਰੀ ਹੈ ਰੂਟ ਦੀ, ਰੂਟ ਤੋਂ ਬਾਅਦ ਵਾਰੀ ਹੈ ਰਾਈਟ ਦੀ, ਕਿਉਂਕਿ ਰਾਈਟ ਦੇ ਲਈ ਫਿਰ ਲੈਫਟ ਵੱਲ ਆਏਗਾ, ਲੈਫਟ ਦਾ ਫਿਰ ਅੱਗੇ ਲੈਫਟ ਹੈ, ਇਸ ਲਈ ਉਹਦੇ ਵੱਲ ਆਏਗਾ। ਫਿਰ ਇੱਥੇ ਲੈਫਟ ਹੋ ਗਿਆ, ਰੂਟ ਹੋ ਗਿਆ, ਰੂਟ ਤੋਂ ਬਾਅਦ ਰਾਈਟ ਵੱਲ ਆਇਆ, ਤਾਂ ਰਾਈਟ ਤੋਂ ਬਾਅਦ 'ਚ ਇਹਦਾ ਰੂਟ ਸੀ ਦਾ ਲੈਫਟ ਹੋ ਚੁੱਕਿਆ ਸੀ ਸਾਰਾ ਸਬ ਟ੍ਰੀ, ਤਾਂ ਰੂਟ ਦੀ ਵਾਰੀ ਆਈ, ਉਸ ਤੋਂ ਬਾਅਦ 'ਚ ਵਾਰੀ ਆਈ ਰਾਈਟ ਟ੍ਰੀ ਦੀ। ਓਕੇ, ਤਾਂ ਇਹ ਸਾਰੀਆਂ ਹੀ ਨੋਡਸ ਨੂੰ ਆਪਾਂ ਨੇ ਸੇਮ ਆਰਡਰ ਦੇ ਵਿੱਚ ਹੀ ਪ੍ਰੋਸੈਸ ਕਰਨਾ ਹੈ। ਹੁਣ ਇੱਥੇ ਲਿਖਿਆ ਕੀ ਹੋਇਆ, ਦਾ ਰੂਟ ਨੋਡ ਵਿਲ ਬੀ ਪ੍ਰੋਸੈਸਡ ਆਫਟਰ ਪ੍ਰੋਸੈਸਿੰਗ ਆਫ ਲੈਫਟ ਸਬ ਟ੍ਰੀ ਇਨ ਸੇਮ ਆਰਡਰ ਵਿਚ ਫਰਦਰ ਇਜ਼ ਅਪਲਾਈਡ ਟੂ ਐਵਰੀ ਲੈਫਟ ਸਬ ਟ੍ਰੀ ਇਨ ਨੈਕਸਟ ਲੈਵਲ। ਇੱਕ ਰੂਟ ਨੋਡ ਨੂੰ ਪ੍ਰੋਸੈਸ ਕਰਨ ਦੇ ਲਈ ਉਸਦਾ ਪਹਿਲਾਂ ਰਾਈਟ ਸਬ ਟ੍ਰੀ ਪ੍ਰੋਸੈਸ ਹੋਣਾ ਜ਼ਰੂਰੀ ਹੈ, ਉਹਦੇ ਲਈ ਫਿਰ ਅੱਗੇ ਰਾਈਟ ਸਬ ਟ੍ਰੀ ਲੈਫਟ ਸਬ ਟ੍ਰੀ ਦੇ ਜਿੰਨੇ ਵੀ ਅੱਗੇ ਨੈਕਸਟ ਲੈਵਲਸ ਦੇ ਉੱਪਰ ਸਬ ਟ੍ਰੀਜ਼ ਆ ਰਹੇ ਨੇ ਉਹਨਾਂ ਦਾ ਪ੍ਰੋਸੈਸ ਹੋਣਾ ਜ਼ਰੂਰੀ ਹੈ। ਓਕੇ, ਸੋ ਰਿਕਰਸਿਵਲੀ ਇਸ ਫੰਕਸ਼ਨ ਨੂੰ ਵੀ ਆਪਾਂ ਪਿਛਲੇ ਫੰਕਸ਼ਨ ਦੀ ਤਰ੍ਹਾਂ ਡਿਫਾਈਨ ਕਰ ਸਕਦੇ ਹਾਂ।
इस तरीके नाल ये इन ऑर्डर दा कोड है। ये विच आपां सेम मैकेनिज्म यूज़ किया है, पहला 7 नोड्स क्रिएट कीतियां, उन्होंने आपस च लिंक क्रिएट करके ए ट्री दी आपां मैमरी रिप्रेजेंटेशन की। उस तो बाद आपां इत्थे फंक्शन कॉल करा रहे हैं इन ऑर्डर दे विच इस ट्री नू एक्सेस करन दे लिए। ओके, तो समझने वाला सिर्फ यही है कि इन ऑर्डर दे विच आपां ने ये फंक्शन बनाया, जिन्ना चिर ट्री नल नहीं हुंदा या आपां लास्ट नोड तक नहीं पहुँचते, या आपां मतलब जिस नोड का लैफ्ट और राइट नल पास नहीं हुंदा, ये सब तो पहला आपां लैफ्ट नू प्रोसैस करना है, फिर खुद उस नोड की वारी है रूट की, फिर वारी है राइट की। सिर्फ ऑर्डर का फर्क है कि आपां ने किस ऑर्डर दे विच प्रोसैस करना। जिहड़ा पिछला अपना ऑर्डर सीगा प्री ऑर्डर, प्री ऑर्डर दे विच अपने एलीमेंट्स ने जिहड़े रूट लैफ्ट राइट दे विच प्रोसैस कीते सी, उस दे कोड दे विच अपने कोले की है, पहला रूट नोड है, फिर लैफ्ट है, फिर राइट है। बट इन ऑर्डर दे विच अपने कोले की है जिहड़ी है, पहला लेफ्ट नोड, फिर रूट नोड, फिर राइट नोड। इस तरीके नाल आपां इहनूं एक्सेस करते हैं। ओके, आई होप एवरीथिंग इज़ क्लीयर टू यू। सिर्फ ऑर्डर आपां ने ध्यान दे विच रखना है, उही ऑर्डर सारे ही सब ट्रीज और उन्हां दियां अगे नैक्सट लैवल दियां नोड्स के उपर आपां ने फॉलो करना है। ये एक एग्जाम्पल मैं लई है, एक छोटा जिहा ट्री बना के और उसनू लिए मैमरी रिजर्व करवाई है, और उन्हां दे 3 फंक्शन बनाए ने, अड प्री ऑर्डर, इन ऑर्डर, एंड जिहड़ा तीसरा मैथड आपां करना है पोस्ट ऑर्डर। पोस्ट ऑर्डर दे विच रूट दी वारी लास्ट तो आउंदी है, पहला लैफ्ट सब ट्री आउंदा है, फिर राइट सब ट्री आउंदा है, फिर उस तो बाद च अपना की है रूट दी वारी आउंदी है, लैफ्ट सब ट्री, राइट सब ट्री, एंड दैन रूट। तो ये विच अपने कोले ऑर्डर है जो लैफ्ट राइट रूट फॉलो अपा करते हैं, सेम जिवें आपां इन ऑर्डर च करिया सी। ऑर्डर डिफरेंट है, प्रोसैसिंग दा मैथड सेम है। तो ये सब तो पहला आपां देखते हैं कि ए रूट है, बट रूट दी वारी एंड ते आएगी, पहला रूट दा लैफ्ट आएगा। हुण बी बी दी वारी आउण तो पहला बी दा लैफ्ट आएगा, बी दा राइट आएगा, पर क्योंकि ये बी दे लैफ्ट एंड राइट च कुछ नहीं है, सो बी प्रिंट हो जाएगा। हुण इत्थे सी ते क्यों आया, बी तो बाद च सी ते क्यों आया, क्योंकि ए इज द रूट, उस दे लिए आपां ने लैफ्ट प्रोसैस कर लिया, पहला राइट प्रोसैस करना है, लैफ्ट राइट, फिर वारी आएगी ए दी रूट दी। सो ए दा लैफ्ट सब ट्री प्रोसैस कर लिया, उस तो बाद च आपां आने आ राइट सब ट्री दे उपर। राइट सब ट्री दे उपर फिर आपां सेम मकैनिज़म यूज़ करना है कि ऑर्डर आपां ने सारिया नोट्स दे लिए चलाउणा है। हुण राइट सब ट्री दे लिए जिहड़ी रूट है वह है सी, पर रूट दी वारी बाद च आएगी, सी तो पहला वारी आएगी सी दे लैफ्ट दी, जिहड़ा कि अपने कोल इत्थे है डी। ओके, सो डी डी तो बाद दे विच वारी आएगी अपने कोल डी, लैफ्ट रूट राइट फॉलो करांगे डी दे लई वी, डी दे लैफ्ट दे विच है एफ, एफ दे लई वी आपां ऑर्डर फॉलो करांगे लैफ्ट रूट राइट दा, बट क्योंकि इहदे लैफ्ट एंड रूट दे राइट दे विच कुछ है नहीं, इसलिए ये नोड प्रिंट हो जाएगी। जी दे भी फिर एफ तो बाद जी ते क्यों आया, क्योंकि डी दा आपां लैफ्ट सब ट्री प्रोसैस कर चुके हैं, उस तो बाद वारी है राइट सब ट्री दी, जी दी, जी तो बाद च वारी आएगी डी दी। ओके, एफ एफ तो बाद च डी वाले सब ट्री दा राइट, फिर आएगा रूट। ओके, सिमिलरली हुण डी तो बाद च ई ते क्यों आया, क्योंकि सी दा लैफ्ट सब ट्री आपां सारा प्रिंट कर लिया, उस तो बाद च वारी है सी दे राइट सब ट्री दी। ओके, सो इस तो बाद च यह आ गया ई ते, ई तो बाद च आएगा सी ते, क्योंकि लैफ्ट सब ट्री है जो ए दा, उहदा आपां ने की है लैफ्ट भी प्रोसैस कर लिया, राइट भी प्रोसैस कर लिया, ते उस तो बाद च वारी है रूट दी, रूट इज़ सी। उस तो बाद च ए वाले सब ट्री दे सी तो बाद च ए ते आएगा, क्योंकि मैं ए दा लैफ्ट पहले ही कर चुके हैं और ए दा राइट सब ट्री भी हो चुका है, उस तो बाद च वारी है रूट नोड ए दी।
ਸੋ ਇਹ ਜਿਹੜਾ ਆਰਡਰ ਹੈ ਉਹ ਆਪਾਂ ਨੇ ਸਟ੍ਰਿਕਟਲੀ ਹਰ ਇੱਕ ਨੋਡ ਦੇ ਲਈ ਫੋਲੋ ਕਰਨਾ ਹੈ ਕਿ ਆਪਣੇ ਕੋਲ ਕੀ ਹੈ ਲੈਫਟ ਰੂਟ ਰਾਈਟ ਇਨ ਆਰਡਰ ਦਾ ਹੈ, ਪੋਸਟ ਆਰਡਰ ਦਾ ਹੈ ਆਪਣੇ ਕੋਲ ਲੈਫਟ ਰਾਈਟ ਰੂਟ ਅਤੇ ਅਤੇ ਇੱਕ ਪ੍ਰੀ ਆਰਡਰ ਦਾ ਹੈ, ਪਹਿਲਾਂ ਰੂਟ ਲੈਫਟ ਰਾਈਟ ਇਹ ਆਰਡਰ ਆਪਾਂ ਹਰ ਇੱਕ ਨੋਡ ਨੂੰ ਪ੍ਰਿੰਟ ਕਰਨ ਦੇ ਲਈ ਯੂਜ਼ ਕਰ ਰਹੇ ਨੇ। ਹੁਣ ਇਹ ਆਪਣਾ ਕੋਡ ਹੈ ਪੋਸਟ ਆਰਡਰ ਦਾ, ਇਹਦੇ ਵਿੱਚ ਆਪਾਂ ਪਹਿਲਾਂ ਲੈਫਟ ਨੋਡ ਫਿਰ ਰਾਈਟ ਨੋਡ ਨੂੰ ਪ੍ਰੋਸੈਸ ਕੀਤਾ, ਉਸ ਤੋਂ ਬਾਅਦ ਦੇ ਵਿੱਚ ਜਾ ਕੇ ਰੂਟ ਨੋਡ ਦੀ ਵਾਰੀ ਤੀਸਰੇ ਨੰਬਰ 'ਤੇ ਆਈ ਹੈ। ਓਕੇ, ਆਈ ਹੋਪ ਐਵਰੀਥਿੰਗ ਇਜ਼ ਕਲੀਅਰ ਟੂ ਯੂ। ਇਹ ਆਪਾਂ ਕੰਪਲੀਟ ਕੋਡ ਨੂੰ ਕੰਪਾਈਲ ਕਰ ਸਕਦੇ ਹਾਂ, ਇਹ ਸਿਮਿਲਰ ਕੋਡ ਹੈ ਬਟ ਇੱਥੇ ਇਕੱਠਾ ਕਰਕੇ ਲਿਖਿਆ ਹੋਇਆ। ਇਹ ਸਟਰਕਚਰ ਹੈ, ਇਸ ਤੋਂ ਬਾਅਦ 'ਚ ਮੇਨ ਫੰਕਸ਼ਨ ਯੂਜ਼ ਕਰਕੇ ਟ੍ਰੀ ਬਣਾਇਆ, ਟ੍ਰੀ ਦੀਆਂ ਨੋਡਸ ਨੂੰ ਆਪਸ ਦੇ ਵਿੱਚ ਲਿੰਕ ਕੀਤਾ, ਉਸ ਤੋਂ ਬਾਅਦ 'ਚ ਇਹ ਹੈਗਾ ਪ੍ਰੀ ਆਰਡਰ ਇਨ ਆਰਡਰ ਅਤੇ ਪੋਸਟ ਆਰਡਰ ਦਾ ਜਿਹੜਾ ਕੋਡ ਹੈ ਉਹ ਇਕੱਠਾ ਤੁਸੀਂ ਕੰਪਾਈਲ ਕਰਕੇ ਐਗਜੀਕਿਊਟ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਆਉਂਦਾ ਹੈ ਬਾਈਨਰੀ ਟ੍ਰੀ ਦੀਆਂ ਟਾਈਪਸ ਕੀ ਨੇ। ਇਸ ਲੈਕਚਰ ਦੇ ਵਿੱਚ ਆਪਾਂ ਸਿਰਫ ਫਸਟ 3 ਟਾਈਪਸ ਹੀ ਕਵਰ ਕਰਾਂਗੇ, ਬਾਕੀ ਦੀਆਂ ਨੈਕਸਟ ਲੈਕਚਰ ਦੇ ਵਿੱਚ ਕਵਰ ਕਰਾਂਗੇ। ਤਾਂ ਜਿਹੜਾ ਫਸਟ ਟਾਈਪ ਹੈ ਬਾਈਨਰੀ ਟ੍ਰੀ ਦਾ, ਉਸਨੂੰ ਆਪਾਂ ਐਪਲੀਕੇਸ਼ਨ ਵੀ ਮੰਨ ਸਕਦੇ ਹਾਂ ਬਾਈਨਰੀ ਟ੍ਰੀ ਦੀ, ਇਹ ਹੈ ਐਕਸਪ੍ਰੈਸ਼ਨ ਟ੍ਰੀ। ਕਿਸੇ ਵੀ ਐਕਸਪ੍ਰੈਸ਼ਨ ਨੂੰ, ਮੈਥਮੈਟੀਕਲ ਐਕਸਪ੍ਰੈਸ਼ਨ ਨੂੰ, ਜਿੱਥੇ ਬਾਈਨਰੀ ਵੀ ਹੋ ਸਕਦਾ ਹੈ ਔਰ ਯੂਨਰੀ ਐਕਸਪ੍ਰੈਸ਼ਨ ਵੀ ਹੋ ਸਕਦਾ ਹੈ, ਉਸਨੂੰ ਆਪਾਂ ਜਿਹੜਾ ਹੈ ਬਾਈਨਰੀ ਟ੍ਰੀ ਦੀ ਹੈਲਪ ਦੇ ਨਾਲ ਰਿਪ੍ਰਜੈਂਟ ਕਰ ਸਕਦੇ ਹਾਂ। ਤਾਂ ਉੱਥੇ ਕੀ ਹੈ, ਜਿਹੜੇ ਓਪਰੈਂਡਸ ਨੇ ਉਹ ਲੀਫ ਨੋਡ ਦੇ ਉੱਪਰ ਹੋਣਗੇ, ਨੋਨ ਟਰਮੀਨਲਸ ਦੇ ਉੱਪਰ ਕੀ ਹੋਣਗੇ ਓਪਰੇਟਰਸ, ਦੋ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ। ਜਿਵੇਂ ਇਹਦੇ ਵਿੱਚ ਫਸਟ ਐਗਜ਼ਾਮਪਲ ਹੈ, ਐਕਸਪ੍ਰੈਸ਼ਨ ਹੈ ਆਪਣਾ 3 + 4, ਇਸ ਨੂੰ ਆਪਾਂ ਰਿਪ੍ਰਜੈਂਟ ਕਰ ਸਕਦੇ ਹਾਂ, ਪਲੱਸ ਆ ਗਿਆ ਰੂਟ ਨੋਡ ਦੇ ਉੱਪਰ ਐਂਡ 3 ਲੈਫਟ ਓਪਰੈਂਡ ਐਂਡ 5 ਇਜ਼ ਰਾਈਟ ਓਪਰੈਂਡ। ਇਸੇ ਤਰੀਕੇ ਨਾਲ ਸੈਕਿੰਡ ਜਿਹੜੀ ਹੈ ਐਗਜ਼ਾਮਪਲ, ਉਹ ਹੈ ਆਪਣੇ ਕੋਲ ਏ ਮਾਈਨਸ ਬੀ ਪਲੱਸ ਸੀ। ਪਹਿਲਾਂ ਇਵੈਲੂਏਟ ਹੋਏਗਾ ਏ ਪਲੱਸ ਏ ਮਾਈਨਸ ਬੀ ਲੈਫਟ ਸਬ ਟ੍ਰੀ ਦੇ ਵਿੱਚ, ਠੀਕ ਹੈ, ਉਸ ਤੋਂ ਬਾਅਦ 'ਚ ਉਹਦੀ ਐਡੀਸ਼ਨ ਕੀਤੀ ਹੋਈ ਹੈ ਸੀ ਦੇ ਵਿੱਚ। ਓਕੇ, ਇਸੇ ਤਰ੍ਹਾਂ ਲਾਸਟ ਜਿਹੜੀ ਥਰਡ ਡਾਇਗ੍ਰਾਮ ਹੈ ਉਸਦੀ ਜਿਹੜੀ ਹੈ ਏ ਪਲੱਸ ਬੀ ਮਲਟੀਪਲਾਈ ਬਾਏ ਡੀ। ਹੁਣ ਇਹ ਐਕਸਪ੍ਰੈਸ਼ਨ ਐਕਚੁਲੀ ਥੋੜ੍ਹਾ ਜਿਹਾ ਕਨਫਿਊਜ਼ਿੰਗ ਲਿਖਿਆ ਹੋਇਆ, ਇਟ ਸ਼ੁੱਡ ਬੀ ਏ ਪਲੱਸ ਬੀ ਇਨ ਦਾ ਬ੍ਰੈਕਟ, ਉਸ ਤੋਂ ਬਾਅਦ ਦੇ ਵਿੱਚ ਇਹਨੂੰ ਮਲਟੀਪਲਾਈ ਹੋਇਆ ਹੋਇਆ ਡੀ ਦੇ ਨਾਲ। ਓਕੇ, ਕਿ ਅਗਰ ਬ੍ਰੈਕਟ 'ਚ ਨਾ ਹੁੰਦੇ ਤਾਂ ਬੋਡੋਮਾਸ ਦਾ ਰੂਲ ਫੋਲੋ ਕਰਨਾ ਪੈਣਾ ਸੀ, ਪਹਿਲਾਂ ਡੀ ਅਤੇ ਬੀ ਦੀ ਮਲਟੀਪਲਾਈ ਫਿਰ ਏ ਦੇ ਨਾਲ ਐਡੀਸ਼ਨ। ਬਟ ਇਹ ਡਾਇਗ੍ਰਾਮ ਦੇ ਵਿੱਚ ਕੀ ਹੈ, ਪਹਿਲਾਂ ਏ ਅਤੇ ਬੀ ਦੀ ਜਿਹੜੀ ਐਡੀਸ਼ਨ ਹੈ ਉਸ ਤੋਂ ਬਾਅਦ 'ਚ ਉਹ ਮਲਟੀਪਲਾਈ ਹੋਇਆ ਹੋਇਆ ਡੀ ਦੇ ਨਾਲ। ਸੋ ਜਿਹੜਾ ਇਹ ਐਕਸਪ੍ਰੈਸ਼ਨ ਟ੍ਰੀ ਹੈ ਇਹ ਬੇਸਿਕਲੀ ਕੀ ਹੈ, ਆਪਣੇ ਕੋਲ ਇੱਕ ਮੈਥਮੈਟੀਕਲ ਐਕਸਪ੍ਰੈਸ਼ਨ ਨੂੰ ਟ੍ਰੀ ਦੀ ਫੋਰਮ 'ਚ ਆਪਾਂ ਰਿਪ੍ਰਜੈਂਟ ਕੀਤਾ। ਹੁਣ ਇਹਦਾ ਫਾਇਦਾ ਕੀ ਹੈ ਕਿ ਅਗਰ ਆਪਾਂ ਟ੍ਰੀ ਦੀ ਫੋਰਮ ਦੇ ਵਿੱਚ ਰਿਪ੍ਰਜੈਂਟ ਕਰਦੇ ਹਾਂ ਤਾਂ ਕੋਡ ਨੂੰ ਕੰਪਾਈਲ ਕਰਨਾ ਈਜ਼ੀ ਰਹਿ ਜਾਂਦਾ। ਕੰਪਾਈਲਰ ਦੇ ਕਈ ਫੇਜ਼ਿਸ ਨੇ ਜਿੱਥੇ ਇਹ ਯੂਜ਼ ਕੀਤਾ ਜਾਂਦਾ ਮਸ਼ੀਨ ਲੈਂਗੁਏਜ ਦਾ ਕੋਡ ਕਨਵਰਟ ਕਰਨ ਦੇ ਵਿੱਚ। ਤਾਂ ਦੂਸਰਾ ਇਸਦਾ ਫਾਇਦਾ ਕੀ ਹੈ ਕਿ ਇਹਦੇ ਤੋਂ ਆਪਾਂ ਈਜ਼ਲੀ ਇਨਫਿਕਸ, ਪੋਸਟ ਫਿਕਸ ਜਾਂ ਪ੍ਰੀਫਿਕਸ ਆਰਡਰ ਬਣਾ ਸਕਦੇ ਹਾਂ। ਜਿਵੇਂ ਕਿ ਆਪਾਂ ਪੜ੍ਹਿਆ ਕਿ ਸਟੈਕ ਦੀ ਹੈਲਪ ਦੇ ਨਾਲ ਆਪਾਂ ਇਨਫਿਕਸ ਟੂ ਪੋਸਟ ਫਿਕਸ ਕਨਵਰਟ ਕਰਦੇ ਹਾਂ, ਤਾਂ ਇਸ ਟ੍ਰੀ ਨੂੰ ਅਗਰ ਆਪਾਂ ਪੋਸਟ ਆਰਡਰ 'ਚ ਟਰਾਵਰਸ ਕਰਾਂਗੇ, ਜਿਵੇਂ ਆਪਾਂ ਪਿੱਛੇ ਮੈਥਡ ਦੇਖ ਕੇ ਆਏ ਹਾਂ ਟਰਾਵਰਸ ਕਰਨ ਦੇ, ਪੋਸਟ ਆਰਡਰ 'ਚ ਅਗਰ ਆਪਾਂ ਇਸ ਟ੍ਰੀ ਨੂੰ ਕਨਵਰਟ ਐਕਸੈਸ ਕਰਾਂਗੇ ਆਪਣੇ ਐਕਸਪ੍ਰੈਸ਼ਨ ਟ੍ਰੀ ਨੂੰ, ਤਾਂ ਉਹ ਮੈਨੂੰ ਪੋਸਟ ਫਿਕਸ ਐਕਸਪ੍ਰੈਸ਼ਨ ਦਏਗਾ। ਅਗਰ ਇਹਨੂੰ ਪ੍ਰੀ ਫਿਕਸ 'ਚ ਕਨਵਰਟ ਕਰਨਾ ਹੈ ਤਾਂ ਆਪਾਂ ਇਹਨੂੰ ਪ੍ਰੀ ਆਰਡਰ 'ਚ ਟਰਾਵਰਸ ਕਰ ਦਿਆਂਗੇ, ਅਗਰ ਇਨਫਿਕਸ ਚਾਹੀਦਾ ਤਾਂ ਆਪਾਂ ਇਹਨੂੰ ਇਨ ਆਰਡਰ 'ਚ ਟਰਾਵਰਸ ਕਰ ਦਿਆਂਗੇ। ਓਕੇ, ਸੋ ਇਹ ਹੋਰ ਦੋ ਐਗਜ਼ਾਮਪਲਸ ਨੇ, ਕੰਪਲੈਕਸ ਹੈ ਥੋੜ੍ਹਾ ਜਿਹਾ ਕੰਪਲੈਕਸ ਐਕਸਪ੍ਰੈਸ਼ਨ। ਇਹਦੇ ਵਿੱਚ ਕੀ ਹੈ, ਪਹਿਲਾਂ
ਜਿਵੇਂ ਕਿ ਫਸਟ ਹੈ ਏ ਪਲੱਸ ਬੀ ਮਲਟੀਪਲਾਈ ਬਾਏ ਸੀ। ਹੁਣ ਇਹਦੇ ਬੋਡੋ ਮਾਸ ਦਾ ਰੂਲ ਹੈ ਕਿ ਪਹਿਲਾਂ ਮਲਟੀਪਲਾਈ ਪਰਫੋਰਮ ਹੋਏਗਾ, ਸੋ ਪਹਿਲਾਂ ਲੀਫ ਨੋਡਸ ਤੋਂ ਉੱਪਰ ਤੱਕ ਜਾਂਦੇ ਹੋਏ ਬੀ ਮਲਟੀਪਲਾਈ ਬਾਏ ਸੀ, ਫਿਰ ਉਸ ਦੀ ਐਡੀਸ਼ਨ ਕੀ ਹੈ ਏ ਦੇ ਨਾਲ ਹੋਏਗੀ। ਓਕੇ, ਸੋ ਦੂਸਰਾ ਹੈ ਈ ਡਿਵਾਈਡ ਬਾਏ ਐਫ, ਪਹਿਲਾਂ ਏ, ਉਸ ਤੋਂ ਬਾਅਦ ਉਸ ਦੀ ਔਰ ਟੀ ਦੀ ਸਬਟ੍ਰੈਕਸ਼ਨ, ਫਿਰ ਇਹਨਾਂ ਦੋਨਾਂ ਕੁਆਂਟੀਟੀਜ਼ ਦੀ ਲੈਫਟ ਟ੍ਰੀ ਔਰ ਰਾਈਟ ਟ੍ਰੀ ਦੀ ਕੀ ਹੈ ਸਬਟ੍ਰੈਕਸ਼ਨ ਹੋ ਰਹੀ ਹੈ। ਇਸੇ ਤਰੀਕੇ ਨਾਲ ਨੈਕਸਟ ਐਕਸਪ੍ਰੈਸ਼ਨ ਵੀ ਤੁਸੀਂ ਈਜ਼ਲੀ ਅੰਡਰਸਟੈਂਡ ਕਰ ਸਕਦੇ ਹੋ। ਨੈਕਸਟ ਵੈਰੀ ਇੰਪੋਰਟੈਂਟ ਟਾਈਪ ਆਫ ਟ੍ਰੀ, ਬਾਇਨਰੀ ਟ੍ਰੀ, ਦੈਟ ਇਜ਼ ਬਾਇਨਰੀ ਸਰਚ ਟ੍ਰੀ। ਇਹ ਟ੍ਰੀ ਥੋੜ੍ਹਾ ਜਿਹਾ ਧਿਆਨ ਨਾਲ ਸਮਝਣ ਵਾਲਾ ਹੈ। ਸਿੰਪਲ ਇੱਕ ਪ੍ਰੋਪਰਟੀ ਹੈ ਇਸ ਟ੍ਰੀ ਦੀ ਕਿ ਜਿਹੜੀ ਰੂਟ ਨੋਡ ਹੈ ਜਾਂ ਪੇਰੈਂਟ ਨੋਡ ਹੈ ਕੋਈ ਵੀ, ਉਸ ਦੇ ਲੈਫਟ ਸਾਈਡ ਦੇ ਉੱਪਰ ਛੋਟੀਆਂ ਵੈਲਿਊਜ਼ ਆਣਗੀਆਂ ਅਤੇ ਰਾਈਟ ਸਾਈਡ ਦੇ ਉੱਪਰ ਵੱਡੀਆਂ ਵੈਲਿਊਜ਼ ਆਣਗੀਆਂ। ਜੇ ਮੰਨ ਲਓ ਆਪਾਂ ਕਹਿੰਦੇ ਹਾਂ ਕਿ ਜਿਹੜੀ ਰੂਟ ਨੋਡ ਹੈ ਉੱਥੇ ਵੈਲਿਊ ਹੈ ਐਨ, ਤਾਂ ਉਹਦੇ ਲੈਫਟ ਦੇ ਵਿੱਚ ਐਨ ਤੋਂ ਛੋਟੀਆਂ ਵੈਲਿਊਜ਼ ਆਣਗੀਆਂ ਔਰ ਰਾਈਟ ਦੇ ਵਿੱਚ ਐਨ ਤੋਂ ਵੱਡੀਆਂ ਵੈਲਿਊਜ਼ ਆਣਗੀਆਂ। ਓਕੇ, ਸੋ ਇਹ ਸਿੰਪਲ ਰੂਲ ਹੈ ਇਸ ਦਾ ਕਿ ਲੈਫਟ ਸਾਈਡ ਮਤਲਬ ਛੋਟੀਆਂ ਵੈਲਿਊਜ਼, ਰਾਈਟ ਸਾਈਡ ਮਤਲਬ ਵੱਡੀਆਂ ਵੈਲਿਊਜ਼ ਫੋਰ ਐਵਰੀ ਨੋਡ ਐਨ। ਟ੍ਰੀ ਦੇ ਵਿੱਚ ਜਿੰਨੀਆਂ ਵੀ ਨੋਡਸ ਨੇ ਉਹਨਾਂ ਸਾਰੀਆਂ ਨੋਡਸ ਨੂੰ ਇਹ ਰੂਲ ਫੋਲੋ ਕਰਨਾ ਪਏਗਾ। ਓਕੇ, ਦਾ ਵੈਲਿਊ ਕੰਟੇਨਸ ਇਨ ਆਲ ਦਾ ਨੋਡਸ ਇਨ ਇਟਸ ਲੈਫਟ ਸਬ ਟ੍ਰੀ ਆਰ ਲੈਸ ਦੈਨ ਦਾ ਵੈਲਿਊ ਕੰਟੇਨਡ ਇਨ ਐਨ। ਐਨ ਜਿਹੜੀ ਆਪਣੇ ਕੋਲ ਰੂਟ ਹੈ ਉਸ ਦੇ ਵਿੱਚ ਜਿਹੜੀਆਂ ਵੈਲਿਊਜ਼ ਨੇ ਉਹਦੇ ਨਾਲੋਂ ਛੋਟੀਆਂ ਵੈਲਿਊਜ਼ ਲੈਫਟ ਸਾਈਡ ਆਣਗੀਆਂ ਅਤੇ ਵੱਡੀਆਂ ਵੈਲਿਊਜ਼ ਰਾਈਟ ਸਾਈਡ ਜਾਣਗੀਆਂ। ਠੀਕ ਹੈ, ਇਨ ਰਾਈਟ ਸਾਈਡ ਸਬ ਟ੍ਰੀ ਆਰ ਗ੍ਰੇਟਰ ਦੈਨ ਔਰ ਇਕੁਅਲ ਵਾਲੀਆਂ ਵੈਲਿਊਜ਼ ਨੂੰ ਵੀ ਆਪਾਂ ਰਾਈਟ ਸਾਈਡ ਚੈੱਕ ਕਰ ਸਕਦੇ ਹਾਂ ਔਰ ਇਕੁਅਲ ਵਾਲੀਆਂ ਵੈਲਿਊਜ਼ ਛੱਡ ਵੀ ਸਕਦੇ ਹਾਂ ਇਸ ਦੇ ਵਿੱਚ, ਕਿਉਂਕਿ ਕਈ ਐਪਲੀਕੇਸ਼ਨਸ ਦੇ ਵਿੱਚ ਇੱਕ ਵੈਲਿਊ ਨੂੰ ਦੁਬਾਰਾ ਸਟੋਰ ਕਰਨਾ ਇਹਦੇ ਵਿੱਚ ਆਪਾਂ ਕਹਿ ਦਈਏ ਕਿ ਜ਼ਰੂਰੀ ਨਹੀਂ ਹੁੰਦਾ। ਮੋਸਟ ਆਫ ਦਾ ਐਪਲੀਕੇਸ਼ਨਸ ਦੇ ਵਿੱਚ ਆਪਾਂ ਡੁਪਲੀਕੇਟ ਵੈਲਿਊ ਨੂੰ ਛੱਡ ਦਿੰਦੇ ਹਾਂ। ਤਾਂ ਇੱਥੇ ਕੀ ਹੈ ਕਿ ਸਿੰਪਲ ਰੂਲ ਹੈ ਕਿ ਲੈਫਟ ਸਾਈਡ ਆਰ ਲੈਸਰ ਦੈਨ ਰੂਟ ਐਂਡ ਵੈਲਿਊ ਇਨ ਰਾਈਟ ਸਾਈਡ ਆਰ ਇਕੁਅਲ ਔਰ ਗ੍ਰੇਟਰ ਦੈਨ ਦਾ ਰੂਟ। ਓਕੇ, ਸੋ ਇਹ ਇਹ ਜਿਹੜੀ ਇੱਕ ਐਗਜ਼ਾਮਪਲ ਹੈ, ਜਿਵੇਂ ਇਹ ਬਾਇਨਰੀ ਟ੍ਰੀ ਹੈ, ਬਾਇਨਰੀ ਸਰਚ ਟ੍ਰੀ ਹੈ ਬਣਿਆ ਹੋਇਆ। ਹੁਣ ਇੱਥੇ 30 ਹੈ, ਇੱਧਰ 30 ਤੋਂ ਜਿਵੇਂ ਇੱਧਰ 40, 30 ਤੋਂ ਵੱਡੀ ਵੈਲਿਊ ਹੈ। ਸਿਮਿਲਰ 50 ਹੈ, 50 ਇੱਧਰ ਵੈਲਿਊ, 30 ਹੈ। ਆਪਾਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਕਿ ਇੱਧਰ ਮੈਂ 40 ਦੀ ਜਗ੍ਹਾ 'ਤੇ 60 ਲੈ ਲਾਂ। ਨੋ ਨੋ ਡਾਊਟ 30 ਤੋਂ ਉਹ ਵੱਡਾ ਹੈ, ਬਟ 50 ਤੋਂ ਵੀ ਵੱਡਾ ਆ ਜਾਏਗਾ। ਬਟ ਕਿਉਂਕਿ ਇਹ ਵਾਲਾ ਸਬ ਟ੍ਰੀ 50 ਦੇ ਲੈਫਟ ਦੇ ਵਿੱਚ ਹੈ, ਤਾਂ ਉਹ ਸਾਰੀਆਂ ਵੈਲਿਊਜ਼ ਹੀ ਛੋਟੀਆਂ ਹੋਣੀਆਂ ਚਾਹੀਦੀਆਂ ਨੇ। ਸੋ ਇਸ ਕਰਕੇ 60 ਹੈ ਜਿਹੜਾ ਉਹ 50 ਤੋਂ ਰਾਈਟ ਸਾਈਡ ਹੀ ਆਏਗਾ, ਬਟ ਕਿਉਂਕਿ 70 ਤੋਂ ਛੋਟਾ ਹੈ ਉਹ ਇੱਧਰ ਆ ਗਿਆ। ਤਾਂ ਇਹ ਇੱਕ ਸਬ ਟ੍ਰੀ ਦੀ ਐਗਜ਼ਾਮਪਲ ਹੈ। ਇੱਥੇ ਹਰ ਇੱਕ ਨੋਡ ਦੇ ਲੈਫਟ ਦੇ ਵਿੱਚ ਉਸ ਤੋਂ ਛੋਟਾ ਵੈਲਿਊ ਹੈ ਔਰ ਰਾਈਟ ਦੇ ਵਿੱਚ ਉਸ ਤੋਂ ਬੜਾ ਵੈਲਿਊ ਹੈ। ਠੀਕ ਹੈ, ਤਾਂ ਆਪਾਂ ਇੱਕ ਬਾਇਨਰੀ ਸਰਚ ਟ੍ਰੀ ਬਣਾਉਣਾ ਕਿਵੇਂ ਹੈ ਉਹ ਦੇਖਦੇ ਹਾਂ। ਹੁਣ ਬਾਇਨਰੀ ਸਰਚ ਟ੍ਰੀ ਦੇ ਉੱਪਰ ਆਪਾਂ 4 ਓਪਰੇਸ਼ਨਸ ਲਗਾ ਸਕਦੇ ਹਾਂ। ਟਰਵਰਸਿੰਗ ਓਪਰੇਸ਼ਨ ਇਹਦਾ ਸੇਮ ਹੀ ਰਹੇਗਾ, ਆਪਾਂ 3 ਜਿਹੜੇ ਯੂਜ਼ ਮੈਥਡ ਯੂਜ਼ ਕੀਤੇ ਨੇ ਜਾਂ 4 ਜਿਹੜਾ ਆਪਾਂ ਲੈਵਲ ਆਰਡਰ ਟਰਵਰਸਿੰਗ ਕੀਤਾ ਉਹ ਵੀ ਲਗਾ ਸਕਦੇ ਹਾਂ। ਇਨ ਆਰਡਰ, ਪ੍ਰੀ ਆਰਡਰ ਐਂਡ ਪੋਸਟ ਆਰਡਰ ਦੇ ਵਿੱਚ ਆਪਾਂ ਇਹਨੂੰ ਟਰਵਰਸ ਕਰ ਸਕਦੇ ਹਾਂ। ਆਪਾਂ ਡਿਸਕਸ ਕਰਾਂਗੇ ਸਿਰਫ ਇਨਸਰਸ਼ਨ, ਡਿਲੀਸ਼ਨ ਐਂਡ ਸਰਚਿੰਗ ਐਲਗੋਰਿਦਮ। ਤਾਂ ਇਨਸਰਟ ਕਿਵੇਂ ਕਰਨਾ ਹੈ? ਸਿੰਪਲ ਰੂਲ ਹੈ ਇਸਦਾ ਉਹੀ ਕਿ ਅਗਰ ਵੈਲਿਊ ਜਿਹੜੀ ਹੈ ਲੈਫਟ ਸਾਈਡ ਛੋਟੀ ਹੈ ਰੂਟ ਨਾਲੋਂ, ਤਾਂ ਉਸਨੂੰ ਆਪਾਂ ਕੀ ਹੈ ਲੈਫਟ ਸਾਈਡ ਦੇ ਉੱਪਰ ਜਾਵਾਂਗੇ। ਤਾਂ ਕਰਨਾ ਕਿਵੇਂ? ਤਾਂ ਫਸਟ ਸਟੈਪ ਲਿਖਿਆ ਹੈ ਕਿ ਕੋਈ ਵੈਲਿਊ ਆਪਾਂ ਨੇ ਬੀ ਐਸ ਟੀ 'ਚ ਇਨਸਰਟ ਕਰਨੀ ਹੈ, ਤਾਂ ਪਹਿਲਾਂ ਆਪਾਂ ਉਸਨੂੰ ਰੂਟ ਨੋਡ ਨਾਲ ਕੰਪੇਅਰ ਕਰਾਂਗੇ। ਇਨ ਆਰਡਰ ਟੂ ਇਨਸਰਟ ਏ ਨੋਡ ਵਿਦ ਗਿਵਨ ਵੈਲਿਊ ਸੇ ਆਈਟਮ ਇਨ ਟੂ ਬੀ ਐਸ ਟੀ, ਵੀ ਬਿਗਨ ਕੰਪੇਅਰਿੰਗ ਐਟ ਦਾ ਰੂਟ ਐਂਡ ਡਿਸੈਂਡ ਲੈਵਲ ਬਾਏ ਲੈਵਲ ਮੂਵਿੰਗ ਰਾਈਟ ਔਰ ਲੈਫਟ ਸਬ ਟ੍ਰੀ ਐਜ ਐਪਰੋਪ੍ਰੀਏਟ, ਕੰਪੇਅਰਿੰਗ ਦਾ ਵੈਲਿਊ ਆਫ ਦਾ ਕਰੰਟ ਨੋਡ ਐਂਡ ਦਾ ਨੋਡ ਬੀਂਗ ਇਨਸਰਟਡ। ਆਪਾਂ ਸ਼ੁਰੂ ਦੇ ਵਿੱਚ ਇਹਨੂੰ ਰੂਟ ਨੋਡ ਨਾਲ ਕੰਪੇਅਰ ਕਰਾਂਗੇ, ਉਸ ਤੋਂ ਬਾਅਦ 'ਚ ਆਪਾਂ ਚੈੱਕ ਕਰਾਂਗੇ ਕਿ ਇਹ ਜਿਹੜੀ ਵੈਲਿਊ ਇਨਸਰਟ ਕਰਨੀ ਹੈ ਉਹ ਰੂਟ ਤੋਂ ਛੋਟੀ ਹੈ ਜਾਂ ਵੱਡੀ ਹੈ। ਤਾਂ ਓਬੀਅਸਲੀ ਰੂਲ ਕੀ ਹੈ ਬੀ ਐਸ ਟੀ ਦਾ ਕਿ ਛੋਟੀਆਂ ਵੈਲਿਊਜ਼ ਨੇ ਉਹ
ਲੈਫਟ ਸਾਈਡ ਤੇ ਜਾਣਗੀਆਂ ਔਰ ਵੱਡੀਆਂ ਵੈਲਿਊਜ਼ ਨੇ ਉਹ ਰਾਈਟ ਸਾਈਡ ਦੇ ਪਰ ਜਾਣਗੀਆਂ। ਤਾਂ ਅਗਰ ਜਿਹੜੀ ਮੈਂ ਵੈਲਿਊ ਨਵੀਂ ਇਨਸਰਟ ਕਰ ਰਿਹਾ ਉਹ ਰੂਟ ਤੋਂ ਛੋਟੀ ਹੈ ਤਾਂ ਆਪਾਂ ਲੈਫਟ ਸਾਈਡ ਨੂੰ ਜਾਂ ਲੈਫਟ ਸਬ ਟ੍ਰੀ ਵੱਲ ਜਾਵਾਂਗੇ। ਅਗਰ ਵੱਡੀ ਹੈ ਵੈਲਿਊ ਜਿਹੜੀ ਆਪਾਂ ਇਨਸਰਟ ਕਰਨੀ ਹੈ ਰੂਟ ਨੋਡ ਨਾਲੋਂ ਤਾਂ ਆਪਾਂ ਰੂਟ ਦੇ ਰਾਈਟ ਸਾਈਡ ਦੇ ਉੱਪਰ ਜਾਵਾਂਗੇ। ਫਿਰ ਰਾਈਟ ਸਾਈਡ ਔਰ ਲੈਫਟ ਸਾਈਡ ਨੂੰ ਅੱਗੇ ਫਿਰ ਸਿਮਿਲਰ ਮੈਥਡ ਦੇ ਨਾਲ ਆਪਾਂ ਕੰਪੇਅਰ ਕਰਾਂਗੇ ਕਿ ਰਾਈਟ ਔਰ ਲੈਫਟ ਦੇ ਨਾਲੋਂ ਉਹ ਛੋਟੀ ਹੈ ਜਾਂ ਵੱਡੀ ਹੈ, ਫਿਰ ਡਿਸਾਈਡ ਕਰਾਂਗੇ ਕਿ ਉਸ ਨੋਡ ਦੇ ਲੈਫਟ 'ਚ ਜਾਣਾ ਹੈ ਜਾਂ ਰਾਈਟ ਦੇ ਵਿੱਚ ਜਾਣਾ ਹੈ। ਓਕੇ, ਇਹ ਮੈਥਡ ਆਪਾਂ ਸਾਰੀਆਂ ਹੀ ਨੋਡਸ ਦੇ ਉੱਪਰ ਅਪਲਾਈ ਕਰਾਂਗੇ। ਅਗਰ ਆਪਾਂ ਕਿਸੇ ਐਮਪਟੀ ਸਬ ਟ੍ਰੀ ਦੇ ਉੱਪਰ ਪਹੁੰਚ ਜਾਂਦੇ ਹਾਂ, ਲਾਸਟ ਦੇ ਉੱਪਰ BST ਦੀ ਇੱਕ ਪ੍ਰੋਪਰਟੀ ਹੈ ਕਿ ਨੋਡਸ ਨੇ ਜਿਹੜੀਆਂ ਉਹ ਹਮੇਸ਼ਾ ਇਨਸਰਟ ਲਾਸਟ ਲੈਵਲ ਦੇ ਉੱਪਰ, ਲਾਸਟ ਲੈਵਲ ਨਹੀਂ ਸੋਰੀ, ਲੀਫ ਨੋਡ ਹੀ ਬਣੇਗੀ ਜਦੋਂ ਵੀ ਇਨਸਰਟ ਹੋਏਗੀ। ਤਾਂ ਉਹ ਲੀਫ ਨੋਡ ਕਦੋਂ ਬਣੇਗੀ? ਜਦੋਂ ਆਪਾਂ ਨੂੰ ਕੋਈ ਐਮਪਟੀ ਲੈਫਟ ਔਰ ਰਾਈਟ ਮਿਲ ਜਾਂਦਾ ਹੈ ਕਿਸੇ ਨੋਡ ਦਾ ਜਿੱਥੇ ਇਸ ਦਾ ਕੰਪੈਰੀਜ਼ਨ ਕਰਨਾ ਹੁੰਦਾ ਹੈ। ਹੁਣ ਪਹਿਲਾਂ ਇਨਸਰਸ਼ਨ ਦੇ ਲਈ ਆਪਾਂ ਨੂੰ ਸਰਚ ਕਰਨਾ ਪੈਂਦਾ ਹੈ ਕਿ ਇਹ ਨਵਾਂ ਐਲੀਮੈਂਟ ਜਿਹੜਾ ਇਨਸਰਟ ਕਰਨਾ ਹੈ ਉਸਦੀ ਸਹੀ ਲੋਕੇਸ਼ਨ ਕਿਹੜੀ ਹੈ। ਓਕੇ, ਹੁਣ ਅਗਰ ਆਪਾਂ ਨੇ ਕੋਲੇ ਕੀ ਹੈ, ਚਲੋ ਆਪਾਂ ਇਹਦੀ ਐਗਜ਼ਾਮਪਲ ਕਰਦੇ ਹਾਂ। ਪਹਿਲਾਂ ਤਾਂ ਸਿੰਪਲ ਰੂਲ ਇਸ ਨੂੰ ਫੋਲੋ ਕਰਨ ਦਾ ਕੀ ਹੈ ਕਿ ਆਪਾਂ ਨੇ ਲੈਫਟ ਡਾਇਰੈਕਸ਼ਨ ਦੇ ਵਿੱਚ ਜਾਣਾ ਹੈ ਜੇ ਵੈਲਿਊ ਹੈ ਜਿਹੜੀ ਉਹ ਕਰੰਟ ਨੋਡ ਤੋਂ ਛੋਟੀ ਹੈ, ਰਾਈਟ ਸਾਈਡ ਦੇ ਵਿੱਚ ਜਾਣਾ ਹੈ ਜੇ ਵੈਲਿਊ ਜਿਹੜੀ ਇਨਸਰਟ ਕਰਨੀ ਹੈ ਉਹ ਕਰੰਟ ਨੋਡ ਤੋਂ ਵੱਡੀ ਹੈ। ਆਪਾਂ ਇਹਦੀ ਇੱਕ ਐਗਜ਼ਾਮਪਲ ਦੇਖਦੇ ਹਾਂ, ਫਿਰ ਦੁਬਾਰਾ ਇਸ ਸਲਾਈਡ ਦੇ ਥਰਡ ਪੁਆਇੰਟ ਦੇ ਉੱਪਰ ਆਵਾਂਗੇ। ਓਕੇ, ਤਾਂ ਇਹ ਅਗਰ ਆਪਣੇ ਕੋਲ ਸੈਟ ਆਫ ਐਲੀਮੈਂਟਸ ਨੇ 13, 17, 9, 28, 7, 25, 12, 8, 17 ਅਤੇ 15, ਇਹ 10 ਨੋਡਸ ਤੋਂ ਆਪਾਂ ਨੇ ਜਿਹੜਾ ਇੱਕ ਬਾਈਨਰੀ ਸਰਚ ਟ੍ਰੀ ਬਣਾਉਣਾ ਹੈ। ਤਾਂ ਸ਼ੁਰੂ ਦੇ ਵਿੱਚ ਰੂਟ ਇਹਦਾ ਐਮਪਟੀ ਹੈ, ਨੱਲ ਹੈ, ਕੋਈ ਵੀ ਵੈਲਿਊ ਇਸ ਦੇ ਵਿੱਚ ਨਹੀਂ ਹੈਗੀ। ਤਾਂ ਇਹਦਾ ਜਿਹੜਾ ਓਕੇ ਫਸਟ ਸਟੈਪ ਹੈ, ਰੂਟ ਐਮਪਟੀ ਹੈ, ਤਾਂ ਜਿਹੜੀ ਫਸਟ ਨੋਡ ਆਪਾਂ ਨੇ 13 ਇਨਸਰਟ ਕਰਨੀ ਹੈ ਉਹ ਆਪਾਂ ਰੂਟ ਨੋਡ ਬਣਾ ਦੇਵਾਂਗੇ। ਅਗਰ ਕੋਈ ਐਲੀਮੈਂਟ ਹੈ ਹੀ ਨਹੀਂ ਤਾਂ ਓਬਵੀਅਸਲੀ ਆਪਾਂ ਉਹਨੂੰ ਸਟਾਰਟਿੰਗ 'ਤੇ ਇਨਸਰਟ ਕਰ ਦੇਵਾਂਗੇ, ਚਾਹੇ ਉਹ ਆਪਾਂ ਲਿੰਕ ਲਿਸਟ ਦੇ ਵਿੱਚ ਵੀ ਕਰਦੇ ਰਹੇ ਹਾਂ ਐਂਡ ਆਪਾਂ ਜਿਹੜਾ ਹੈ ਟ੍ਰੀ ਦੇ ਕੇਸ ਦੇ ਵਿੱਚ ਵੀ ਐਮਪਟੀ ਟ੍ਰੀ ਦੇ ਵਿੱਚ ਹਮੇਸ਼ਾ ਐਲੀਮੈਂਟ ਫਸਟ ਲੋਕੇਸ਼ਨ 'ਤੇ ਇਨਸਰਟ ਹੋ ਕੇ ਰੂਟ ਨੋਡ ਬਣ ਜਾਂਦਾ ਹੈ। ਹੁਣ ਨੈਕਸਟ ਆਪਾਂ 17 ਐਡ ਕਰਨਾ ਹੈ, ਤਾਂ ਪਹਿਲਾਂ ਆਪਾਂ 17 ਔਰ 13 ਦਾ ਕੰਪੈਰੀਜ਼ਨ ਕਰਾਂਗੇ ਕਿਉਂਕਿ 17 ਜਿਹੜਾ ਹੈ ਉਹ 13 ਤੋਂ ਵੱਡਾ ਹੈ, ਜਿਵੇਂ ਕਿ ਉਰੇ ਲਿਖਿਆ ਹੋਇਆ, ਮੈਂ ਕਮੈਂਟ ਇੱਧਰ ਸਾਈਡ ਦੇ ਉੱਪਰ ਲਿਖੇ ਹੋਏ ਨੇ, ਯੂ ਕੈਨ ਰੀਡ। ਓਕੇ, 17 ਕਿਉਂਕਿ ਰੂਟ ਨੋਡ 13 ਨਾਲੋਂ ਵੱਡਾ ਹੈ ਇਸ ਲਈ ਉਹ ਰਾਈਟ ਸਾਈਡ 'ਤੇ ਆਉਣਾ ਚਾਹੀਦਾ, ਕਿਉਂਕਿ ਰੂਲ ਆਪਣੇ ਕੋਲ ਕੀ ਹੈ ਕਿ ਲੈਫਟ ਸਾਈਡ ਛੋਟੀਆਂ ਵੈਲਿਊਜ਼, ਰਾਈਟ ਸਾਈਡ ਵੱਡੀਆਂ ਵੈਲਿਊਜ਼। ਸੋ 17 ਕੀ ਹੈ, ਰਾਈਟ ਸਾਈਡ 'ਤੇ ਜਾਣਾ ਚਾਹੀਦਾ ਕੰਪੈਰੀਜ਼ਨ ਵਾਸਤੇ, ਬਟ ਕਿਉਂਕਿ 13 ਦੇ ਰਾਈਟ ਦੇ ਵਿੱਚ ਕੁਝ ਹੈ ਨਹੀਂ ਇਸ ਲਈ 17 ਖੁਦ 13 ਦੇ ਰਾਈਟ ਦੇ ਵਿੱਚ ਐਡ ਹੋ ਜਾਏਗਾ। ਓਕੇ, ਅਗਰ ਕੋਈ ਐਲੀਮੈਂਟ ਹੁੰਦਾ 13 ਦੇ ਰਾਈਟ 'ਚ ਫਿਰ ਆਪਾਂ ਉਸ ਦੇ ਨਾਲ ਕੰਪੇਅਰ ਕਰਦੇ, ਜਿਵੇਂ 9 ਹੈ, 9 ਪਹਿਲਾਂ ਆਪਾਂ ਵੀ ਵਿਲ ਕੰਪੇਅਰ ਇਟ ਵਿਦ 13, 9 13 ਤੋਂ ਛੋਟਾ ਹੈ ਇਸ ਲਈ ਉਹ 13 ਦੇ ਲੈਫਟ 'ਚ ਆਉਣਾ ਚਾਹੀਦਾ ਹੈ। ਓਕੇ, ਸੋ ਕਿਉਂਕਿ 13 ਦੇ ਲੈਫਟ 'ਚ ਕੁਛ ਹੈ ਨਹੀਂ ਇਸ ਲਈ ਇਹ ਖੁਦ 13 ਦੇ ਲੈਫਟ 'ਚ ਇਨਸਰਟ ਹੋ ਜਾਏਗਾ। ਨੈਕਸਟ ਹੈ 28, 28 ਪਹਿਲਾਂ ਆਪਾਂ 13 ਨਾਲ ਕੰਪੇਅਰ ਕਰਾਂਗੇ, 13 ਤੋਂ ਵੱਡਾ ਹੈ ਇਸ ਲਈ ਉਹ ਜਾਏਗਾ ਰਾਈਟ ਸਾਈਡ, ਰਾਈਟ ਸਾਈਡ 'ਤੇ ਕੰਪੇਅਰ ਕੀਤਾ 17, 17 ਤੋਂ ਵੀ ਇਹ ਵੱਡਾ ਹੈ ਇਸ ਲਈ ਉਹ 17 ਦੇ ਵੀ ਰਾਈਟ ਦੇ ਵਿੱਚ ਜਾਏਗਾ, ਕਿਉਂਕਿ 17 ਦੇ ਰਾਈਟ 'ਚ ਹੈ ਹੀ ਨਹੀਂ ਕੁਛ ਕੰਪੇਅਰ ਕਰਨ ਨੂੰ। ਸੋ 28 ਖੁਦ 17 ਦੇ ਰਾਈਟ ਦੇ ਵਿੱਚ ਆ ਜਾਏਗਾ। ਨੈਕਸਟ ਹੈ 7, 7 13 ਤੋਂ ਛੋਟਾ ਹੈ ਇਸ ਲਈ ਉਹ 13 ਦੇ ਲੈਫਟ 'ਚ ਆਏਗਾ, ਫਿਰ 13 ਦੇ ਲੈਫਟ 'ਚ ਦੇਖਿਆ 9 ਹੈ, 9 ਦੇ ਨਾਲ ਕੰਪੇਅਰ ਕੀਤਾ, 9 ਤੋਂ ਵੀ ਛੋਟਾ ਹੈ ਤਾਂ 9 ਦੇ ਵੀ ਇਹ ਲੈਫਟ 'ਚ ਜਾਏਗਾ ਕੰਪੇਅਰ ਹੋਣ ਵਾਸਤੇ, ਪਰ ਕੰਪੇਅਰ ਹੋਣ ਵਾਸਤੇ ਕੁਛ ਹੈ ਹੀ ਨਹੀਂ 9 ਦੇ ਲੈਫਟ ਦੇ ਵਿੱਚ। ਸੋ 7 ਖੁਦ ਜਿਹੜਾ ਹੈ 9 ਦੇ ਲੈਫਟ 'ਚ ਐਡ ਹੋ ਜਾਏਗਾ। ਨੈਕਸਟ ਵੈਲਿਊ ਹੈ 25, 25 13 ਤੋਂ ਵੱਡਾ ਹੈ ਇਸ ਲਈ ਉਹ 13 ਦੇ ਰਾਈਟ ਦੇ ਵਿੱਚ ਜਾਏਗਾ, 17 ਨਾਲ ਕੰਪੇਅਰ ਹੋਏਗਾ, 17 ਤੋਂ ਵੀ ਵੱਡਾ ਹੈ ਇਸ ਲਈ ਉਹ 28 ਦੇ ਨਾਲ ਕੰਪੇਅਰ ਹੋਏਗਾ ਰਾਈਟ ਸਾਈਡ,
ਅਤੇ 28 ਤੋਂ ਛੋਟਾ ਹੈ, 28 ਤੋਂ ਛੋਟਾ ਮਤਲਬ 28 ਦੇ ਲੈਫਟ 'ਚ ਜਾਏਗਾ ਕੰਪੇਅਰ ਹੋਣ ਵਾਸਤੇ, ਪਰ ਕਿਉਂਕਿ 28 ਦੇ ਲੈਫਟ 'ਚ ਕੁਛ ਹੈ ਹੀ ਨਹੀਂ, 28 ਦੇ ਲੈਫਟ 'ਚ ਕੰਪੇਅਰ ਹੋਣ ਲਈ ਹੈ ਹੀ ਨਹੀਂ ਕੁਛ, ਇਸ ਲਈ ਆਪਾਂ ਇਹਨੂੰ 28 ਦੇ ਲੈਫਟ 'ਚ ਇਨਸਰਟ ਕਰ ਦੇਂਗੇ। ਫਿਰ ਵਾਰੀ ਹੈ 12 ਦੀ, 12 ਹੈ ਜੋ ਉਹ 13 ਤੋਂ ਛੋਟਾ ਹੈ, ਲੈਫਟ 'ਚ ਜਾਏਗਾ। 12 9 ਤੋਂ ਵੱਡਾ ਹੈ, 9 ਤੋਂ ਵੱਡਾ ਹੈ ਮਤਲਬ 9 ਦੇ ਰਾਈਟ ਸਾਈਡ ਜਾਏਗਾ, ਔਰ 9 ਦੇ ਰਾਈਟ ਸਾਈਡ ਖਾਲੀ ਹੈ, ਐਮਪਟੀ ਹੈ, ਸੋ ਇਹ ਖੁਦ 12 ਦੇ ਸੋਰੀ 9 ਦੇ ਰਾਈਟ ਸਾਈਡ ਇਨਸਰਟ ਹੋ ਜਾਏਗਾ। ਨੈਕਸਟ ਹੈ 8, 8 ਦਾ 13 ਨਾਲ ਕੰਪੈਰੀਜ਼ਨ ਹੋਇਆ, 13 ਤੋਂ ਛੋਟਾ ਹੈ, ਫਿਰ ਲੈਫਟ ਸਾਈਡ ਗਿਆ, 9 ਨਾਲ ਕੰਪੈਰੀਜ਼ਨ ਹੋਇਆ, 9 ਤੋਂ ਵੀ ਛੋਟਾ ਹੈ, ਫਿਰ 7 ਦੇ ਨਾਲ ਗਿਆ, 7 ਤੋਂ ਵੀ ਵੱਡਾ ਹੈ, 7 ਤੋਂ ਵੱਡਾ ਹੈ ਮਤਲਬ 7 ਦੇ ਉਹ ਰਾਈਟ ਸਾਈਡ ਆਏਗਾ। ਫਿਰ ਹੈ 17, 17 ਦਾ 13 ਨਾਲ ਕੰਪੇਅਰ ਹੋਇਆ, 13 ਤੋਂ ਵੱਡਾ ਹੈ, ਫਿਰ 17 ਦਾ 13 ਦੇ ਰਾਈਟ ਸਾਈਡ ਕੰਪੇਅਰ ਹੋਇਆ, ਆਪਾਂ ਨੂੰ ਡੁਪਲੀਕੇਟ ਵੈਲਿਊ ਮਿਲ ਗਈ। ਆਪਾਂ ਅਸਿਊਮ ਕਰ ਰਹੇ ਹਾਂ ਕਿ ਡੁਪਲੀਕੇਟ ਵੈਲਿਊਜ਼ ਆਪਾਂ ਨਹੀਂ ਸੇਵ ਕਰਨੀ ਹੈ ਟ੍ਰੀ ਦੇ ਵਿੱਚ, ਸੋ 13 17 ਨੂੰ ਆਪਾਂ ਡਿਸਕਾਰਡ ਕਰ ਦੇਂਗੇ। ਫਿਰ ਆਇਆ 15, 15 ਜਿਹੜਾ ਹੈ ਉਹ 13 ਤੋਂ ਵੱਡਾ ਹੈ, ਇਸ ਲਈ ਰਾਈਟ ਸਾਈਡ ਗਏ, ਰਾਈਟ ਸਾਈਡ ਦੇਖਿਆ 17 ਹੈ, ਤਾਂ 17 ਤੋਂ ਛੋਟਾ ਹੈ 15, ਤਾਂ ਇਹ ਜਾਣਾ ਚਾਹੀਦਾ ਹੈ ਲੈਫਟ ਸਾਈਡ, ਕਿਉਂਕਿ ਲੈਫਟ ਸਾਈਡ ਕੁਛ ਹੈ ਹੀ ਨਹੀਂ, ਇਸ ਲਈ 15 17 ਦੇ ਲੈਫਟ 'ਚ ਇਨਸਰਟ ਹੋ ਜਾਏਗਾ। ਓਕੇ, ਸੋ ਆਪਣੇ ਕੋਲ ਸਿੰਪਲ ਰੂਲ ਇਹੀ ਹੈ ਕਿ ਆਪਾਂ ਨੇ ਜਿਹੜਾ ਹੈ, ਮੈਂ ਇਹਦੀ ਡੈਫੀਨੇਸ਼ਨ 'ਤੇ ਦੁਬਾਰਾ ਜਾਣਾ, ਅਗਰ ਐਮਪਟੀ ਹੈ ਤਾਂ ਆਪਾਂ ਨਿਊ ਲੋਡ ਨੋਡ ਨੂੰ ਕੀ ਹੈ ਉਸ 'ਤੇ ਲੈਫਟ ਔਰ ਲੀਫ ਐਜ਼ ਏ ਲੀਫ ਇਨਸਰਟ ਕਰਾਂਗੇ, ਡਿਪੈਂਡਿੰਗ ਔਨ ਆਈਟਮ, ਮਤਲਬ ਜਿਹੜੀ ਵੈਲਿਊ ਆਪਾਂ ਨੇ ਇਨਸਰਟ ਕਰਨੀ ਹੈ ਉਹ ਕਿਸੇ ਲਾਸਟ ਨੋਡ ਦੇ ਲੈਫਟ 'ਚ ਆਉਣੀ ਚਾਹੀਦੀ ਹੈ ਜਾਂ ਰਾਈਟ ਦੇ ਵਿੱਚ ਆਉਣੀ ਚਾਹੀਦੀ ਹੈ, ਔਰ ਅਗਰ ਲੈਫਟ ਔਰ ਰਾਈਟ ਐਮਪਟੀ ਹੈ ਤਾਂ ਆਪਾਂ ਉਸ ਵੈਲਿਊ ਨੂੰ ਇਨਸਰਟ ਕਰ ਦੇਂਗੇ, ਅਗਰ ਲੈਫਟ ਔਰ ਰਾਈਟ ਐਮਪਟੀ ਨਹੀਂ ਹੈਗਾ ਤਾਂ ਆਪਾਂ ਉਸ ਨੂੰ ਫਰਦਰ ਕੰਪੈਰੀਜ਼ਨ ਵਾਸਤੇ ਲੋਅਰ ਲੈਵਲ ਦੇ ਉੱਪਰ ਆਉਂਦੇ ਜਾਵਾਂਗੇ। ਤਾਂ ਜਿਹੜਾ ਇਨਸਰਸ਼ਨ ਓਪਰੇਸ਼ਨ ਹੈ ਉਹ ਬੇਸਿਕਲੀ ਸਰਚਿੰਗ ਨੂੰ ਵੀ ਵਿੱਚ ਇਨਵੋਲਵ ਕਰਦਾ ਹੈ। ਓਕੇ, ਆਪਾਂ ਨੇ ਆਈਟਮ ਜਿਹੜੀ ਇਨਸਰਟ ਕਰਨੀ ਹੈ ਉਸਦੇ ਬਾਰੇ ਪਹਿਲਾਂ ਸਰਚ ਕਰਨਾ ਹੈ ਕਿ ਉਹ ਕਿੱਥੇ ਇਨਸਰਟ ਹੋਏਗੀ, ਠੀਕ ਹੈ। ਤਾਂ ਰੂਲ ਸਿੰਪਲ ਹੈ ਕਿ ਲੈਫਟ ਸਾਈਡ 'ਤੇ ਜਾਣਾ ਹੈ ਅਗਰ ਨੋਡ ਦੀ ਵੈਲਿਊ ਛੋਟੀ ਹੈ ਜਿਹੜੀ ਇਨਸਰਟ ਕਰਨੀ ਹੈ, ਰਾਈਟ ਸਾਈਡ 'ਤੇ ਜਾਣਾ ਹੈ ਅਗਰ ਨੋਡ ਦੀ ਵੈਲਿਊ ਵੱਡੀ ਹੈ। ਓਕੇ, ਤਾਂ ਇਹ ਆਪਾਂ ਐਗਜ਼ਾਮਪਲ ਆਲਰੇਡੀ ਕਰ ਚੁੱਕੇ ਹਾਂ। ਪੱਚੀ ਜਿਹੜਾ 13 ਤੋਂ ਲੈਫਟ ਰਾਈਟ, 17 ਤੋਂ ਵੀ ਰਾਈਟ ਐਂਡ 28 ਦੇ ਲੈਫਟ 'ਚ। ਨੈਕਸਟ ਇਹ ਕੋਡ ਹੈ ਬਾਈਨਰੀ ਸਰਚ ਟ੍ਰੀ ਨੂੰ ਕ੍ਰੀਏਟ ਕਰਨ ਦਾ, ਬਾਈਨਰੀ ਸਰਚ ਟ੍ਰੀ ਦੇ ਵਿੱਚ ਇੱਕ ਨਵੀਂ ਨੋਡ ਨੂੰ ਐਡ ਕਰਨ ਦਾ। ਜਿਵੇਂ ਕਿ ਆਪਾਂ ਪਹਿਲਾਂ ਕੀਤਾ ਹੈ ਕਿ ਇੱਕ ਸਟਰਕਚਰ ਲੈ ਕੇ ਜਿਸ ਦੇ ਵਿੱਚ ਆਪਾਂ 3 ਪਾਰਟ ਲੈ ਕੇ ਨੋਡ ਦਾ ਲੈਫਟ ਰਾਈਟ ਅਤੇ ਰੂਟ ਨੂੰ ਲੈ ਕੇ ਨੋਡ ਨੂੰ ਰਿਪ੍ਰਜੈਂਟ ਕਰਦੇ ਹਾਂ, ਔਰ ਇੱਥੇ ਆਪਾਂ ਕੀ ਕੀਤਾ ਹੈ ਕਿ ਇੱਕ ਮੇਨ ਫੰਕਸ਼ਨ ਦੇ ਵਿੱਚ ਇਸ ਫੰਕਸ਼ਨ ਨੂੰ ਕਾਲ ਕੀਤਾ ਹੈ, ਜਿਹੜਾ ਫੰਕਸ਼ਨ BST ਦੇ ਵਿੱਚ ਨੋਡਸ ਨੂੰ ਐਡ ਕਰਦਾ ਹੈ, ਉਸ ਤੋਂ ਬਾਅਦ 'ਚ ਉਸਨੂੰ ਇਨਆਰਡਰ 'ਚ ਟਰੈਵਰਸ ਕੀਤਾ। ਇਨਆਰਡਰ ਫੰਕਸ਼ਨ ਸੇਮ ਹੈ ਜਿਹੜਾ ਆਪਾਂ ਪਹਿਲਾਂ ਨੋਰਮਲ ਬਾਈਨਰੀ ਟ੍ਰੀ ਲਈ ਡਿਸਕਸ ਕਰਕੇ ਆਏ ਹਾਂ, ਉਹੀ ਸੇਮ ਇਨਆਰਡਰ, ਪੋਸਟ ਆਰਡਰ ਜਾਂ ਪ੍ਰੀ ਆਰਡਰ ਆਪਣੇ ਕੋਲ BST ਦੇ ਉੱਪਰ ਵੀ ਵਰਕ ਕਰਦੇ ਨੇ, ਬਟ ਮੇਨ ਫੰਕਸ਼ਨ ਜਿਹੜਾ ਆਪਾਂ ਹੁਣ ਉਰੇ ਡਿਸਕਸ ਕਰਨਾ ਹੈ ਉਹ ਹੈ ਆਪਣਾ ਇਨਸਰਟ ਫੰਕਸ਼ਨ, ਕਿ BST ਦੇ ਵਿੱਚ ਇੱਕ ਐਲੀਮੈਂਟ ਨੂੰ ਇਨਸਰਟ ਕਿਵੇਂ ਕਰਨਾ ਹੈ। ਤਾਂ ਇੱਥੇ ਆਪਣੇ ਕੋਲ ਕੀ ਹੈ, ਸਭ ਤੋਂ ਪਹਿਲਾਂ ਫੰਕਸ਼ਨ ਹੈ, ਤਾਂ ਫੰਕਸ਼ਨ ਦੇ ਵਿੱਚ ਦੋ ਆਰਗੂਮੈਂਟ ਪਾਸ ਹੋ ਰਹੇ ਨੇ, ਇੱਕ ਪਾਸ ਹੋ ਰਿਹਾ ਟ੍ਰੀ ਦਾ ਐਡਰੈਸ, ਯਾਨੀ ਕਿ ਰੂਟ ਨੋਡ ਦਾ ਐਡਰੈਸ ਕੀ ਹੈ, ਕਾਲ ਬਾਏ ਐਡਰੈਸ ਪਾਸ ਹੋ ਰਿਹਾ ਇਹ, ਕਿਉਂਕਿ ਐਮਪਟੀ ਜਿਹੜਾ ਹੈ ਟ੍ਰੀ ਉਸਦੇ ਕੇਸ ਦੇ ਵਿੱਚ ਟੀ ਦੇ ਵਿੱਚ ਮੈਨੂੰ ਫਸਟ ਨੋਡ ਦਾ ਐਡਰੈਸ ਚੇਂਜ ਕਰਨ ਦੀ ਜ਼ਰੂਰਤ ਵੀ ਪੈ ਸਕਦੀ ਹੈ।
ਤਾਂ ਜਿਹੜੀ ਫਸਟ ਨੋਡ ਮੈਂ ਐਡ ਕਰਨੀ ਹੈ ਉੱਥੇ ਕੀ ਹੈ, ਆਪਾਂ ਇੱਕ ਨਵੀਂ ਨੋਡ ਕ੍ਰੀਏਟ ਕਰਕੇ ਵੈਰੀ ਫਸਟ ਨੋਡ ਵੀ ਉਸਨੂੰ ਬਣਾ ਸਕਦੇ ਹਾਂ ਕਈ ਵਾਰ ਐਮਪਟੀ ਟ੍ਰੀ ਦੇ ਕੇਸ ਦੇ ਵਿੱਚ। ਤਾਂ ਉਸ ਕੇਸ ਦੇ ਵਿੱਚ ਟੀ ਹੈ ਜਿਹੜਾ ਟ੍ਰੀ ਉਹ ਮੋਡੀਫਾਈ ਹੋ ਸਕਦਾ ਹੈ, ਮਤਲਬ ਸਟਾਰਟਿੰਗ ਐਡਰੈਸ ਹੈ ਜੋ ਟ੍ਰੀ ਦਾ ਉਹ ਨਲ ਤੋਂ ਮੋਡੀਫਾਈ ਹੋ ਕੇ ਫਸਟ ਨੋਡ ਦਾ ਐਡਰੈਸ ਬਣ ਸਕਦਾ ਹੈ। ਠੀਕ ਹੈ, ਇਸ ਲਈ ਆਪਾਂ ਇਸਨੂੰ ਕਾਲ ਬਾਏ ਐਡਰੈਸ ਕੀਤਾ ਹੈ। ਠੀਕ ਹੈ, ਕਿਉਂਕਿ ਸ਼ੁਰੂ ਦੇ ਵਿੱਚ ਜਿਹੜਾ ਟ੍ਰੀ ਹੈ ਉਹ ਨਲ ਹੋਏਗਾ, ਇਸਨੂੰ ਆਪਾਂ ਐਜ਼ ਏ ਆਰਗੂਮੈਂਟ ਟ੍ਰੀ ਬੀ ਐਸ ਟੀ ਇਨਸਰਟ ਫੰਕਸ਼ਨ ਦੇ ਵਿੱਚ ਪਾਸ ਕਰ ਰਹੇ ਹਾਂ। ਓਕੇ, ਹੁਣ ਉਸ ਤੋਂ ਬਾਅਦ 'ਚ ਕੀ ਹੈ, ਆਪਾਂ ਇੱਕ ਨੋਡ ਕ੍ਰੀਏਟ ਕੀਤੀ ਹੈ ਮੈਲੋਕ ਫੰਕਸ਼ਨ ਯੂਜ਼ ਕਰਕੇ ਸੀ ਦੇ ਵਿੱਚ। ਸਟਰਕਚਰ ਜਿਹੜਾ ਆਪਾਂ ਪਹਿਲਾਂ ਡਿਸਕਸ ਕੀਤਾ ਸੀ ਉਸ ਦੇ ਵਿੱਚ ਆਪਾਂ ਨੇ ਜਿਵੇਂ ਓਕੇ ਸਟਰਕਚਰ ਦਾ ਆਪਾਂ ਓਬਜੈਕਟ ਕ੍ਰੀਏਟ ਕੀਤਾ ਜਿਸ ਦੇ ਵਿੱਚ ਆਪਾਂ ਨੇ ਨੋਡ ਦਾ ਡਾਟਾ ਰਿਪ੍ਰਜੈਂਟ ਕਰਦੇ ਸੀ। ਉਸ ਦੇ ਉੱਪਰ ਕੀ ਕੀਤਾ, ਸਭ ਤੋਂ ਪਹਿਲਾਂ ਆਪਾਂ ਨੇ ਚੈੱਕ ਕੀਤਾ ਕਿ ਪੀ ਨੋਟ ਇਕੁਅਲ ਟੂ ਨਲ। ਕਹਿਣ ਦਾ ਮਤਲਬ ਕੀ ਹੈ ਕਿ ਅਗਰ ਸਕਸੈਸਫੁਲੀ ਮੈਮਰੀ ਐਲੋਕੇਟ ਹੋ ਜਾਂਦੀ ਹੈ ਮੈਲੋਕ ਫੰਕਸ਼ਨ ਦੇ ਥਰੂ ਤਾਂ ਉਸਦਾ ਐਡਰੈਸ ਰਿਟਰਨ ਹੁੰਦਾ ਹੈ। ਅਗਰ ਕਿਸੇ ਕਾਰਨ ਮੈਮਰੀ ਓਵਰਫਲੋ ਹੈ, ਮੈਮਰੀ ਨਹੀਂ ਰਿਜ਼ਰਵ ਹੋ ਪਾਈ, ਤਾਂ ਇਹ ਫੰਕਸ਼ਨ ਜਿਹੜਾ ਮੈਲੋਕ ਹੈ ਇਹ ਨਲ ਵੈਲਿਊ ਰਿਟਰਨ ਕਰਦਾ ਹੈ। ਤਾਂ ਅਗਰ ਆਪਾਂ ਨੇ ਚੈੱਕ ਕੀਤਾ ਕਿ ਅਗਰ ਵੈਲਿਊ ਨਲ ਤਾਂ ਨਹੀਂ ਰਿਪ੍ਰਜੈਂਟ ਰਿਟਰਨ ਹੋਈ, ਯਾਨੀ ਕਿ ਮੇਰੇ ਕੋਲ ਇੱਕ ਨੋਡ ਸਕਸੈਸਫੁਲੀ ਕ੍ਰੀਏਟ ਹੋ ਗਈ ਹੈ, ਮੈਨੇ ਉਸ ਨੋਡ ਦੇ ਉੱਪਰ ਵੈਲਿਊ ਅਸਾਈਨ ਕੀਤੀ ਜਿਹੜੀ ਇਨਸਰਟ ਕਰਨੀ, ਔਰ ਉਹਦਾ ਲੈਫਟ ਅਤੇ ਰਾਈਟ ਕੀ ਕੀਤਾ, ਨਲ ਕੀਤਾ ਸਭ ਤੋਂ ਪਹਿਲਾਂ, ਕਿਉਂਕਿ ਇਹ ਮੇਰੀ ਜਿਹੜੀ ਨੋਡ ਹੈ ਬੀ ਐਸ ਟੀ ਦੇ ਕੇਸ 'ਚ ਹਮੇਸ਼ਾ ਲਾਸਟ ਲੈਵਲ ਆਪਾਂ ਕਹਿ ਦਈਏ ਕਿ ਲੀਫ ਨੋਡ ਬਣਦੀ ਹੈ। ਤੋਂ ਲੀਫ ਨੋਡ ਦਾ ਲੈਫਟ ਔਰ ਰਾਈਟ ਨਲ ਹੋਏਗਾ, ਔਰ ਉੱਥੇ ਆਪਾਂ ਵੈਲਿਊ ਪੀ ਦੇ ਵਿੱਚ ਅਸਾਈਨ ਕਰਤੀ। ਹੁਣ ਪੀ ਹੈ ਜਿਹੜੀ ਉਹ ਟ੍ਰੀ ਦੇ ਵਿੱਚ ਕਿੱਥੇ ਇਨਸਰਟ ਹੋਏਗੀ, ਜਿਵੇਂ ਕਿ ਆਪਾਂ ਪਿਛਲੀ ਸਲਾਈਡ ਦੇ ਵਿੱਚ ਇਹਨੇ ਕੰਪੈਰੀਜ਼ਨ ਕਰ ਕਰਕੇ ਸਹੀ ਲੋਕੇਸ਼ਨ ਫਾਈਂਡ ਆਊਟ ਕੀਤੀ ਹੈ ਕਿਸੇ ਨੋਡ ਦੀ, ਉਸੇ ਤਰੀਕੇ ਨਾਲ ਆਪਾਂ ਪ੍ਰੋਗਰਾਮ ਦੇ ਵਿੱਚ ਵੀ ਲੂਪ ਚਲਾ ਕੇ ਸਹੀ ਲੋਕੇਸ਼ਨ ਫਾਈਂਡ ਆਊਟ ਕਰਾਂਗੇ ਪਹਿਲਾਂ ਕਿ ਕੀ ਮੇਰੀ ਜਿਹੜੀ ਪੀ ਹੈ ਉਹ ਕਿੱਥੇ ਇਨਸਰਟ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਚੈੱਕ ਕੀਤਾ ਕਿ ਪੀ ਦੀ ਵੈਲਿਊ ਟ੍ਰੀ ਹੈ ਜਿਹੜਾ ਉਹ ਮੇਰਾ ਕਿਤੇ ਐਮਪਟੀ ਟ੍ਰੀ ਤਾਂ ਨਹੀਂ ਹੈ, ਕਿਉਂਕਿ ਅਗਰ ਐਮਪਟੀ ਟ੍ਰੀ ਹੋਏਗਾ ਤਾਂ ਉਸ ਕੇਸ ਦੇ ਵਿੱਚ ਮੇਰੀ ਜਿਹੜੀ ਇਹ ਪੀ ਨੋਡ ਹੈ ਉਹ ਮੇਰੀ ਫਸਟ ਨੋਡ ਬਣੇਗੀ। ਓਕੇ, ਅਗਰ ਫਸਟ ਨੋਡ ਬਣੇਗੀ ਤਾਂ ਆਪਾਂ ਉਸਨੂੰ ਸਟਾਰਟਿੰਗ ਦੇ ਉੱਪਰ ਹੀ ਇਨਸਰਟ ਕਰਤਾ ਅਤੇ ਪ੍ਰੋਗਰਾਮ ਦੀ ਜਿਹੜੀ ਐਲਸ ਪੋਰਸ਼ਨ ਹੈ ਉਹ ਨਹੀਂ ਚੱਲੇਗਾ ਔਰ ਪ੍ਰੋਗਰਾਮ ਸਿੰਪਲੀ ਰਿਟਰਨ ਹੋ ਜਾਏਗਾ। ਅਗਰ ਐਮਪਟੀ ਨਹੀਂ ਹੈ ਟ੍ਰੀ, ਉੱਥੇ ਆਪਣੇ ਕੋਲ ਸਿਚੁਏਸ਼ਨ ਆਉਂਦੀ ਹੈ ਕਿ ਮੈਨੂੰ ਫਾਈਂਡ ਆਊਟ ਕਰਨੀ ਪਏਗੀ ਕੰਪੈਰੀਜ਼ਨ ਕਰਦੇ ਹੋਏ ਰੂਟ ਨੋਡ ਤੋਂ ਸਟਾਰਟ ਹੋ ਕੇ ਉਸ ਦੇ ਨੀਚੇ ਵਾਲੇ ਲੈਵਲ ਦੇ ਵਿੱਚ ਲੈਫਟ ਜਾਣਾ ਹੈ ਜਾਂ ਰਾਈਟ ਜਾਣਾ ਹੈ, ਇਹ ਡਿਸਾਈਡ ਕਰਦੇ ਹੋਏ ਮੈਨੂੰ ਆਖਿਰ ਤੱਕ ਆਉਣਾ ਪਏਗਾ ਕਿ ਇਹ ਪੀ ਦੀ ਸਹੀ ਲੋਕੇਸ਼ਨ ਕਿਹੜੀ ਹੈ। ਤਾਂ ਉਹਦੇ ਲਈ ਮੈਂ ਇੱਕ ਆਪਾਂ ਇੱਕ ਦੋ ਪੁਆਇੰਟਰਸ ਲਏ, ਮੈਂ ਸਟਾਰਟ ਕੀਤਾ ਰੂਟ ਨੋਡ ਤੋਂ, ਉਰੇ ਇੱਕ ਆਪਾਂ ਨੇ ਯੂਜ਼ ਕੀਤਾ ਵਾਈਲ ਵਨ ਇਨਫਾਈਨਾਈਟ ਚੱਲਣ ਵਾਲਾ ਲੂਪ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ ਮੈਨੂੰ ਕਿੰਨੇ ਲੈਵਲ ਨੀਚੇ ਆਉਣਾ ਪਏਗਾ। ਓਕੇ, ਤਾਂ ਸਭ ਤੋਂ ਪਹਿਲਾਂ ਕੀ ਕੀਤਾ ਆਪਾਂ ਨੇ ਕਿ ਅਗਰ ਤਾਂ ਵੈਲਿਊ ਜਿਹੜੀ ਆਪਾਂ ਇਨਸਰਟ ਕਰਨੀ ਹੈ, ਉਰੇ ਵੀ ਦੇ ਵਿੱਚ ਵੀ ਆਪਾਂ ਉਹੀ ਵੈਲਿਊ ਅਸਾਈਨ ਕੀਤੀ ਹੈ ਡਾਟਾ ਦੇ ਪੋਰਸ਼ਨ ਦੇ ਵਿੱਚ ਇਸ ਪੁਆਇੰਟ 'ਤੇ, ਅਤੇ ਸੇਮ ਵੈਲਿਊ ਨੂੰ ਆਪਾਂ ਉਰੇ ਕੰਪੈਰੀਜ਼ਨ ਦੇ ਲਈ ਯੂਜ਼ ਕਰਦੇ ਹਾਂ। ਅਗਰ ਜਿਹੜੀ ਵੈਲਿਊ ਇਨਸਰਟ ਕਰਨੀ ਹੈ ਉਹ ਕਿਊ ਡਾਟੇ ਨਾਲੋਂ ਛੋਟੀ ਹੈ ਤਾਂ ਓਬੀਅਸਲੀ ਉਹ ਵੈਲਿਊ ਕਿਊ ਦੇ ਲੈਫਟ ਸਾਈਡ ਜਾਣੀ ਚਾਹੀਦੀ ਹੈ। ਓਕੇ, ਅਗਰ ਲੈਫਟ ਸਾਈਡ ਕੁਛ ਨਹੀਂ ਹੈ ਜਾਂ ਸੋਰੀ ਅਗਰ ਲੈਫਟ ਸਾਈਡ ਨਲ ਨਹੀਂ ਹੈ, ਯਾਨੀ ਕਿ ਕੋਈ ਨਾ ਕੋਈ ਵੇਰੀਏਬਲ ਹੈ, ਤਾਂ ਆਪਾਂ ਨੈਕਸਟ ਨੋਡ ਜਿਹੜੀ ਕੰਪੇਅਰ ਲਈ ਯੂਜ਼ ਕਰਾਂਗੇ ਉਹ ਹੈ ਕਿਊ ਨੈਕਸਟ। ਓਕੇ, ਅਗਰ ਲੈਫਟ ਯਾਨੀ ਕਿ ਛੋਟੀ ਵੈਲਿਊ ਹੈ ਉਹ ਆਪਾਂ ਲੈਫਟ 'ਤੇ ਇਨਸਰਟ ਕਰਨੀ ਹੈ, ਅਗਰ ਲੈਫਟ 'ਤੇ ਕੋਈ ਨਾ ਕੋਈ ਹੋਰ ਨੋਡ ਅਵੇਲੇਬਲ ਹੈ ਤਾਂ ਆਪਾਂ ਨੈਕਸਟ ਟਾਈਮ ਉਹਨੂੰ ਕੰਪੇਅਰ ਕਰਾਂਗੇ ਅਤੇ ਇੱਥੇ ਲੂਪ ਇਹ ਦੁਬਾਰਾ ਇੱਥੇ ਆ ਜਾਏਗਾ। ਬਟ ਅਗਰ ਲੈਫਟ ਸਾਈਡ ਕੁਛ ਨਹੀਂ ਹੈ ਫਿਰ ਆਪਾਂ ਪੀ ਨੂੰ ਲੈਫਟ ਸਾਈਡ ਹੀ ਇਨਸਰਟ ਕਰ ਦਾਂਗੇ। ਜਿਵੇਂ ਇਸ ਕੇਸ ਦੇ ਵਿੱਚ ਇੱਥੇ ਕੰਪੇਅਰ ਕੀਤਾ 15 ਨੂੰ 13 ਨਾਲ, 13 ਦੇ ਰਾਈਟ 'ਚ ਜਾਣਾ ਹੈ,
17 ਨਾਲ ਕੰਪੇਅਰ ਕੀਤਾ, 17 ਦੇ ਲੈਫਟ 'ਚ ਜਾਣਾ, ਬਟ 17 ਦੇ ਲੈਫਟ 'ਚ ਕੁਛ ਹੈ ਨਹੀਂ, ਇਸ ਲਈ ਆਪਾਂ 15 ਨੂੰ 17 ਦੇ ਲੈਫਟ 'ਚ ਇਨਸਰਟ ਕਰਤਾ। ਤਾਂ ਇਹ ਆਪਾਂ ਜਿਹੜਾ ਕੋਡ ਲਗਾਇਆ ਹੈ ਲੈਫਟ ਸਾਈਡ ਇਨਸਰਟ ਕਰਨ ਦਾ, ਅਗਰ ਵੀ ਵੈਲਿਊ ਜਿਹੜੀ ਇਨਸਰਟ ਕਰਨੀ ਹੈ ਉਹ ਲੈਫਟ ਸਾਈਡ ਛੋਟੀ ਹੈ ਡਾਟਾ ਕਰੰਟ ਨੋਡ ਦੇ ਡਾਟਾ ਨਾਲੋਂ, ਤਾਂ ਆਪਾਂ ਲੈਫਟ ਸਾਈਡ ਪ੍ਰੋਸੀਡ ਕਰਨਾ। ਅਗਰ ਲੈਫਟ ਸਾਈਡ ਹੈ ਐਗਜ਼ਿਸਟ ਕਰਦਾ ਕੋਈ ਨੋਡ, ਅਗਰ ਨਹੀਂ ਐਗਜ਼ਿਸਟ ਕਰਦਾ ਤਾਂ ਆਪਾਂ ਪੀ ਨੂੰ ਲੈਫਟ ਸਾਈਡ ਦੇ ਉੱਪਰ ਇਨਸਰਟ ਕਰਕੇ ਰਿਟਰਨ ਹੋ ਜਾਣਾ ਇੱਥੋਂ ਹੀ ਬੈਕ ਆਪਣੇ ਜਿਹੜਾ ਮੇਨ ਫੰਕਸ਼ਨ ਦੇ ਵਿੱਚ ਚਲੇ ਜਾਣਾ। ਸੈਕਿੰਡ ਇੱਧਰ ਆਪਣੇ ਕੋਲੇ ਹੈ ਕਿ ਰਾਈਟ ਸਾਈਡ ਦੇ ਉੱਪਰ ਅਗਰ ਵੈਲਿਊ ਆਪਾਂ ਨੇ ਇਨਸਰਟ ਕਰਨੀ ਹੈ, ਤਾਂ ਇਸ ਫੰਕਸ਼ਨ ਦੇ ਵਿੱਚ ਕੀ ਹੈ, ਆਪਾਂ ਪਹਿਲਾਂ ਕੰਪੇਅਰ ਕੀਤਾ, ਕੰਪੇਅਰ ਕੀਤਾ ਕਿ ਅਗਰ ਵੈਲਿਊ ਵੱਡੀ ਹੈ ਤਾਂ ਆਪਾਂ ਰਾਈਟ ਸਾਈਡ ਜਾਣਾ ਹੈ, ਤਾਂ ਰਾਈਟ ਸਾਈਡ ਦੇ ਵਿੱਚ ਅਗਰ ਕੋਈ ਨਾ ਕੋਈ ਵੈਲਿਊ ਅਵੇਲੇਬਲ ਹੈ ਤਾਂ ਆਪਾਂ ਕਿਊ ਨੂੰ ਰਾਈਟ ਸਾਈਡ ਲੈ ਕੇ ਫਰਦਰ ਰਾਈਟ ਡਾਇਰੈਕਸ਼ਨ ਵੱਲ ਪ੍ਰੋਸੀਡ ਕਰਨਾ। ਅਗਰ ਰਾਈਟ ਸਾਈਡ ਕੁਛ ਹੈ ਹੀ ਨਹੀਂ, ਫਿਰ ਆਪਾਂ ਕਿਊ ਨੂੰ ਰਾਈਟ ਸਾਈਡ ਇਨਸਰਟ ਕਰਤਾ ਕਿਸੇ ਵੀ ਨੋਡ ਦੇ, ਜਿਹੜੀ ਵੀ ਆਪਾਂ ਕਰੰਟ ਨੋਡ ਹੈ। ਸੋ ਇਸ ਤਰੀਕੇ ਨਾਲ ਲੈਫਟ ਟੂ ਰਾਈਟ ਕੰਪੈਰੀਜ਼ਨ ਕਰਦੇ ਹੋਏ ਆਪਾਂ ਜਿਵੇਂ ਇਸ ਨੋਡ ਦੇ ਐਗਜ਼ਾਮਪਲ ਦੇ ਵਿੱਚ ਦੇਖਿਆ ਸੀ ਕਿ ਨੋਡਸ ਨੇ ਜਿਹੜੀਆਂ ਉਹ ਕਦੇ ਲੈਫਟ ਦੇ ਵਿੱਚ ਜਾਂਦੀਆਂ ਨੇ ਕੰਪੇਅਰ, ਜਿਵੇਂ 25 ਹੈ, 25 ਪਹਿਲਾਂ ਵੱਡਾ ਹੈ ਰਾਈਟ ਸਾਈਡ ਗਿਆ, ਫਿਰ 17 ਤੋਂ ਵੱਡਾ ਹੈ, ਫਿਰ ਰਾਈਟ ਸਾਈਡ ਗਿਆ, ਬਟ 28 ਤੋਂ ਛੋਟਾ ਹੈ 28 ਦੇ ਲੈਫਟ ਸਾਈਡ ਆ ਗਿਆ, ਠੀਕ ਹੈ। ਸੋ 12 ਪਹਿਲਾਂ 13 ਤੋਂ ਛੋਟਾ ਹੈ ਬਟ 9 ਤੋਂ ਵੱਡਾ ਹੈ, ਇਸ ਲਈ 9 ਦੇ ਰਾਈਟ ਸਾਈਡ ਆ ਗਿਆ। 8 ਹੈ ਜਿਹੜਾ 13 ਤੋਂ ਛੋਟਾ ਹੈ, 9 ਤੋਂ ਵੀ ਛੋਟਾ ਹੈ ਬਟ 7 ਤੋਂ ਵੱਡਾ ਹੈ, ਇਸ ਲਈ ਰਾਈਟ ਸਾਈਡ ਆ ਗਿਆ। ਤਾਂ ਇਹ ਕੰਪੈਰੀਜ਼ਨ ਕਰਦੇ ਹੋਏ ਆਪਾਂ ਨੇ ਜਿਹੜੀਆਂ ਵੈਲਿਊਜ਼ ਨੇ ਉਹ ਚੈੱਕ ਕਰਨੀਆਂ ਨੇ ਕਿ ਲੈਫਟ ਸਾਈਡ ਆਏਗਾ ਜਾਂ ਰਾਈਟ ਸਾਈਡ ਆਏਗਾ। ਉਹ ਕੰਪੈਰੀਜ਼ਨ ਕਰਦੇ ਹੋਏ ਆਪਾਂ ਨੇ ਸਹੀ ਲੋਕੇਸ਼ਨ ਫਾਇੰਡ ਆਊਟ ਕਰ ਲੈਣੀ ਹੈ ਕਿਊ ਨੋਡ ਦੀ, ਸੋਰੀ ਪੀ ਨੋਡ ਦੀ, ਜਿਹੜੀ ਆਪਾਂ ਇਨਸਰਟ ਕਰਨੀ ਹੈ। ਓਕੇ, ਉਸ ਤੋਂ ਬਾਅਦ ਦੇ ਵਿੱਚ ਇਹ ਆਪਣੇ ਕੋਲ ਨੋਰਮਲ ਫੰਕਸ਼ਨ ਹੈ, ਇਨ ਆਰਡਰ ਟ੍ਰਵਰਸਲ ਦਾ ਫੰਕਸ਼ਨ ਹੈ, ਔਰ ਇੱਕ ਫੰਕਸ਼ਨ ਹੈ ਆਪਣੇ ਕੋਲ ਮੇਨ ਫੰਕਸ਼ਨ ਹੈ। ਮੇਨ ਫੰਕਸ਼ਨ 'ਚ ਆਪਾਂ ਕੁਛ ਨਹੀਂ ਕਰ ਰਹੇ, ਸਿੰਪਲੀ ਕੀ ਕਰ ਰਹੇ ਹਾਂ, ਇੱਕ ਐਮਪਟੀ ਟ੍ਰੀ ਦੀ ਨੋਡ ਬਣਾਈ ਹੈ, ਔਰ ਉਹਦੇ ਵਿੱਚ ਸੇਮ ਵੈਲਿਊਜ਼ ਜਿਹੜੀਆਂ ਆਪਾਂ ਪਿਛਲੀ ਐਗਜ਼ਾਮਪਲ 'ਚ ਕੀਤੀਆਂ ਨੇ ਉਹੀ ਇਨਸਰਟ ਕੀਤੀਆਂ ਨੇ, 13 17 9 28 7 25 12 8 17 ਅਤੇ 15। ਉਸ ਤੋਂ ਬਾਅਦ ਉਹਨੂੰ ਇਨਆਰਡਰ ਟ੍ਰਾਵਰਸਲ ਦੇ ਵਿੱਚ ਪ੍ਰਿੰਟ ਕੀਤਾ ਹੈ। ਇਨਆਰਡਰ ਟ੍ਰਾਵਰਸਲ ਦੀ ਇੱਕ ਪ੍ਰੋਪਰਟੀ ਹੈ, ਜੋ ਨੈਕਸਟ ਪ੍ਰੋਸੀਡ ਕਰਦੇ ਹਾਂ। ਓਕੇ, ਇਨਆਰਡਰ ਟ੍ਰਾਵਰਸਲ ਦੀ ਇੱਕ ਪ੍ਰੋਪਰਟੀ ਹੈ ਕਿ ਇਨਆਰਡਰ ਜਿਹੜਾ ਹੈ ਬੀ ਐਸ ਟੀ ਦਾ, ਉਹ ਹਮੇਸ਼ਾ ਸੋਰਟਡ ਆਰਡਰ 'ਚ ਪ੍ਰਿੰਟ ਕਰਦਾ ਹੈ। ਓਕੇ, ਇਹ ਪ੍ਰੋਪਰਟੀ ਨੂੰ ਯਾਦ ਰੱਖਣਾ, ਅੱਗੇ ਵੀ ਆਪਾਂ ਡਿਸਕਸ ਕਰਾਂਗੇ। ਇਨਆਰਡਰ ਹੈ ਜਿਹੜਾ ਉਹ ਇਸਨੂੰ ਸੋਰਟਿੰਗ ਆਰਡਰ 'ਚ ਪ੍ਰਿੰਟ ਕਰੇਗਾ, ਇਹ ਐਲੀਮੈਂਟਸ ਨੇ ਜਿਹੜੇ ਇਹ ਕਿਸੇ ਨਾ ਕਿਸੇ ਸੀਕੁਐਂਸ ਦੇ ਵਿੱਚ ਪ੍ਰਿੰਟ ਹੋਣਗੇ ਅਸੈਂਡਿੰਗ ਆਰਡਰ ਦੇ ਵਿੱਚ। ਸੋ ਇਸ ਕਰਕੇ ਇਹਨੂੰ ਵੈਰੀਫਾਈ ਕਰਵਾਉਣ ਦੇ ਲਈ ਮੈਂ ਇਹਨੂੰ ਇਨਆਰਡਰ 'ਚ ਪ੍ਰਿੰਟ ਕੀਤਾ ਹੈ। ਅਨਾਲਿਸਿਸ ਐਂਡ ਕੰਪਲੈਕਸਿਟੀ ਆਫ ਇਨਸਰਸ਼ਨ ਓਪਰੇਸ਼ਨ, ਇਹਦੇ ਵਿੱਚ ਕੀ ਹੈ ਕਿ ਜਿਵੇਂ ਆਪਾਂ ਕੰਪਲੈਕਸਿਟੀ ਚੈੱਕ ਕਰਦੇ ਹਾਂ ਕਿਸੇ ਵੀ ਐਲਗੋਰਿਥਮ ਦੀ, ਕਿ ਉਹ ਕਿੰਨੇ ਜ਼ਿਆਦਾ ਨੰਬਰ ਆਫ ਓਪਰੇਸ਼ਨਸ ਨੇ, ਕਿੰਨਾ ਜ਼ਿਆਦਾ ਟਾਈਮ ਲਏਗਾ। ਹੁਣ ਆਪਾਂ ਨੂੰ ਪਤਾ ਹੈ ਕਿ ਜਿਹੜਾ ਬੀ ਐਸ ਟੀ ਦਾ ਇਨਸਰਸ਼ਨ ਓਪਰੇਸ਼ਨ ਹੈ ਉਹ ਡਿਪੈਂਡ ਕਰਦਾ ਨੰਬਰ ਆਫ ਕੰਪੈਰੀਜ਼ਨ ਦੇ ਉੱਪਰ, ਕਿ ਕਿੰਨੇ ਕੰਪੈਰੀਜ਼ਨ ਹੋਣ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਜਿਹੜੀ ਕਿਸੇ ਨੋਡ ਦੀ ਹੈ ਕਰੈਕਟ ਲੋਕੇਸ਼ਨ ਪਤਾ ਲੱਗਦੀ ਹੈ, ਅਤੇ ਆਪਾਂ ਉਸ ਲੋਕੇਸ਼ਨ 'ਤੇ ਐਲੀਮੈਂਟਸ ਇਨਸਰਟ ਕਰਦੇ ਹਾਂ। ਓਕੇ, ਇਹ ਡਿਪੈਂਡ ਕਰਦੀ ਹੈ ਚੀਜ਼ ਪਿਓਰਲੀ ਹਾਈਟ ਆਫ ਦਾ ਟ੍ਰੀ, ਜਿੰਨੀ ਜ਼ਿਆਦਾ ਹਾਈਟ ਹੋਏਗੀ ਟ੍ਰੀ ਦੀ ਉਨੇ ਹੀ ਆਪਾਂ ਨੂੰ ਐਵਰੇਜ ਕੇਸ ਦੇ ਵਿੱਚ ਨੰਬਰ ਆਫ ਓਪਰੇਸ਼ਨਸ ਵੱਧ ਕਰਨੇ ਪੈ ਸਕਦੇ ਨੇ। ਓਕੇ, ਜਿਵੇਂ ਇਹ ਐਗਜ਼ਾਮਪਲ ਹੈ ਇੱਕ, ਇਹ ਆਪਣੇ ਕੋਲ ਇੱਕ ਟ੍ਰੀ ਹੈ ਜਿਸ ਦੇ ਵਿੱਚ ਟੋਟਲ 7 ਨੋਡਸ ਨੇ, ਐਂਡ ਇਸ ਟ੍ਰੀ ਦੀ ਹਾਈਟ ਹੈ 0 1 2 3 4 5 6 6, ਮੈਕਸੀਮਮ ਲੈਵਲ ਹੈ ਇਸਦਾ, ਤਾਂ ਇਸ ਦੀ ਹਾਈਟ 6 ਹੈ। ਅਗਰ ਆਪਾਂ ਨੇ ਸਪੋਜ਼ ਕਰੋ ਕੋਈ ਵੈਲਿਊ ਇਨਸਰਟ ਕਰਨੀ ਹੈ 19 ਆਪਾਂ ਨੇ ਇਨਸਰਟ ਕਰਨਾ, ਤਾਂ ਉਹ ਪਹਿਲਾਂ 7 ਨਾਲ ਕੰਪੇਅਰ ਹੋਏਗਾ, 7 ਦੇ ਰਾਈਟ ਦੇ ਵਿੱਚ, ਫਿਰ 28 ਨਾਲ, 28 ਦੇ ਲੈਫਟ ਦੇ ਵਿੱਚ ਛੋਟਾ ਹੈ ਕਿਉਂਕਿ 28 ਤੋਂ, ਫਿਰ 9 ਤੋਂ ਵੱਡਾ ਹੈ 19 ਰਾਈਟ ਦੇ ਵਿੱਚ ਜਾਏਗਾ, ਫਿਰ 12 ਤੋਂ ਵੀ ਵੱਡਾ ਹੈ 13 ਦੇ ਰਾਈਟ 'ਚ, 13 ਤੋਂ ਵੀ ਵੱਡਾ ਹੈ, ਸੋ 15 ਨਾਲ ਕੰਪੇਅਰ ਹੋਏਗਾ 15 ਦੇ ਰਾਈਟ 'ਚ,
17 ਨਾਲ ਕੰਪੇਅਰ ਹੋਏਗਾ, ਸੋ 17 ਦੇ ਰਾਈਟ ਦੇ ਵਿੱਚ ਆਪਾਂ 19 ਇਨਸਰਟ ਕਰਾਂਗੇ। ਤਾਂ ਇਹ ਜਿਹੜਾ ਸਟਰਕਚਰ ਹੈ ਟ੍ਰੀ ਦਾ, ਇਸ ਤਰ੍ਹਾਂ ਦੇ ਆਪਾਂ ਪਹਿਲਾਂ ਵੀ ਐਗਜ਼ਾਮਪਲ ਕੀਤੀ ਸੀ ਕਿ ਮੈਕਸੀਮਮ ਹਾਈਟ ਵਾਲਾ ਇਹ ਟ੍ਰੀ ਹੈ ਵਿਦ 7 ਨੋਡਸ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਟ੍ਰੀ ਦੇ ਅਗਰ ਆਪਣੇ ਕੋਲ ਸਟਰਕਚਰ ਆਉਂਦਾ ਹੈ ਤਾਂ ਆਪਣੇ ਕੋਲ ਐਨ ਨੋਡਸ ਨੇ ਜੇ, ਤਾਂ ਉੱਥੇ ਆਪਣੇ ਕੋਲ ਐਨ ਮਾਈਨਸ 1 ਕੰਪੈਰੀਜ਼ਨ ਆਪਾਂ ਨੂੰ ਵਰੈਸਟ ਕੇਸ ਦੇ ਵਿੱਚ ਕਰਨੇ ਪੈ ਸਕਦੇ ਨੇ। ਬਟ ਅਗਰ ਸਿਮਿਲਰ ਟ੍ਰੀ ਆਪਣੇ ਕੋਲ ਇੱਕ ਬਣ ਸਕਦਾ ਹੈ ਇਸ ਤਰੀਕੇ ਦਾ, ਹੁਣ ਨੋਡਸ ਸੇਮ ਨੇ 7, 28, 9, ਇਹਨਾਂ ਦੋਨਾਂ ਟ੍ਰੀ ਦੇ ਨੋਡਸ ਸੇਮ ਨੇ, ਠੀਕ ਹੈ, ਵੈਲਿਊ ਸੇਮ ਨੇ, ਬਟ ਸਟਰਕਚਰ ਡਿਫਰੈਂਟ ਹੈ। ਤਾਂ ਇਹ ਟ੍ਰੀ ਹੈ ਜਸਟ 0, 1, 2, 2 ਹਾਈਟ ਦਾ ਟ੍ਰੀ ਹੈ ਇਹ, ਬਟ ਜਿਹੜਾ ਪਹਿਲਾਂ ਵਾਲਾ ਸੀ ਉਹ ਟ੍ਰੀ ਆਪਣੇ ਕੋਲ ਹੈ, ਇਹ ਟ੍ਰੀ ਹੈ ਆਪਣੇ ਕੋਲ ਹਾਈਟ 6, ਇਹ ਟ੍ਰੀ ਹੈ ਆਪਣੇ ਕੋਲ ਹਾਈਟ ਜਸਟ 2। ਹੁਣ ਇਹਦੇ ਵਿੱਚ ਆਪਾਂ ਨੇ 19 ਇਨਸਰਟ ਕਰਨਾ ਹੈ, ਜਸਟ ਆਪਾਂ ਪਹਿਲਾਂ 13 ਨਾਲ ਦੇਖਾਂਗੇ, 13 ਦੇ ਰਾਈਟ ਦੇ ਵਿੱਚ ਆਉਣਾ ਚਾਹੀਦਾ, 17 ਦੇ ਵੀ ਰਾਈਟ 'ਚ ਆਉਣਾ ਚਾਹੀਦਾ, 17 ਦੇ ਰਾਈਟ 'ਚ 28, ਫਿਰ ਕੰਪੈਰੀਜ਼ਨ 28 ਨਾਲ ਕਰਾਂਗੇ, 28 ਦੇ ਲੈਫਟ ਦੇ ਵਿੱਚ ਆਪਾਂ 19 ਇਨਸਰਟ ਕਰ ਦੇਵਾਂਗੇ। ਮੈਕਸੀਮਮ 13, 17 ਅਤੇ ਫਿਰ 28, 3 ਕੰਪੈਰੀਜ਼ਨ ਹੋਏ ਨੇ, ਜਦਕਿ ਇਸ ਕੇਸ ਦੇ ਵਿੱਚ ਪੁਰਾਣਾ ਜਿਹੜਾ ਆਪਣਾ 6 ਹਾਈਟ ਵਾਲਾ ਟ੍ਰੀ ਹੈ ਉਹਦੇ ਵਿੱਚ 6 ਕੰਪੈਰੀਜ਼ਨ ਆਪਾਂ ਨੂੰ ਕਰਨੇ ਪਏ ਨੇ। ਤਾਂ ਕਹਿਣ ਦਾ ਮਤਲਬ ਕੀ ਹੈ ਕਿ ਜਿਹੜੀ ਨੰਬਰ ਆਫ ਕੰਪੈਰੀਜ਼ਨ ਹੈ ਇਨਸਰਸ਼ਨ ਆਫ ਬਾਈਨਰੀ ਸਰਚ ਟ੍ਰੀ, ਉਹ ਡਾਇਰੈਕਟਲੀ ਕਿਸ ਚੀਜ਼ ਦੇ ਉੱਪਰ ਡਿਪੈਂਡ ਕਰਦੀ ਹੈ, ਹਾਈਟ ਆਫ ਦਾ ਟ੍ਰੀ ਦੇ ਉੱਪਰ। ਹੁਣ ਇੱਥੇ ਆਪਾਂ ਕੀ ਕੰਕਲੂਜਨ ਕੱਢ ਰਹੇ ਹਾਂ ਕਿ ਆਪਾਂ ਜਿਵੇਂ ਪਹਿਲਾਂ ਕਰਿਆ ਸੀ ਕਿ ਕਿਸੇ ਹਾਈਟ ਟ੍ਰੀ ਦੀ ਹਾਈਟ ਕਿੰਨੀ ਹੋ ਸਕਦੀ ਹੈ, ਐਨ ਨੋਡਸ ਵਾਲੇ ਟ੍ਰੀ ਦੀ ਮਿਨੀਮਮ ਹਾਈਟ ਆਪਾਂ ਪ੍ਰੋਪਰਟੀਜ਼ ਦੇ ਵਿੱਚ ਸਮਝਿਆ ਸੀ ਕਿ ਉਹ ਹੋ ਸਕਦੀ ਹੈ ਲੋਗ ਆਫ ਬੇਸ 2 ਐਨ ਪਲੱਸ 1 ਮਾਈਨਸ 1, ਠੀਕ ਹੈ। ਤਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਮਿਨੀਮਮ ਹਾਈਟ ਦੀ ਆਪਾਂ ਗੱਲ ਕਰਦੇ ਹਾਂ ਕਿ ਜਿੰਨੀ ਘੱਟ ਤੋਂ ਘੱਟ ਹਾਈਟ ਹੋਏਗੀ ਉਨੀ ਹੀ ਕੰਪਲੈਕਸਿਟੀ ਘੱਟ ਹੋਏਗੀ। ਹੁਣ ਇਸ ਤਰ੍ਹਾਂ ਦਾ ਜਿਹੜਾ ਸਟਰਕਚਰ ਹੈ ਟ੍ਰੀ ਦਾ ਉਹਦੇ ਵਿੱਚ ਆਪਾਂ ਮਿਨੀਮਮ ਹਾਈਟ ਕਿੰਨੀ ਕੈਲਕੂਲੇਟ ਕਰਦੇ ਹਾਂ, ਲੋਗ ਬੇਸ 2 ਐਨ ਪਲੱਸ 1 ਮਾਈਨਸ 1, ਇਹਨੂੰ ਅਗਰ ਆਪਾਂ ਐਲਗੋਰਿਦਮ ਇੱਕ ਟਰਮਸ ਦੇ ਵਿੱਚ ਰਿਪ੍ਰਜੈਂਟ ਕਰਦੇ ਹਾਂ ਉਹ ਆਪਣੇ ਕੋਲ ਬਣ ਜਾਂਦੀ ਹੈ ਆਰਡਰ ਆਫ ਲੋਗ ਐਨ ਵਿਦ ਬੇਸ 2। ਓਕੇ, ਤਾਂ ਮਿਨੀਮਮ ਹਾਈਟ ਟ੍ਰੀ ਦੀ ਬਣ ਸਕਦੀ ਹੈ ਆਪਣੇ ਕੋਲ ਲੋਗ ਆਫ ਐਨ, ਅਤੇ ਮੈਕਸੀਮਮ ਬਣ ਸਕਦੀ ਹੈ ਐਨ। ਸੋ ਉਸ ਅਕੋਰਡਿੰਗ ਕੰਪਲੈਕਸਿਟੀ ਕੀ ਹੈ, ਵਰਸਟ ਕੇਸ ਦੇ ਵਿੱਚ ਆਰਡਰ ਐਨ, ਅਤੇ ਬੈਸਟ ਕੇਸ ਆਪਾਂ ਬਣ ਸਕਦਾ ਲੋਗ ਐਨ। ਤਾਂ ਇੱਥੇ ਇੱਕ ਚੀਜ਼ ਹੋਰ ਧਿਆਨ ਦੇਣ ਵਾਲੀ ਹੈ, ਬੈਸਟ ਕੇਸ ਦੀ ਹੈ ਆਰਡਰ ਲੋਗ ਐਨ ਐਂਡ ਵਰਸਟ ਕੇਸ ਆਰਡਰ ਐਨ। ਨੈਕਸਟ ਆਉਂਦਾ ਹੈ ਆਪਣੇ ਕੋਲ ਡਿਲੀਸ਼ਨ ਓਪਰੇਸ਼ਨ, ਇਹ ਥੋੜ੍ਹਾ ਜਿਹਾ ਕੰਪਲੀਕੇਟਡ ਹੈ ਕਿਉਂਕਿ ਡਿਲੀਟ ਕਰਨ ਦੇ ਲਈ ਆਪਾਂ ਨੂੰ ਪਤਾ ਨਹੀਂ ਕਿ ਜਿਹੜੀ ਨੋਡ ਡਿਲੀਟ ਕਰਨੀ ਉਹ ਕਿੱਥੇ ਹੋਵੇ। ਇਨਸਰਸ਼ਨ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੈ ਕਿ ਨੋਡ ਜਿਹੜੀ ਇਨਸਰਟ ਹੋਏਗੀ ਉਹ ਲੀਫ ਬਣੇਗੀ ਇਨਸਰਸ਼ਨ ਤੋਂ ਬਾਅਦ 'ਚ, ਬਟ ਡਿਲੀਟ ਦੇ ਕੇਸ ਦੇ ਵਿੱਚ ਆਪਣੇ ਕੋਲ ਕਿਆ ਹੈ ਕਿ ਆਪਣੇ ਕੋਲ ਕੀ ਹੈ, ਅਗਰ ਕੋਈ ਨੋਡ ਡਿਲੀਟ ਕਰਨੀ ਹੈ ਤਾਂ ਬੇਸਿਕਲੀ ਉਹ ਜਿਸ ਨੋਡ ਦੇ ਲੈਫਟ ਔਰ ਰਾਈਟ ਦੇ ਵਿੱਚ ਹੁੰਦੀ ਹੈ ਉਹਦਾ ਆਪਾਂ ਨੂੰ ਲੈਫਟ ਔਰ ਰਾਈਟ ਪੁਆਇੰਟਰ ਨਲ ਕਰਨਾ ਪੈਂਦਾ ਹੈ। ਤਾਂ ਇਹਦੇ ਵਿੱਚ ਆਪਣੇ ਕੋਲ 3 ਕੇਸ ਨੇ, ਪਹਿਲਾ ਕੇਸ ਹੈ ਕਿ ਅਗਰ ਆਪਾਂ ਨੇ ਉਹ ਨੋਡ ਡਿਲੀਟ ਕਰਨੀ ਹੈ ਜਿਹਦਾ ਕੋਈ ਚਾਈਲਡ ਨਹੀਂ, ਯਾਨੀ ਕਿ ਲੀਫ ਨੋਡ ਡਿਲੀਟ ਕਰਨੀ ਹੈ, ਸਪੋਜ਼ ਕਰੋ ਆਪਾਂ ਨੇ 8 ਡਿਲੀਟ ਕਰਨਾ ਹੈ ਜਾਂ 12 ਜਾਂ 15 ਜਾਂ 25 ਡਿਲੀਟ ਕਰਨਾ, ਇਹਨਾਂ ਸਾਰੀਆਂ ਨੋਟਸ ਦਾ ਕੋਈ ਵੀ ਚਾਈਲਡ ਨਹੀਂ ਹੈ, ਇਹ ਈਜ਼ਲੀ ਆਪਾਂ ਰਿਮੂਵ ਕਰ ਸਕਦੇ ਹਾਂ। ਸੈਕਿੰਡ ਕੇਸ ਹੈ ਕਿ ਜਿਹਦਾ ਇੱਕ ਚਾਈਲਡ ਹੈ, ਯਾਨੀ ਕਿ ਆਪਾਂ 7 ਡਿਲੀਟ ਕਰਨਾ ਹੈ ਜਾਂ ਆਪਾਂ ਨੇ 28 ਡਿਲੀਟ ਕਰਨਾ ਹੈ, ਉਹ ਕਿਵੇਂ ਕਰਾਂਗੇ। ਇੱਕ ਨੋਡ ਵਾਲਾ ਇੱਕ ਚਾਈਲਡ ਵਾਲੀਆਂ ਨੋਟਸ ਨੇ ਜਿਹੜੀਆਂ ਉਹਨਾਂ ਨੂੰ ਡਿਫਰੈਂਟ ਤਰੀਕੇ ਨਾਲ ਰਿਮੂਵ ਕੀਤਾ ਜਾਂਦਾ, ਅਤੇ ਜਿਹੜੀਆਂ 0 ਚਾਈਲਡ ਵਾਲੀਆਂ ਯਾਨੀ ਕਿ ਆਪਣੀਆਂ ਲੀਫ ਨੋਡਸ ਨੇ ਉਹਨਾਂ ਨੂੰ ਡਿਫਰੈਂਟ ਤਰੀਕੇ ਨਾਲ ਰਿਮੂਵ ਕੀਤਾ ਜਾਂਦਾ। ਥਰਡ ਟਾਈਪ ਹੈ ਜਿਹੜਾ ਕਿ ਅਗਰ ਆਪਾਂ ਨੇ ਉਹ ਨੋਡ ਡਿਲੀਟ ਕਰਨੀ ਹੈ ਜਿਸ ਦੇ 2 ਚਿਲਡਰਨ ਨੇ, ਯਾਨੀ ਕਿ ਮੈਂ 9 ਨੂੰ, 17 ਨੂੰ ਜਾਂ ਈਵਨ ਕਿ ਮੇਰੀ ਰੂਟ ਨੋਡ 13 ਨੂੰ ਡਿਲੀਟ ਕਰਨਾ ਹੈ, ਉਹ ਮੈਂ ਕਿਵੇਂ ਕਰ ਸਕਦਾ। ਸੋ ਇਹਨਾਂ ਤਿੰਨੋਂ ਹੀ ਕੇਸਿਸ ਨੇ ਜਿਹੜੇ, ਇਹ ਆਪਾਂ ਨੂੰ ਅਲੱਗ ਅਲੱਗ ਮੈਥਡਸ ਨੇ ਇਹਨਾਂ ਤਿੰਨੋਂ ਟਾਈਪਸ ਦੀਆਂ ਨੋਡਸ ਨੂੰ ਡਿਲੀਟ ਕਰਨ ਦੇ ਲਈ, ਠੀਕ ਹੈ। ਤਾਂ ਆਪਾਂ ਫਸਟ ਜਿਹੜਾ ਮੈਥਡ ਕਰਦੇ ਹਾਂ ਕਿ ਜਿਹੜੀ ਨੋਡ ਆਪਾਂ ਡਿਲੀਟ ਕਰਨੀ ਹੈ, ਲੈਟ ਅਸ ਸੇ ਐਨ, ਐਨ ਆਪਾਂ ਨੋਡ ਨੂੰ ਰਿਪ੍ਰਜੈਂਟ ਕਰਦੇ ਹਾਂ ਜਿਹੜੀ ਨੋਡ ਆਪਾਂ ਨੇ ਡਿਲੀਟ ਕਰਨੀ ਹੈ। ਜਿਵੇਂ ਕਿ ਪਿਛਲੀ ਸਲਾਈਡ ਦੇ ਵਿੱਚ ਆਪਾਂ ਲਿਖਿਆ ਕਿ ਐਨ ਨੂੰ ਆਪਾਂ ਰਿਪ੍ਰਜੈਂਟ ਕਰਾਂਗੇ ਜਿਹੜੀ ਨੋਡ ਡਿਲੀਟ ਕਰਨੀ ਹੈ,
और पी एन अपन लिखांगे उस नोड दी पेरेंट, यानी कि पेरेंट ऑफ एन। ओके सो लेट अस से वी आप एक नोड डिलीट करनी है जी के लीफ नोड है। आप लीफ नोड नो रिप्रेजेंट करा जी नोड डिलीट करनी है एन दे नाल ते उसकी जी पेरेंट है उसनों रिप्रेजेंट करते हैं पी एन दे नाल। सो एट अपने डिलीट करनी है जी के लीफ नोड है इसका कोई भी इट डजेंट हैव एनी लैफ्ट और राइट सब ट्री। सो अपन उस दे बारे बॉदर करन दी जरूरत नहीं कि एट दे लैफ्ट ते राइट दाले चाइल्ड दा की बनेगा क्योंकि वो है ही नहीं। आपां इसनों सिंपली डिलीट करना है तो क्योंकि यह पेरेंट जिहड़ी पी एन है सैवन उस दे राइट दे विच है आपां सिंपली पी एन दा जिहड़ा राइट पॉइंटर है उसनों डिलीट कर देंगे जां उसनों नल कर देंगे। तो सिर्फ एक असाइनमेंट आपां करांगे पी एन राइट इक्वल टू नल उस दे नाल ये नोड डिलीट हो जाएगी। उस तो बाद क्योंकि ये सारिया नोड्स मैलॉक फंक्शन दे नाल आपां डायनामिकली एलोकेट करवाइया ने इन्हों आपां फ्री फंक्शन यूज करके डी एलोकेट भी करवाना है। बट डिलीट करन दा मैथड की है सिंपली आपां पेरेंट नोड दे लैफ्ट राइट दे विच है इसलिए पेरेंट नोड दा राइट पॉइंटर आपां नल कर देंगे। हुण एक नोड होर देखते हैं आपां अगर अपने नोड डिलीट करनी है 25, 25 दी पेरेंट नोड है 28। सो अपा 25 है जिहड़ी वह 28 दे लैफ्ट दे विच है सो लीफ नोड है अगेन अपन इहदे चाइल्ड और सब ट्री बारे बॉदर करन दी जरूरत नहीं। सो पी एन दा लैफ्ट चाइल्ड अपन डिलीट करना है सिंपली अपन की करांगे पी एन लैफ्ट इक्वल टू नल पी एन पेरेंट नोड का लैफ्ट चाइल्ड नल हो जाएगा तो यदा सिंपली पॉइंटर है जो वो लॉस्ट हो जाएगा और वो नोड नू आपां फ्री फंक्शन यूज करके डी एलोकेट कर सकते हैं। नैक्सट अगर कोई नोड फिर आपां देखते हैं डिलीट करनी है 12। ओके 12 की जिहड़ी पेरेंट है वह है 9। नैक्सट फिर क्योंकि 12 लीफ नोड है इसलिए आपां सिंपली पी एन दा पी एन दे 9 दे राइट दे विच है इसलिए आपां सिंपली पी एन यानी कि 9 दा जिहड़ा राइट पॉइंटर है वो आपां नल कर देंगे। ठीक है सिंपली जिहड़ा आपां उरे कीता है। ठीक है नैक्सट सैकेंड केस होंदा इसका कि जिहड़ी नोड मैं डिलीट करनी है उसका एक चाइल्ड है। पहला आप कर रहे सी नोड डिलीट करनी जिहदा कोई चाइल्ड नहीं सी यानी कि लीफ नोड। हुण अपना सैकेंड केस है कि जिहड़ी नोड आपां डिलीट करनी है उसका एक चाइल्ड है यानी कि इस एग्जाम्पल दे विच आपां 7 नू डिलीट करना है या 28 नू डिलीट करना है इन्हां दोनों का क्योंकि एक एक चाइल्ड है इन्हां नू आपां एक चाइल्ड वाली नोड नू किवें हैंडल करना है। इफ द नोड इज टू बी डिलीटड कंटेन्स एग्जैक्टली वन चाइल्ड All we need to do is to update the pointer of parent node by the pointer of only single child node of n. तो सिंपली की कह रहा है मैथड कि आप पेरेंट नोड दे पॉइंटर नू अटैच कर देंगे इस नोड दे चाइल्ड दे नाल ते ए नोड विचालों डिलीट हो जाएगी। फॉर एग्जाम्पल जे लैफ्ट दे विच है तां लैफ्ट लिंक दे राइट दे विच है तां राइट लिंक आपां अपडेट करना है। हुण आपां ने सपोज करो 7 डिलीट करनी है तो 7 दी जिहड़ी पेरेंट है वह 9 आ जाएगी। तां क्योंकि जिहड़े 7 आपां डिलीट करनी है और ए जिहड़ी है 9 दे लैफ्ट दे विच है सो 9 दे लैफ्ट दे विच आपां 7 दी जिहड़ी सिंगल चाइल्ड है किहड़ी है 8 राइट चाइल्ड है उस दे नाल कोई फर्क नहीं पैंदा राइट दे विच है या लैफ्ट दे विच है सिंपली वो इहदी जगह ले लेगी क्योंकि 7 जिहड़ा डिलीट करना है वो 9 दे लैफ्ट च है सो 8 नूं आपां की करांगे 9 दे लैफ्ट च ले आवांगे। भावें कि वो सिंगल नोड है भावें कि 8 दे नीचे कोई होर सबट्री भी हुंदा 8 तों नीचे कोई होर लैवल दा वह भी इहदे नाल ही इंट्रोड्यूस हो जाणा सी। उरे सिर्फ दो पॉइंट देखण वाले ने इफ द नोड इफ द डिलीटड नोड इज द राइट चाइल्ड ऑफ द
पेरेंट नोड दैन सैट द राइट लिंक ऑफ द पेरेंट नोड टू द चाइल्ड ऑफ डिलीटड नोड। तो सिंपली आप चाइल्ड नोड का जोड़ा लिंक है वह डिलीट होने वाली नोड के पेरेंट नोड के लैफ्ट पा देंगे। अगर राइट साइड है सिंगल चाइल्ड है जोड़ा तो आप राइट साइड पा देंगे। पेरेंट नोड के उपर डिपेंड करता है कि डिलीट होने वाली नोड पेरेंट के लैफ्ट है या राइट के। ओके हूँ सैकेंड ये अलग बाइनरी सर्च ट्री है। अगेन ये सारिया प्रॉपर्टीज बाइनरी सर्च ट्री दियाँ है ने लैफ्ट साइड छोटिया वैल्यूज़ ने ते राइट साइड सारिया ही वड्डिया वैल्यूज़ ने। ओके तो इतने आप सेम एग्जाम्पल टैक्नीक रिपीट करते हैं। आपने 28 डिलीट करना है। हूँ 28 का तो सिंगल चाइल्ड है, 28 आपने डिलीट करनी है। 28 का तो सिंगल चाइल्ड है बट वो सिंगल चाइल्ड का अगे नीचे एक्सपैंड होया हुआ सबट्री है। तो ये कोई फर्क नहीं पैंता कि नीचे सबट्री है या नहीं है, आप अल्टीमेटली 28 डिलीट करना है तो 28 की जगह पर यह पूरा दे पूरा जोड़ा अपना नीचे वाला सबट्री है वो आ जाएगा। ठीक है इस तरीके नाल आपां पेरेंट नोड दा क्योंकि राइट साइड दे विच है 28 इसलिए आपां पेरेंट नोड दे राइट साइड दे विच एन दा जिहड़ा सिंगल चाइल्ड है उसनू मूव कर देंगे। आपां सिंपली जिहड़ी है नोटेशन ओ लावांगे कि पेरेंट नोड दे राइट साइड दे विच डिलीट होण वाली नोड दा लैफ्ट क्योंकि डिलीट होने वाली नोड के लैफ्ट साइड है ये। ठीक है डिलीट जी हो रही है नोड 28 वो लैफ्ट साइड के है यह सिंगल चाइल्ड, जे राइट साइड हों तो आप राइट पॉइंटर पा देना सी। सो ठीक है इसकी जगह ले लेगा डिलीट होने वाली नोड की जगह उसका सिंगल चाइल्ड ले लेगा वैदर वो लैफ्ट साइड है या राइट साइड है। ठीक है ना वो मैटर नहीं करता। हूँ तीसरा केस आप डिस्कस करते हैं कि जिहड़ी नोड आपने डिलीट करनी है उसका की है अपने को दो उसते चिल्ड्रन ने, यानी कि आप इतने एग्जाम्पल लीए कि 9 नू आपने डिलीट करना है तो वो आप डिलीट करते हैं। आप पहले एक टर्म समझनी पेगी कि इन ऑर्डर सक्सैसर की होंदा है किसी नोड का। ठीक है इन ऑर्डर सक्सैसर वो नोड होंदी है कि जो आप इस ट्री नू इन ऑर्डर दे विच एक्सेस करांगे तो जिहड़ी नोड डिलीट करनी है उस तो अगली नोड केड़ी आएगी। ठीक है नौ अगर आप इस ट्री नू इन ऑर्डर एक्सेस करिए तो सब तो पहला आएगा 7, 8, 9, 12 तो बाद 13 बट 9 आप ने डिलीट करना है उस तो बाद केड़ा आ रहा 12। ठीक है तो अपन दो नोड्स चाहिए ने इतने पेरेंट नोड का नहीं इन्ना रोल उरे रोल है इन ऑर्डर सक्सैसर का। इन ऑर्डर सक्सैसर अपन फाइंड आउट करना पेगा कि इन ऑर्डर दे विच जो इस ट्री नू ट्रैवर्स करांगे तो केड़ी नोड 9 तो बाद आएगी क्योंकि डिलीट होने वाली नोड जिहड़ी है वह 9 है। उस तो बाद आपां की करना है अपने इन दोनों नोड्स नू आपस च एक्सचेंज कर देना। इन्हां दे अंदर जो डाटा है उन्होंने आप एक्सचेंज कर देना है। 12 है जिहड़ी वह आ जाएगी वैल्यू एक्सचेंज हो जाएगी इन्हां दोनों नोड्स की एन की और एस एन की जिवें मैं उरे हुणे दिखाया। तो आप अल्टीमेटली की है एस एन जिहड़ी हुण नोड है 9 इसनू डिलीट कर देंगे। ठीक है इसनू आप किसी भी टैक्नीक नाल डिलीट कर सकते हैं हुण क्योंकि ये नोड जिहड़ी डिलीट होनी एस एन इहदा कोई भी चाइल्ड नहीं है ये बन गई है लीफ नोड। ओके सो आप इसकी पेरेंट कीड़ी है इसनों आप कोई भी जोड़े पहला दो मैथड ने केस 1 एंड केस 2। केस 1 के लीफ नोड नू डिलीट किमें करना है केस 2 के सिंगल चाइल्ड वाली नोड नू डिलीट किमें करना उन्होंने दोनों मैथड्स जो जो लगता है वो अकॉर्डिंगली आप इस डिलीट कर सकते हैं। हूँ क्योंकि आपने 9 एंड 12 इंटरचेंज करता है आप सिंपली 9 नू रिमूव कर देंगे जिड़ी कि इधर इन ऑर्डर सक्सैसर वाली जगह पर। मैं एक बार दोबारा रिपीट करना कि जिहड़ी नोड आपने डिलीट करनी है उसका आपां इन ऑर्डर सक्सैसर फाइंड आउट करना होएगा कि इन ऑर्डर दे विच इस ट्री नू जदों ट्रैवर्स करांगे तां डिलीट होने वाली नोड तो
ਅਗਲੀ ਨੋਡ ਕਿਹੜੀ ਆਏਗੀ, ਇੱਕ ਤਾਂ ਆਪਾਂ ਪਹਿਲਾਂ ਉਹ ਫਾਇੰਡ ਆਊਟ ਕਰਨੀ ਹੈ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੋਨਾਂ ਵੈਲਿਊਜ਼ ਨੂੰ ਡਿਲੀਟ ਹੋਣ ਵਾਲੀ ਨੋਡ ਨੂੰ ਅਤੇ ਜਿਹੜਾ ਸਕਸੈਸਰ ਹੈ ਇਨ ਆਰਡਰ ਸਕਸੈਸਰ, ਉਹਨਾਂ ਦੋਨਾਂ ਦੀਆਂ ਵੈਲਿਊਜ਼ ਨੂੰ ਐਕਸਚੇਂਜ ਕਰ ਦੇਣਾ ਹੈ, ਅਤੇ ਸਕਸੈਸਰ ਵਾਲੀ ਜਿਹੜੀ ਲੋਕੇਸ਼ਨ ਹੈ ਉਸ ਨੂੰ ਆਪਾਂ ਨੇ ਬੇਸਿਕਲੀ ਕੀ ਕਰ ਦੇਣਾ, ਰਿਮੂਵ ਕਰ ਦੇਣਾ। ਉਹ ਓਬੀਅਸਲੀ ਪਹਿਲੇ ਦੋ ਕੇਸਿਸ ਦੇ ਵਿੱਚੋਂ ਹੀ ਹੋਏਗੀ, ਇਸ ਤਰ੍ਹਾਂ ਨਹੀਂ ਹੋਏਗਾ ਕਿ ਇਨ ਆਰਡਰ ਸਕਸੈਸਰ ਨੂੰ ਡਿਲੀਟ ਕਰਨਾ ਹੈ, ਉਹਦੀਆਂ ਫਿਰ ਅੱਗੇ ਦੋ ਨੋਡਸ, ਦੋ ਚਾਈਲਡ ਹੋਣਗੇ, ਚਿਲਡਰਨ ਹੋਣਗੇ, ਇਸ ਤਰ੍ਹਾਂ ਨਹੀਂ ਹੋਏਗਾ। ਉਹਦਾ ਜਾਂ ਤਾਂ ਇੱਕ ਚਾਈਲਡ ਹੋਏਗਾ ਜਾਂ ਉਸਦਾ ਕੋਈ ਵੀ ਚਾਈਲਡ ਨਹੀਂ ਹੋਏਗਾ। ਓਕੇ, ਸੋ ਨੈਕਸਟ ਇੱਕ ਐਗਜ਼ਾਮਪਲ ਇਹਦੀ ਹੋਰ ਕਰਦੇ ਹਾਂ। ਇਹ ਉਹੀ ਚੀਜ਼ ਦੱਸੀ ਹੋਈ ਹੈ ਕਿ ਇਨ ਆਰਡਰ ਸਕਸੈਸਰ ਦੇ ਕਦੇ ਵੀ ਦੋ ਚਿਲਡਰਨ ਨਹੀਂ ਹੋਣਗੇ। ਓਕੇ, ਹੁਣ ਇੱਥੇ ਐਗਜ਼ਾਮਪਲ ਹੈ ਕਿ ਆਪਾਂ 13 ਨੂੰ ਡਿਲੀਟ ਕਰਨੀ ਹੈ, ਜਿਹੜੀ ਕਿ ਆਪਣੀ ਰੂਟ ਨੋਡ ਹੈ। ਆਪਾਂ ਰੂਟ ਨੋਡ ਨੂੰ ਡਿਲੀਟ ਕਰਨਾ ਹੈ ਤਾਂ ਉਹ ਆਪਾਂ ਕਿਵੇਂ ਕਰ ਸਕਦੇ ਹਾਂ? ਤਾਂ 13 ਦਾ ਇਨ ਆਰਡਰ ਸਕਸੈਸਰ ਕਿਹੜਾ ਹੈ? 17। ਓਕੇ, ਕਿਉਂਕਿ ਜਦੋਂ ਇਹਨੂੰ ਇਨ ਆਰਡਰ 'ਚ ਐਕਸੈਸ ਕਰਾਂਗੇ ਟ੍ਰੀ ਨੂੰ, 13 ਤੋਂ ਬਾਅਦ 'ਚ ਵੈਲਿਊ 17 ਆਉਂਦੀ ਹੈ। ਸੋ ਆਪਾਂ ਬੇਸਿਕਲੀ ਇਹਨਾਂ ਦੋਨੋਂ ਵੈਲਿਊਜ਼ ਨੂੰ ਇੰਟਰਚੇਂਜ ਕਰ ਦੇਣਾ ਹੈ ਸਭ ਤੋਂ ਪਹਿਲਾਂ ਤਾਂ 17 ਔਰ 13 ਨੂੰ। ਇੱਥੇ ਧਿਆਨ ਦੇਣਾ ਕਿ ਨੋਡਸ ਨਹੀਂ ਐਕਸਚੇਂਜ ਹੋਣਗੀਆਂ, ਗ੍ਰਾਫਿਕਸ ਦੇ ਵਿੱਚ ਨੋਡਸ ਐਕਸਚੇਂਜ ਹੋਈਆਂ ਦਿਖ ਰਹੀਆਂ ਨੇ, ਐਕਚੁਅਲ ਦੇ ਵਿੱਚ ਇਹਨਾਂ ਦੀ ਵੈਲਿਊ ਐਕਸਚੇਂਜ ਹੁੰਦੀ ਹੈ ਇਹਨਾਂ ਦੋਨਾਂ ਦੀ, ਠੀਕ ਹੈ। ਉਸ ਤੋਂ ਬਾਅਦ ਆਪਾਂ 13 ਨੂੰ ਡਿਲੀਟ ਕਰਾਂਗੇ। ਉਹ ਕਿਵੇਂ ਕਰਨਾ ਹੈ? ਕਿਉਂਕਿ 13 ਦੀ ਹੁਣ ਇੱਥੇ ਹੈ ਆਪਣੇ ਕੋਲੇ ਕੇਸ 2, 13 ਦੀ ਕਿਉਂਕਿ ਇੱਕ ਸਿੰਗਲ ਚਾਈਲਡ ਬਣਦੀ ਹੈ 28, ਸੋ 28 ਹੈ ਜਿਹੜੀ ਉਹ ਇਸ ਦੀ ਜਗ੍ਹਾ ਲੈ ਲਏਗੀ, ਜਿਹੜਾ ਆਪਾਂ ਕੇਸ 2 ਦੇ ਵਿੱਚ ਪੜਿਆ ਸੀ ਕਿ ਅਗਰ ਕੋਈ ਨੋਟ ਡਿਲੀਟ ਕਰਨੀ ਹੈ ਤਾਂ ਉਸਦੇ ਪੇਰੈਂਟ ਦੇ ਉਹ ਲੈਫਟ 'ਚ ਹੈ ਤਾਂ ਉਹਦਾ ਸਿੰਗਲ ਚਾਈਲਡ ਲੈਫਟ 'ਚ ਆ ਜਾਊਗਾ, ਅਗਰ ਉਹ ਪੇਰੈਂਟ ਦੇ ਰਾਈਟ ਦੇ ਵਿੱਚ ਹੈ ਡਿਲੀਟ ਹੋਣ ਵਾਲੀ ਨੋਡ ਤਾਂ ਉਸ ਜਿਹੜਾ ਚਾਈਲਡ ਹੈ ਉਹ ਰਾਈਟ ਸਾਈਡ ਆ ਜਾਏਗਾ। ਓਕੇ, ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਕਿਸੇ ਨੋਡ ਦੇ ਦੋ ਚਿਲਡਰਨ ਹੋਣ ਜਿਸ ਨੂੰ ਆਪਾਂ ਡਿਲੀਟ ਕਰਨਾ ਹੈ, ਤਾਂ ਪਹਿਲਾਂ ਤਾਂ ਉਸਦੀ ਵੈਲਿਊ ਨੂੰ ਉਸਦੇ ਇਨ ਆਰਡਰ ਸਕਸੈਸਰ ਦੇ ਨਾਲ ਆਪਾਂ ਰਿਪਲੇਸ ਕਰਾਂਗੇ, ਐਕਸਚੇਂਜ ਕਰਾਂਗੇ, ਔਰ ਉਸ ਤੋਂ ਬਾਅਦ 'ਚ ਇਨ ਆਰਡਰ ਸਕਸੈਸਰ ਵਾਲੀ ਲੋਕੇਸ਼ਨ 'ਤੇ ਜੋ ਵੈਲਿਊ ਹੈ ਉਸਨੂੰ ਡਿਲੀਟ ਕਰਾਂਗੇ ਕੇਸ 1 ਜਾਂ ਕੇਸ 2 ਨੂੰ ਯੂਜ਼ ਕਰਕੇ। ਓਕੇ, ਇਨ ਆਰਡਰ ਟਰੈਵਰਸਲ ਦੀ ਇੱਕ ਬਹੁਤ ਇੰਟਰਸਟਿੰਗ ਪ੍ਰੋਪਰਟੀ ਹੈ ਕਿ BST ਨੂੰ ਜਦੋਂ ਆਪਾਂ ਇਨ ਆਰਡਰ 'ਚ ਟਰੈਵਰਸ ਕਰਦੇ ਹਾਂ ਉਹ ਸੋਰਟਡ ਆਰਡਰ ਦਿੰਦਾ ਹੈ। ਪਹਿਲਾਂ ਵੀ ਮੈਂ ਥੋੜ੍ਹਾ ਜਿਹਾ ਦੱਸਿਆ ਸੀ, ਤਾਂ ਇੱਥੇ ਆਪਾਂ ਦੇਖਦੇ ਹਾਂ ਕਿ ਇਹ ਇੱਕ BST ਟ੍ਰੀ ਹੈ ਬਣਿਆ ਹੋਇਆ, ਲੈਫਟ ਸਾਈਡ ਛੋਟੀਆਂ ਵੈਲਿਊਜ਼ ਨੇ, ਰਾਈਟ ਸਾਈਡ ਵੱਡੀਆਂ ਵੈਲਿਊਜ਼ ਨੇ। ਤਾਂ ਇਸ ਨੂੰ ਅਗਰ ਆਪਾਂ ਇਨ ਆਰਡਰ ਦੇ ਵਿੱਚ ਟਰੈਵਰਸ ਕਰਦੇ ਹਾਂ, ਸਭ ਤੋਂ ਪਹਿਲਾਂ ਵਾਰੀ ਆਉਂਦੀ ਹੈ 11 ਦੀ, ਕਿਉਂਕਿ ਆਪਾਂ ਕਿਹੜਾ ਆਰਡਰ ਫੋਲੋ ਕਰਨਾ ਹੈ, ਲੈਫਟ ਰੂਟ ਰਾਈਟ, ਪਹਿਲਾਂ ਐਕਸਪਲੇਨ ਕਰਿਆ ਜਿਵੇਂ, ਤਾਂ ਪਹਿਲਾਂ ਲੈਫਟ, ਲੈਫਟ ਦੇ ਵਿੱਚ ਹੈ 11, 11 ਦਾ ਕਿਉਂਕਿ ਕੋਈ ਵੀ ਲੈਫਟ ਔਰ ਰਾਈਟ ਨਹੀਂ ਹੈ, ਸੋ 11 ਪ੍ਰਿੰਟ ਹੋ ਜਾਏਗਾ। ਫੇਰ ਵਾਰੀ ਆਏਗੀ ਰੂਟ ਦੀ, ਰੂਟ ਹੈ 13, ਉਸ ਤੋਂ ਬਾਅਦ ਫੇਰ ਵਾਰੀ ਆਈ ਰਾਈਟ ਦੀ, ਰਾਈਟ ਦਾ ਅੱਗੇ ਫੇਰ ਲੈਫਟ ਹੈ ਕਿਉਂਕਿ ਵਾਰੀ ਆਏਗੀ 16 ਦੀ, 16 ਦਾ ਫੇਰ ਅੱਗੇ ਲੈਫਟ ਹੈ, ਉਸ ਤੋਂ ਬਾਅਦ ਵਾਰੀ ਆਏਗੀ 14 ਦੀ, 14 ਤੋਂ ਬਾਅਦ ਰੂਟ, ਰੂਟ ਤੋਂ ਬਾਅਦ ਰਾਈਟ। ਹੁਣ ਬੀ ਦਾ ਲੈਫਟ ਟ੍ਰੀ ਹੋ ਚੁੱਕਿਆ, ਰੂਟ ਦੀ ਵਾਰੀ ਆਏਗੀ, ਉਸ ਤੋਂ ਬਾਅਦ 'ਚ ਵਾਰੀ ਆਏਗੀ ਰਾਈਟ ਦੀ। ਸੋ ਇਹ ਜੋ ਆਪਾਂ ਸੀਕੁਐਂਸ ਦੇਖ ਰਹੇ ਹਾਂ ਜੋ BST ਦੀ ਇਨ ਆਰਡਰ ਦੇ ਵਿੱਚ ਆ ਰਹੀ ਹੈ, 11, 13, 14, 16, 19, 20 ਅਤੇ 28, ਇਹ ਸੋਰਟਿੰਗ ਆਰਡਰ ਹੈ, ਹੋ ਚੁੱਕਾ ਹੈ ਆਲਰੇਡੀ। ਸੋ ਆਪਾਂ ਕਿਸੇ ਸੋਰਟਿੰਗ ਐਲਗੋਰਿਦਮ ਦੇ ਵਿੱਚ ਆਪਾਂ BST ਨੂੰ ਵੀ ਯੂਜ਼ ਕਰ ਸਕਦੇ ਹਾਂ ਐਜ਼ ਏ ਸੋਰਟਿੰਗ ਮੈਥਡ, ਠੀਕ ਹੈ। ਬਟ ਇਹਦੀ ਕੰਪਲੈਕਸਿਟੀ ਥੋੜ੍ਹੀ ਜਿਹੀ ਜ਼ਿਆਦਾ ਹੋ ਸਕਦੀ ਹੈ ਕਿਉਂਕਿ ਆਪਣੇ ਕੋਲ ਥੋੜ੍ਹੇ ਜਿਹੇ ਬੈਟਰ ਸੋਰਟਿੰਗ ਐਲਗੋਰਿਦਮਸ ਹੈਗੇ ਨੇ। ਨੈਕਸਟ ਓਪਰੇਸ਼ਨ ਆਪਣੇ ਕੋਲ ਆਉਂਦਾ ਹੈ ਸਰਚਿੰਗ, ਕਿ ਇੱਕ BST ਦੇ ਵਿੱਚ ਆਪਾਂ ਸਰਚ ਕਿਵੇਂ ਕਰ ਸਕਦੇ ਹਾਂ। ਸਰਚਿੰਗ ਦਾ ਮਕੈਨਿਜ਼ਮ ਵੀ ਸੇਮ ਹੈ ਜੋ ਆਪਾਂ ਇੱਕ ਇਨਸਰਸ਼ਨ ਐਲਗੋਰਿਦਮ ਦੇ ਵਿੱਚ ਸਟੱਡੀ ਕੀਤਾ ਸੀ, ਕਿ ਕਿਸੇ ਐਲੀਮੈਂਟ ਨੂੰ ਸਰਚ ਕਰਨਾ ਹੈ, ਪਹਿਲਾਂ ਆਪਾਂ ਰੂਟ ਤੋਂ ਸਰਚ ਕਰਦੇ ਹਾਂ, ਰੂਟ ਦੇ ਨਾਲ ਵਿੱਚ ਅਗਰ ਵੈਲਿਊ ਮਿਲ ਗਈ ਠੀਕ ਹੈ, ਅਗਰ ਨਹੀਂ ਮਿਲ ਗਈ ਤਾਂ ਆਪਾਂ ਨੂੰ ਘੱਟੋ ਘੱਟ ਇਹ ਪਤਾ ਲੱਗ ਜਾਏਗਾ ਕਿ ਮੈਂ ਮੇਰੀ ਜਿਹੜੀ ਮੈਂ ਵੈਲਿਊ ਲੱਭ ਰਿਹਾ ਉਹ ਲੈਫਟ ਸਾਈਡ 'ਤੇ ਹੋਏਗੀ ਜਾਂ ਰਾਈਟ ਸਾਈਡ 'ਤੇ ਹੋਏਗੀ, ਕਿਉਂਕਿ ਵੱਡੀ ਔਰ ਛੋਟੀ ਤਾਂ ਕੰਪੇਅਰ ਕਰਕੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਵੈਲਿਊ ਲੈਫਟ ਸਾਈਡ 'ਤੇ ਹੋਏਗੀ ਜਾਂ ਰਾਈਟ ਸਾਈਡ 'ਤੇ ਹੋਏਗੀ। ਇਫ ਦਾ ਆਈਟਮ ਇਜ਼ ਲੈਸ ਦੈਨ ਦਾ ਵੈਲਿਊ ਆਫ ਦਾ ਰੂਟ ਦੈਨ ਵੀ ਨੀਡ ਟੂ ਸਰਚ ਇਨ ਦਾ ਲੈਫਟ ਸਬਟਰੀ, ਜੇ ਜਿਹੜੀ ਵੈਲਿਊ ਮੈਂ ਲੱਭ ਰਿਹਾ ਉਹ ਛੋਟੀ ਹੈ ਤਾਂ ਆਪਾਂ ਇਸ ਸਬਟਰੀ ਦੇ ਰਾਈਟ ਸਾਈਡ ਦੇ ਲੈਫਟ ਸਾਈਡ ਦੇ ਉੱਪਰ
ਲੱਭਾਂਗੇ। ਅਗਰ ਵੈਲਿਊ ਮੇਰੀ ਵੱਡੀ ਹੈ ਜਿਹੜੀ ਮੈਂ ਸਰਚ ਕਰ ਰਿਹਾ ਤਾਂ ਉਹ ਰਾਈਟ ਸਬ ਟ੍ਰੀ ਦੇ ਉੱਪਰ ਹੋਏਗੀ। ਓਕੇ, ਤਾਂ ਇਹਦੀ ਆਪਾਂ ਇੱਕ ਐਗਜ਼ਾਮਪਲ ਦੇਖਦੇ ਹਾਂ। ਸੇਮ ਵੈਲਿਊ ਇਜ਼ ਇਫ ਦਾ ਗ੍ਰੇਟਰ ਦੈਨ ਵੀ ਨੀਡ ਟੂ ਸਰਚ ਇਨ ਦਾ ਰਾਈਟ ਸਬ ਟ੍ਰੀ ਆਫ ਰੂਟ। ਇਹ ਪ੍ਰੋਸੈਸ ਆਪਾਂ ਰਿਪੀਟ ਕਰਦੇ ਜਾਵਾਂਗੇ ਜਿੰਨਾ ਚਿਰ ਮੈਨੂੰ ਜਾਂ ਤਾਂ ਵੈਲਿਊ ਨਹੀਂ ਮਿਲਦੀ, ਜਾਂ ਅਗਰ ਵੈਲਿਊ ਨਹੀਂ ਹੈ, ਵੈਲਿਊ ਅਗਰ ਮੈਂ ਇਸ ਤਰ੍ਹਾਂ ਦੀ ਸਰਚ ਕਰ ਰਿਹਾ ਜਿਹੜੀ ਟ੍ਰੀ ਦੇ ਵਿੱਚ ਐਗਜ਼ਿਸਟ ਹੀ ਨਹੀਂ ਕਰਦੀ, ਤਾਂ ਉਸ ਕੇਸ ਦੇ ਵਿੱਚ ਮੈਂ ਕਿਤੇ ਨਾ ਕਿਤੇ ਲੀਫ ਟ੍ਰੀ ਦੇ ਵਿੱਚ ਪਹੁੰਚਦਾ ਹੋਇਆ ਨਲ ਪੁਆਇੰਟਰ ਤੱਕ ਪਹੁੰਚ ਜਾਵਾਂਗਾ। ਤਾਂ ਉਸ ਕੇਸ 'ਚ ਆਪਾਂ ਕਹਿ ਸਕਦੇ ਹਾਂ ਕਿ ਵੈਲਿਊ ਜਿਹੜੀ ਆ ਉਹ ਪ੍ਰੈਜੈਂਟ ਨਹੀਂ ਹੈ। ਹੁਣ ਆਪਾਂ ਐਗਜ਼ਾਮਪਲ ਦੇ ਵਿੱਚ ਦੇਖਦੇ ਹਾਂ, 8 ਨੂੰ ਆਪਾਂ ਸਰਚ ਕਰਨਾ ਹੈ ਤਾਂ 8 ਪਹਿਲਾਂ ਰੂਟ ਨਾਲ ਕੰਪੇਅਰ ਹੋਏਗਾ, ਕਿਉਂਕਿ ਸਾਈਡ ਦੇ ਉੱਪਰ ਕਮੈਂਟ ਲਿਖੇ ਹੋਏ ਨੇ, ਇਹਨਾਂ ਨੂੰ ਵੀ ਤੁਸੀਂ ਪੜ੍ਹ ਸਕਦੇ ਹੋ। ਕਿਉਂਕਿ 8 ਹੈ ਜਿਹੜੀ ਵੈਲਿਊ ਹੋਈ ਦੈਟ ਇਜ਼ ਲੈਸਰ ਦੈਨ 13, ਤਾਂ 8 ਇਜ਼ ਸਪੋਜ਼ ਟੂ ਬੀ ਟੂ ਦਾ ਲੈਫਟ ਸਬ ਟ੍ਰੀ। ਓਕੇ, ਸੋ 8 ਜਿਹੜੀ ਹੈ ਉਹ ਵੈਲਿਊ ਲੈਫਟ ਵਾਲੇ ਪਾਸੇ ਮਿਲਣ ਦੇ ਜ਼ਿਆਦਾ ਚਾਂਸ ਨੇ, ਰਾਈਟ ਸਾਈਡ ਦੇ ਉੱਪਰ ਤਾਂ ਇਹ ਹੋ ਹੀ ਨਹੀਂ ਸਕਦੀ। ਓਕੇ, ਸੋ ਨੈਕਸਟ ਆਪਾਂ ਨੇ ਫਿਰ ਲੈਫਟ ਸਾਈਡ ਪ੍ਰੋਸੀਡ ਕੀਤਾ ਇਸ ਨੂੰ 9 ਨਾਲ ਕੰਪੇਅਰ ਕਰਕੇ, ਤਾਂ 9 ਤੋਂ ਵੀ 8 ਛੋਟੀ ਹੈ ਤਾਂ ਫਿਰ ਫਰਦਰ ਲੈਫਟ ਸਾਈਡ ਹੀ ਹੋ ਸਕਦੀ ਹੈ 9 ਦੇ, ਇਹ ਵੈਲਿਊ 9 ਦੇ ਲੈਫਟ ਸਬ ਟ੍ਰੀ ਦੇ ਵਿੱਚ ਹੋ ਸਕਦੀ ਹੈ। ਸੋ ਆਪਾਂ ਲੈਫਟ ਸਾਈਡ ਹੀ ਫਿਰ ਪ੍ਰੋਸੀਡ ਕੀਤਾ ਤਾਂ 7 ਤੋਂ 8 ਵੱਡੀ ਹੈ, ਤਾਂ 7 ਦੇ ਲੈਫਟ ਦੇ ਵਿੱਚ ਨਹੀਂ ਹੋਏਗੀ ਇਹ ਵੈਲਿਊ ਡੈਫੀਨੇਟਲੀ, ਕਿਉਂਕਿ 8 7 ਤੋਂ ਵੱਡਾ ਹੈ, ਤਾਂ 7 ਦੇ ਰਾਈਟ ਸਾਈਡ ਦੇ ਵਿੱਚ ਹੋ ਸਕਦੀ ਹੈ। ਤਾਂ ਰਾਈਟ ਸਾਈਡ ਦੇ ਉੱਪਰ ਜਦੋਂ ਆਪਾਂ ਕੰਪੇਅਰ ਕੀਤਾ ਤਾਂ ਆਪਾਂ ਨੂੰ ਵੈਲਿਊ ਮਿਲ ਗਈ, ਵੀ ਫਾਊਂਡ 8। ਤਾਂ ਇਹ ਲੋਕੇਸ਼ਨ ਦਾ ਜਿਹੜਾ ਐਡਰੈਸ ਹੈ ਉਹ ਬੈਕ ਮੇਨ ਫੰਕਸ਼ਨ ਨੂੰ ਰਿਟਰਨ ਕਰ ਦਿੱਤਾ ਜਾਏਗਾ, ਹੋ ਸਕਦਾ। ਓਕੇ, ਨੈਕਸਟ ਅਗਰ ਆਪਾਂ ਨੇ 24 ਸਰਚ ਕਰਨਾ, 24 ਆਪਾਂ ਨੂੰ ਪਤਾ ਹੈ ਇਸ ਟ੍ਰੀ ਦੇ ਵਿੱਚ ਐਗਜ਼ਿਸਟ ਨਹੀਂ ਕਰਦਾ, ਬਟ ਐਲਗੋਰਿਦਮ ਇਸ ਨੂੰ ਕਿਵੇਂ ਸਰਚ ਕਰੇਗਾ। 24 ਕੰਪੇਅਰ ਕੀਤਾ 13 ਨਾਲ, ਰੂਟ ਨੋਡ ਤੋਂ ਵੱਡਾ ਹੈ 24, ਸੋ ਵੀ ਵਿਲ ਪ੍ਰੋਸੀਡ ਟੂ ਰਾਈਟ ਸਾਈਡ ਔਰ ਰਾਈਟ ਸਬ ਟ੍ਰੀ ਆਫ 13। ਦੈਨ 24 ਜਿਹੜਾ ਹੈ 17 ਨਾਲੋਂ ਵੀ ਵੱਡਾ ਹੈ, ਵੀ ਨੀਡ ਟੂ ਗੋ ਇਨ ਅਗੇਨ ਰਾਈਟ ਸਾਈਡ। ਸੋ 28 ਨਾਲੋਂ 24 ਛੋਟਾ ਹੈ, ਸੋ ਅਗਰ 24 ਹੈ ਤਾਂ ਉਹ 28 ਦੇ ਲੈਫਟ ਸਾਈਡ ਹੋਏਗਾ, ਕਿਉਂਕਿ 24 28 ਨਾਲੋਂ ਛੋਟਾ ਹੈ। ਤਾਂ ਲੈਫਟ ਸਾਈਡ 'ਤੇ ਜਦੋਂ ਦੇਖਿਆ ਫਿਰ ਹੈ 25, 25 24 ਨਾਲੋਂ ਵੱਡਾ ਹੈ, ਯਾਨੀ ਕਿ 24 ਛੋਟਾ ਹੈ, 24 ਛੋਟਾ ਹੈ ਤਾਂ ਉਹ 25 ਦੇ ਲੈਫਟ ਸਾਈਡ 'ਤੇ ਹੋ ਸਕਦਾ ਹੈ। ਸੋ ਅਗਰ ਆਪਾਂ ਲੈਫਟ ਸਾਈਡ ਦੇ ਉੱਪਰ ਦੇਖਿਆ ਕਿ ਲੈਫਟ ਸਾਈਡ ਦੇ ਉੱਪਰ ਕੁਛ ਹੈ ਹੀ ਨਹੀਂ 25 ਦੇ, ਅਗਰ ਹੁੰਦਾ ਤਾਂ ਆਪਾਂ ਅੱਗੇ ਪ੍ਰੋਸੀਡ ਕਰਦੇ ਸਰਚ ਕਰਨ ਵਾਸਤੇ, ਬਟ ਹੈ ਹੀ ਨਹੀਂ, ਇਸ ਦਾ ਮਤਲਬ ਕੀ ਹੈ, ਇਹ ਵੈਲਿਊ 24 ਪੂਰੇ ਦੇ ਪੂਰੇ ਟ੍ਰੀ ਦੇ ਵਿੱਚ ਹੀ ਪ੍ਰੈਜੈਂਟ ਨਹੀਂ ਹੈ। ਓਕੇ, ਸੋ ਹੁਣ ਸਿਮਿਲਰ ਜਿਵੇਂ ਆਪਾਂ ਕਹੀਏ ਕਿ ਸਰਚ ਓਪਰੇਸ਼ਨ ਔਰ ਇਨਸਰਸ਼ਨ ਓਪਰੇਸ਼ਨ ਦੋਨੋਂ ਸਿਮਿਲਰ ਨੇ, ਮਤਲਬ ਕਿ ਇਨਸਰਸ਼ਨ ਦੇ ਵਿੱਚ ਵੀ ਆਪਾਂ ਨੂੰ ਵੈਲਿਊ ਇਨਸਰਟ ਕਰਨ ਦੇ ਲਈ ਪਹਿਲਾਂ ਉਸਦੀ ਸਹੀ ਲੋਕੇਸ਼ਨ ਸਰਚ ਕਰਨੀ ਪੈਂਦੀ ਹੈ। ਸਰਚ ਓਪਰੇਸ਼ਨ ਬੇਸਿਕਲੀ ਇਨਸਰਸ਼ਨ ਓਪਰੇਸ਼ਨ ਦਾ ਪਾਰਟ ਹੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਕੀ ਆਉਂਦਾ ਹੈ ਕਿ ਇਹ ਸਰਚ ਕਰਨਾ ਐਲੀਮੈਂਟ ਨੂੰ ਡਾਇਰੈਕਟਲੀ ਉਸਦੀ ਹਾਈਟ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਕਿੰਨੇ ਮੈਕਸੀਮਮ ਕੰਪੈਰੀਜ਼ਨ ਹੋਣਗੇ, ਸੋ ਉਸ ਦੇ ਉੱਪਰ ਹੀ ਆਪਾਂ ਇਸ ਦੀ ਬੇਸਡ ਕੰਪਲੈਕਸਿਟੀ ਨੂੰ ਡਿਫਾਈਨ ਕਰ ਸਕਦੇ ਹਾਂ। ਹੁਣ ਅਗਰ ਵਰੈਸਟ ਕੇਸ ਦੇ ਵਿੱਚ ਗੱਲ ਕਰੀਏ ਤਾਂ ਟ੍ਰੀ ਦੀ ਮੈਕਸੀਮਮ ਹਾਈਟ ਵਰੈਸਟ ਕੇਸ ਦੇ ਵਿੱਚ ਐਨ ਮਾਈਨਸ 1 ਹੋ ਸਕਦੀ ਹੈ, ਜਿਵੇਂ ਆਪਾਂ ਇਨਸਰਸ਼ਨ ਦੀ ਕੰਪਲੈਕਸਿਟੀ ਕੈਲਕੂਲੇਟ ਕੀਤੀ ਸੀ। ਵਰੈਸਟ ਕੇਸ ਦੇ ਵਿੱਚ ਅਸੈਂਪਟਿਕ ਨੋਟੇਸ਼ਨ ਦੇ ਵਿੱਚ ਇਸ ਨੂੰ ਆਪਾਂ ਆਰਡਰ ਐਨ ਰਿਪ੍ਰੈਜ਼ੈਂਟ ਕਰ ਸਕਦੇ ਹਾਂ, ਬਟ ਮਿਨੀਮਮ ਹਾਈਟ, ਮਿਨੀਮਮ ਮੀਨਸ ਮਿਨੀਮਮ ਹਾਈਟ ਹੋਏਗੀ ਤਾਂ ਘੱਟ ਤੋਂ ਘੱਟ ਕੰਪੈਰੀਜ਼ਨ ਹੋਣਗੇ, ਅਤੇ ਉੱਥੇ ਕੀ ਹੈ ਆਪਣੀ ਜਿਹੜੀ ਮਿਨੀਮਮ ਹਾਈਟ ਕਿਸੇ ਐਨ ਐਲੀਮੈਂਟਸ ਦੇ ਟ੍ਰੀ ਦੀ ਬਣਦੀ ਹੈ ਲੋਗ ਬੇਸ ਟੂ ਐਨ ਪਲੱਸ 1 ਮਾਈਨਸ 1। ਇਸ ਨੂੰ ਸਿੰਪਲੀਫਾਈ ਕਰਕੇ ਆਰਡਰ ਬਿਗ ਓ ਨੋਟੇਸ਼ਨ ਦੇ ਵਿੱਚ ਆਪਾਂ ਆਰਡਰ ਲੋਗ ਐਨ ਦੇ ਵਿੱਚ ਰਿਪ੍ਰੈਜੈਂਟ ਕਰ ਸਕਦੇ ਹਾਂ। ਬਟ ਇੱਕ ਹੋਰ ਇੰਟਰਸਟਿੰਗ ਫੈਕਟ ਹੈਗਾ ਇੱਥੇ, ਇਨਸਰਸ਼ਨ ਓਪਰੇਸ਼ਨ ਦੇ ਵਿੱਚ ਵੀ ਹੈਗੀ ਇਹ ਚੀਜ਼, ਮੈਂ ਡਿਸਕਸ ਨਹੀਂ ਕੀਤੀ, ਬਟ ਸਰਚਿੰਗ ਓਪਰੇਸ਼ਨ 'ਚ ਡਿਸਕਸ ਕਰ ਰਹੇ ਹਾਂ। ਉਹ ਇਹ ਹੈ ਕਿ ਹੁਣ ਇੱਕ ਟ੍ਰੀ ਹੈ,
ਸਪੋਜ਼ ਕਰੋ ਇਹ ਟਰੀ ਹੈ ਜਿਹੜਾ ਆਪਾਂ ਪਹਿਲਾਂ ਵੀ ਐਗਜ਼ਾਮਪਲ ਦੇ ਵਿੱਚ ਕੀਤਾ ਸੀ, ਇਸ ਟਰੀ ਦੇ ਵਿੱਚ 7 ਐਲੀਮੈਂਟਸ ਨੇ, ਤਾਂ ਉਹ 7 ਐਲੀਮੈਂਟਸ ਇਸ ਤਰੀਕੇ ਪਹਿਲਾ ਜਿਹੜਾ ਸਬ ਟਰੀ ਹੈ ਉਸਦੇ ਅਕੋਰਡਿੰਗ ਵੀ ਅਰੇਂਜ ਕੀਤੇ ਜਾ ਸਕਦੇ ਨੇ, ਠੀਕ ਹੈ। ਐਂਡ ਸੈਕਿੰਡ ਜਿਹੜਾ ਸਬ ਟਰੀ ਹੈ ਸੋਰੀ ਟਰੀ, ਇਸ ਦੇ ਅਕੋਰਡਿੰਗ ਵੀ ਅਰੇਂਜ ਕੀਤੇ ਜਾ ਸਕਦੇ ਨੇ, ਜਾਂ ਕੋਈ ਹੋਰ ਆਰਡਰ ਹੈ, ਕੋਈ ਹੋਰ ਅਰੇਂਜਮੈਂਟ ਹੈ, ਕਿਸੇ ਦੇ ਲੈਫਟ ਦੇ ਵਿੱਚ ਕੋਈ ਹੋਰ ਨੋਡ ਹੈ, ਠੀਕ ਹੈ। ਉਸ ਤਰੀਕੇ ਦੀਆਂ ਕਿੰਨੀਆਂ ਮੈਕਸੀਮਮ ਅਰੇਂਜਮੈਂਟਸ ਹੋ ਸਕਦੀਆਂ ਨੇ ਉਹ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਅਗਰ ਐਨ ਟੋਟਲ ਨੰਬਰ ਆਫ ਰੀਡ ਆਊਟ ਦਿਸ ਪੈਰਾਗ੍ਰਾਫ, ਅਗਰ ਐਨ ਐਲੀਮੈਂਟਸ ਨੇ ਆਪਾਂ ਸਟੋਰ ਕਰਨੇ ਟਰੀ ਦੇ ਵਿੱਚ, ਤਾਂ ਉਹਦੀਆਂ ਮੈਕਸੀਮਮ ਡਿਫਰੈਂਟ ਡਿਫਰੈਂਟ ਸ਼ੇਪਸ ਨੇ ਟਰੀ ਦੀਆਂ, ਜਾਂ ਡਿਫਰੈਂਟ ਡਿਫਰੈਂਟ ਅਰੇਂਜਮੈਂਟਸ ਨੇ, ਉਹ ਪੋਸੀਬਲੀ ਐਨ ਫੈਕਟੋਰੀਅਲ ਹੋ ਸਕਦੀਆਂ ਨੇ, ਠੀਕ ਹੈ। ਆਪਾਂ ਕਹੀਏ ਕਿ ਮੈਂ ਅਗਰ 2 ਜਾਂ 5 ਨੋਡਸ ਦੇ ਡਿਫਰੈਂਟ ਡਿਫਰੈਂਟ ਅਰੇਂਜਮੈਂਟਸ ਵਾਲੇ ਟਰੀ ਬਣਾਉਣੇ ਨੇ, ਤਾਂ 5 ਫੈਕਟੋਰੀਅਲ ਮਤਲਬ ਮੈਂ 120 ਅਲੱਗ ਅਲੱਗ ਸ਼ੇਪ ਦਾ ਜਾਂ ਅਲੱਗ ਅਲੱਗ ਵੈਲਿਊਜ਼ ਦਾ ਟਰੀ, ਵੈਲਿਊਜ਼ ਸੇਮ ਰਹਿਣਗੀਆਂ ਬਟ ਉਹ ਅੱਗੇ ਪਿੱਛੇ ਜਾਂ ਲੈਫਟ ਰਾਈਟ ਦੇ ਵਿੱਚ ਹੋ ਕੇ ਹੋ ਸਕਦੀਆਂ ਨੇ, ਤਾਂ 120 ਡਿਫਰੈਂਟ ਸ਼ੇਪਸ ਬਣ ਸਕਦੀਆਂ ਨੇ। ਉਹਦੇ ਵਿੱਚ ਹੁਣ ਕੁਛ ਕੁ ਸ਼ੇਪਸ ਬੈਸਟ ਕੇਸ ਦੀਆਂ ਵੀ ਹੋਣਗੀਆਂ, ਕੁਛ ਕੁ ਕੇਸ ਵਰੈਸਟ ਕੇਸ ਦੀਆਂ ਵੀ ਹੋਣਗੀਆਂ। 5 ਨੋਡਸ ਦਾ ਟਰੀ, ਮਿਨੀਮਮ ਹਾਈਟ ਉਸਦੀ 2 ਵੀ ਹੋਏਗੀ, ਔਰ ਮੈਕਸੀਮਮ ਤੱਕ ਉਸਦੀ ਹਾਈਟ 4 ਵੀ ਜਾ ਸਕਦੀ ਹੈ। ਇੱਥੇ ਜਿਹੜੀ ਐਗਜ਼ਾਮਪਲ ਆਪਾਂ ਕਰ ਰਹੇ ਹਾਂ 7 ਨੋਡਸ ਨੇ ਅਗਰ, ਤਾਂ 7 ਨੋਡਸ ਦੀਆਂ ਡਿਫਰੈਂਟ ਅਰੇਂਜਮੈਂਟਸ, ਜਾਂ ਕਹਿ ਦਈਏ ਕਿ ਡਿਫਰੈਂਟ ਟਰੀ ਕਿੰਨੇ ਬਣ ਸਕਦੇ ਨੇ 7 ਨੋਡਸ 'ਤੇ, ਦੈਟ ਇਜ਼ 7 ਫੈਕਟੋਰੀਅਲ, 5040 ਡਿਫਰੈਂਟ ਅਰੇਂਜਮੈਂਟਸ ਕੈਨ ਬੀ ਦੇਅਰ, ਡਿਫਰੈਂਟ ਸ਼ੇਪ ਕੈਨ ਬੀ ਦੇਅਰ, ਸ਼ੇਪਸ ਕੈਨ ਬੀ ਦੇਅਰ, ਠੀਕ ਹੈ। ਤਾਂ ਇੰਨੇ ਸਾਰੇ ਟਰੀ ਆਪਾਂ ਬਣਾ ਸਕਦੇ ਹਾਂ, ਇਹਦੇ ਵਿੱਚ ਬਹੁਤ ਸਾਰੇ ਵਰਸਟ ਕੇਸ ਦੇ ਹੋਣਗੇ, ਜਿਵੇਂ ਕਿ ਇਹਦੇ ਵਿੱਚੋਂ ਇੱਕ ਬਣਾਇਆ ਹੋਇਆ ਇੱਧਰ ਰਾਈਟ ਹੈਂਡ ਸਾਈਡ ਵਾਲਾ, ਅਤੇ ਬਹੁਤ ਸਾਰੇ ਬੈਸਟ ਕੇਸ ਦੇ ਵੀ ਹੋਣਗੇ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਐਨਾਲਾਈਜ਼ ਕਰਕੇ ਇੱਕ ਚੀਜ਼ ਕੈਲਕੂਲੇਟ ਕੀਤੀ ਗਈ ਹੈ ਕਿ ਇਹਨਾਂ ਸਾਰੀਆਂ ਐਨ ਫੈਕਟੋਰੀਅਲ ਪਰਮੂਟੇਸ਼ਨਸ 'ਚੋਂ ਐਵਰੇਜ ਕੰਪਲੈਕਸਿਟੀ ਜਿਹੜੀ ਹੈ ਉਹ ਬਣਦੀ ਹੈ ਸੀ ਇੰਟੂ ਲੋਗ ਐਨ, ਦੈਟ ਇਜ਼ ਸੀ ਕੈਲਕੂਲੇਟ ਕੀਤਾ ਗਿਆ 1.4। ਮਤਲਬ ਕਿ ਲੋਗ, ਮਤਲਬ ਡਿਫਰੈਂਟ ਡਿਫਰੈਂਟ ਹਾਈਟ ਦੇ ਟਰੀ ਬਣਨਗੇ, ਉਹਨਾਂ ਟਰੀ ਦੇ ਵਿੱਚੋਂ ਬਹੁਤ ਸਾਰੇ ਟਰੀ 2 ਦੀ ਹਾਈਟ ਦੇ ਹੋਣਗੇ, ਸੋਰੀ 2 ਦੇ ਨਹੀਂ ਹੋ ਸਕਦੇ, 7 ਨੋਡਸ ਦੇ ਮਿਨੀਮਮ ਆਪਣੇ ਕੋਲ 0, 1, 2, ਯੈਸ 2 ਹਾਈਟ ਦੇ ਵੀ ਹੋਣਗੇ, 3 ਦੇ ਵੀ ਹੋਣਗੇ, 4 ਦੇ ਵੀ ਹੋਣਗੇ, 5 ਦੇ ਵੀ ਹੋਣਗੇ, 6 ਦੇ ਵੀ ਹੋਣਗੇ, 6 ਹਾਈਟ ਤੱਕ ਦੇ ਟਰੀ ਆਪਣੇ ਕੋਲ ਇਹਨਾਂ 7 ਨੋਡਸ ਦੇ ਜਿਹੜੇ ਨੇ ਉਹ ਬਣ ਸਕਦੇ ਨੇ। ਤਾਂ ਉਹਨਾਂ ਸਾਰਿਆਂ ਦੀ ਐਵਰੇਜ ਲੈ ਕੇ ਆਪਣੇ ਕੋਲ ਇੱਕ ਫਾਰਮੂਲੇਟ ਹੋ ਕੇ ਫਿਗਰ ਨਿਕਲਦੀ ਹੈ 1.4 ਲੋਗ ਐਨ। ਓਕੇ, ਸੋ ਅਗਰ ਇਸਨੂੰ ਫੇਰ ਅਗੇਨ ਆਪਾਂ ਗੱਲ ਕਰ ਰਹੇ ਹਾਂ ਐਵਰੇਜ ਕੇਸ ਕੰਪਲੈਕਸਿਟੀ ਦੀ, ਉੱਪਰ ਬੈਸਟ ਐਂਡ ਵਰਸਟ ਤਾਂ ਆਪਾਂ ਮੈਂਸ਼ਨ ਕਰ ਹੀ ਚੁੱਕੇ ਹਾਂ, ਇਹ ਹੈ ਵਰਸਟ ਕੇਸ ਐਂਡ ਦਿਸ ਇਜ਼ ਦਾ ਬੈਸਟ ਕੇਸ। ਸੋ ਇਹ ਆਪਾਂ ਗੱਲ ਕਰ ਰਹੇ ਹਾਂ ਐਵਰੇਜਲੀ ਟਰੀ ਦੀਆਂ ਡਿਫਰੈਂਟ ਡਿਫਰੈਂਟ ਸ਼ੇਪਸ ਹੋ ਸਕਦੀਆਂ ਨੇ, ਡਿਫਰੈਂਟ ਡਿਫਰੈਂਟ ਹਾਈਟ ਹੋ ਸਕਦੇ ਨੇ, ਸੇਮ ਨੰਬਰਸ ਦੀਆਂ, ਸੇਮ ਐਲੀਮੈਂਟਸ ਦੀਆਂ, ਬਟ ਐਵਰੇਜਲੀ ਅਗਰ ਉਹਨਾਂ ਸਾਰਿਆਂ ਦੀ ਲਈਏ ਤਾਂ ਉਹ ਅਪਰੋਕਸੀਮੇਟਲੀ ਆਪਣੇ ਕੋਲ 1.4 ਲੋਗ ਐਨ, ਯਾਨੀ ਕਿ ਆਰਡਰ ਦੀ ਨੋਟੇਸ਼ਨ ਦੇ ਵਿੱਚ ਉਹ ਲੋਗ ਐਨ ਕੈਲਕੂਲੇਟ ਹੋ ਕੇ ਆਉਂਦੀ ਹੈ। ਸੋ ਐਵਰੇਜ ਐਂਡ ਬੈਸਟ ਕੇਸ ਦੇ ਵਿੱਚ ਆਪਾਂ ਇਹਨੂੰ ਲੋਗ ਬੇਸ ਟੂ ਐਨ ਰਿਪ੍ਰਜੈਂਟ ਕਰਦੇ ਹਾਂ, ਅਤੇ ਵਰਸਟ ਕੇਸ ਦੇ ਵਿੱਚ ਆਰਡਰ ਐਨ। ਓਕੇ, ਆਈ ਥਿੰਕ ਬਾਇਨਰੀ ਸਰਚ ਟਰੀ ਕਲੀਅਰ ਨੇ। ਨੈਕਸਟ ਆਪਣੇ ਕੋਲ ਬਾਇਨਰੀ ਟਰੀ ਸਰਚ ਟਰੀ ਔਰ ਟਰੀ ਦੀਆਂ ਹੀ ਨੈਕਸਟ ਜਿਹੜੀ ਕੈਟਾਗਰੀ ਹੈ ਥਰੈਡਡ ਬਾਇਨਰੀ ਟਰੀ। ਇਸ ਦੇ ਵਿੱਚ ਕੀ ਹੈ, ਕਿਉਂਕਿ ਲੈਫਟ ਜਿਹੜੀਆਂ ਲੀਫ ਨੋਡਸ ਨੇ ਆਪਣੀਆਂ, ਜਿਨ੍ਹਾਂ ਦਾ ਅੱਗੇ ਫਰਦਰ ਕੋਈ ਚਾਈਲਡ ਨਹੀਂ ਹੈ, ਉਹਨਾਂ ਦੇ ਵਿੱਚ ਜਿਹੜੇ ਲੈਫਟ ਅਤੇ ਰਾਈਟ ਪੁਆਇੰਟਰਸ ਨੇ ਉਹ ਖਾਲੀ ਪਏ ਰਹਿੰਦੇ ਨੇ, ਕਿਉਂਕਿ ਕੋਈ ਨੋਡ ਤਾਂ ਹੈ ਨਹੀਂ ਉਹਨਾਂ ਦੀ ਚਾਈਲਡ, ਇਸ ਲਈ ਉੱਥੇ ਵੈਲਿਊ ਜਿਹੜੀ ਹੈ ਨਲ ਵੈਲਿਊ ਸਟੋਰ ਕੀਤੀ ਜਾਂਦੀ ਹੈ। ਬਟ ਆਪਾਂ ਉਸਦਾ ਇੱਕ ਬੈਨੀਫਿਟ ਲੈ ਸਕਦੇ ਹਾਂ, ਕਿਉਂਕਿ ਕਿਸੇ ਵੀ ਨੋਡ ਦੇ ਵਿੱਚ ਐਨ ਪਲੱਸ 1 ਆਪਣੇ ਕੋਲ ਨਲ ਵੈਲਿਊਜ਼ ਹੋ ਸਕਦੀਆਂ ਨੇ। ਓਕੇ, ਕਿਸੇ ਵੀ ਟਰੀ ਦੇ ਵਿੱਚ
ਤਾਂ ਉਹਨਾਂ ਤੋਂ ਇੱਕ ਆਪਾਂ ਬੈਨੀਫਿਟ ਇਹ ਲੈ ਸਕਦੇ ਹਾਂ ਕਿ ਇਹ ਜਿਹੜੀ ਨਲ ਪੁਆਇੰਟਰਸ ਨੇ ਲੀਫ ਨੋਟਸ ਦੇ ਉੱਪਰ, ਉਹਨਾਂ ਨੂੰ ਆਪਾਂ ਕਿਸੇ ਹੋਰ ਨੋਟ ਦਾ ਐਡਰੈਸ ਅਸਾਈਨ ਕੀਤਾ ਜਾਵੇ, ਇਹਨਾਂ ਕਿਸੇ ਉੱਪਰ ਲੈਵਲ ਵਾਲੀਆਂ ਨੋਟਸ ਦਾ। ਓਕੇ, ਸੋ ਜਿਵੇਂ ਜੀ ਦੇ ਵਿੱਚ ਐਡਰੈਸ ਆਪਾਂ ਅਸਾਈਨ ਕੀਤਾ ਹੈ ਬੀ ਦਾ, ਐਚ ਦੇ ਵਿੱਚ ਈ ਦਾ, ਆਈ ਦੇ ਵਿੱਚ ਏ ਦਾ। ਇਹ ਇੱਕ ਉਹ ਹੈ ਟ੍ਰੀ, ਥਰੈਡਡ ਬਾਈਨਰੀ ਟ੍ਰੀ ਆਪਾਂ ਇਸ ਨੂੰ ਕਹਿੰਦੇ ਹਾਂ। ਅਤੇ ਜਿਹੜੀਆਂ ਇਹ ਆਪਣੀਆਂ ਨੋਡਸ ਹੁੰਦੀਆਂ ਨੇ ਜਿਨ੍ਹਾਂ ਦੇ ਨਲ ਪੁਆਇੰਟਰਸ ਦੇ ਵਿੱਚ ਆਪਾਂ ਉੱਪਰ ਲੈਵਲ ਦੀਆਂ, ਹਾਇਰ ਲੈਵਲਸ ਦੀਆਂ ਜਾਂ ਪੇਰੈਂਟਸ ਲੈਵਲ ਤੋਂ ਵੀ ਅੱਗੇ ਪੇਰੈਂਟਸ ਦੀਆਂ ਨੋਟਸ ਦਾ ਐਡਰੈਸ ਅਸਾਈਨ ਕਰਦੇ ਹਾਂ, ਇਹਨਾਂ ਨੂੰ ਬੋਲਦੇ ਹਾਂ ਆਪਾਂ ਥਰੈਡਡ ਨੋਡ। ਓਕੇ, ਤਾਂ ਇਹਨਾਂ ਨੂੰ ਥਰੈਡਸ ਵੀ ਕਹਿ ਦਿੰਦੇ ਹਾਂ, ਥਰੈਡਡ ਨੋਡ ਵੀ ਕਹਿ ਦਿੰਦੇ ਹਾਂ। ਤਾਂ ਇਹ ਟ੍ਰੀ ਨੂੰ ਆਪਾਂ ਕੀ ਬੋਲਦੇ ਹਾਂ? ਥਰੈਡਡ ਬਾਈਨਰੀ ਟ੍ਰੀ। ਯੂ ਕੈਨ ਰੀਡ ਦਾ ਟੈਕਸਟ। ਨੈਕਸਟ, ਥਰੈਡਡ ਬਾਈਨਰੀ ਟ੍ਰੀ ਦੀਆਂ ਕੁਛ ਕੁ ਸਪੈਸ਼ਲ ਦੋ ਤਿੰਨ ਟਾਈਪਸ ਨੇ। ਪਹਿਲਾ ਇਹ ਹੈ ਕਿ ਇਸ ਤੋਂ ਆਪਾਂ ਬੈਨੀਫਿਟ ਕੀ ਲੈਣਾ ਹੈ। ਓਕੇ, ਇਹਦੇ ਵਿੱਚੋਂ ਆਪਾਂ ਕੀ ਕਰ ਸਕਦੇ ਹਾਂ, ਲੀਫ ਨੋਡ ਤੋਂ ਆਪਾਂ ਕੋਈ ਨਾ ਕੋਈ ਸਪੈਸ਼ਲ ਟੈਕਨੀਕ ਲਗਾ ਕੇ, ਕੋਈ ਨਾ ਕੋਈ ਮੈਥਡ ਲਗਾ ਕੇ ਫਾਈਂਡ ਆਊਟ ਕਰ ਸਕਦੇ ਹਾਂ ਕਿ ਲੀਫ ਨੋਡ ਦੇ ਵਿੱਚ ਕਿਹਦਾ ਐਡਰੈਸ ਸੇਵ ਹੋਏਗਾ। ਜਿਵੇਂ ਜੀ ਦੇ ਵਿੱਚ ਬੀ ਦਾ ਸਟੋਰ ਹੋਏਗਾ, ਉਹ ਕਿਸੇ ਨਾ ਕਿਸੇ ਟੈਕਨੀਕ ਥਰੂ ਫਾਈਂਡ ਆਊਟ ਕੀਤਾ ਹੋਇਆ। ਓਕੇ, ਤਾਂ ਜਿਹੜਾ ਫਸਟ ਦੋ ਟਾਈਪ ਦੇ ਨੇ, ਇੱਕ ਹੈ ਵਨ ਵੇ ਥਰੈਡਡ ਟ੍ਰੀ। ਵਨ ਵੇ ਥਰੈਡਡ ਟ੍ਰੀ ਦੇ ਵਿੱਚ ਕੀ ਹੈ, ਆਪਾਂ ਉਹਦਾ ਇੱਕ ਲਿੰਕ ਯੂਜ਼ ਕਰਦੇ ਹਾਂ ਕਿਉਂਕਿ ਦੋ ਲਿੰਕਸ ਹੁੰਦੇ ਨੇ ਆਪਣੇ ਕੋਲੇ, ਲੀਫ ਨੋਟਸ ਦਾ ਲੈਫਟ ਅਤੇ ਰਾਈਟ। ਆਪਾਂ ਲੈਫਟ ਲਿੰਕ ਯੂਜ਼ ਕਰ ਸਕਦੇ ਹਾਂ ਜਾਂ ਰਾਈਟ ਲਿੰਕ ਯੂਜ਼ ਕਰ ਸਕਦੇ ਹਾਂ। ਓਕੇ, ਲੈਫਟ ਆਪਾਂ ਇੱਥੇ ਇੱਕ ਫੇਰ ਟੈਕਨੀਕ ਯੂਜ਼ ਕਰਦੇ ਹਾਂ ਇਨ ਆਰਡਰ ਸਕਸੈਸਰ ਦੀ, ਇਨ ਆਰਡਰ ਸਕਸੈਸਰ ਅਤੇ ਇਨ ਆਰਡਰ ਪ੍ਰੀਡਿਸੈਸਰ। ਪ੍ਰੀਡਿਸੈਸਰ ਕੀ ਹੁੰਦਾ ਹੈ ਕਿ ਅਗਰ ਕਿਸੇ ਟ੍ਰੀ ਦੇ ਵਿੱਚ ਆਪਾਂ ਜਿਹੜੀ ਹੈ ਇਨ ਆਰਡਰ ਦੇ ਵਿੱਚ ਐਕਸੈਸ ਕਰੀਏ, ਤਾਂ ਕਿਸੇ ਨੋਡ ਦਾ ਇਨ ਆਰਡਰ ਦੇ ਵਿੱਚ ਪਹਿਲਾਂ ਕਿਹੜੀ ਨੋਡ ਆਉਂਦੀ ਹੈ ਉਸ ਨੂੰ ਆਪਾਂ ਬੋਲਦੇ ਹਾਂ ਪ੍ਰੀਡਿਸੈਸਰ, ਔਰ ਜਿਹੜੀ ਨੋਡ ਬਾਅਦ ਦੇ ਵਿੱਚ ਹੁੰਦੀ ਹੈ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹਨੂੰ ਬੋਲਦੇ ਹਾਂ ਆਪਾਂ ਸਕਸੈਸਰ। ਓਕੇ, ਤਾਂ ਆਪਾਂ ਇਸ ਚੀਜ਼ ਦਾ ਬੈਨੀਫਿਟ ਲੈ ਸਕਦੇ ਹਾਂ ਕਿ ਇਨ ਆਰਡਰ ਟਰਾਵਰਸਲ ਦੇ ਵਿੱਚ ਲੈਫਟ ਜਿਹੜਾ ਐਮਪਟੀ ਸਬ ਟ੍ਰੀ ਹੈ, ਇਹ ਇੱਕ ਡਾਇਗਰਾਮ ਬਣਾਈ ਹੋਈ ਹੈ ਰਾਈਟ ਥਰੈਡਡ ਬਾਈਨਰੀ ਟ੍ਰੀ ਦੀ, ਨੈਕਸਟ ਹੈ ਇੱਕ ਲੈਫਟ ਥਰੈਡਡ ਬਾਈਨਰੀ ਟ੍ਰੀ ਦੀ। ਓਕੇ, ਰਾਈਟ ਥਰੈਡਡ ਬਾਈਨਰੀ ਟ੍ਰੀ ਦੇ ਵਿੱਚ ਕੀ ਹੈ, ਆਪਾਂ ਇਨ ਆਰਡਰ ਸਕਸੈਸਰ ਦਾ ਜਿਹੜਾ ਲਿੰਕ ਹੈ, ਜਿਹੜਾ ਐਡਰੈਸ ਹੈ, ਉਹ ਇਹਨਾਂ ਨੋਟਸ ਦੇ ਵਿੱਚ ਦੇ ਸਕਦੇ ਹਾਂ, ਤਾਂ ਕਿ ਆਪਾਂ ਨੂੰ ਇਹਦੇ ਨਾਲ ਆਪਣਾ ਫਾਇਦਾ ਕੀ ਹੋਏਗਾ, ਆਪਾਂ ਨੂੰ ਰਿਕਰਸਿਵ ਐਲਗੋਰਿਦਮ ਯੂਜ਼ ਕਰਨ ਦੀ ਜ਼ਰੂਰਤ ਨਹੀਂ। ਰਿਕਰਸਿਵ ਐਲਗੋਰਿਦਮ ਆਪਾਂ ਨੂੰ ਉਦੋਂ ਯੂਜ਼ ਕਰਨਾ ਪੈਂਦਾ ਜਦੋਂ ਆਪਾਂ ਸਟੈਕ ਦੀ ਹੈਲਪ ਦੇ ਨਾਲ ਜਾਂ ਰਿਕਰਸਨ ਵੀ ਸਟੈਕ ਨੂੰ ਹੀ ਯੂਜ਼ ਕਰਦੇ ਆ, ਉਹਦੀ ਹੈਲਪ ਸਟੈਕ ਦੀ ਹੈਲਪ ਦੇ ਨਾਲ ਜਾਂ ਰਿਕਰਸਿਵ ਫੰਕਸ਼ਨ ਦੀ ਹੈਲਪ ਦੇ ਨਾਲ ਆਪਾਂ ਵਾਪਸ ਹਾਇਅਰ ਲੈਵਲ ਦੀਆਂ ਨੋਡਸ ਦੇ ਉੱਪਰ ਆਉਣਾ ਹੁੰਦਾ ਹੈ। ਤਾਂ ਇਸੇ ਕਰਕੇ ਟਰਾਵਰਸਲ ਫੰਕਸ਼ਨ ਜਿਹੜਾ ਇਨ ਆਰਡਰ ਹੈ ਉਹ ਆਪਾਂ ਰਿਕਰਸ਼ਨ ਦੀ ਫੋਰਮ ਦੇ ਵਿੱਚ ਅਪਲਾਈ ਕਰਦੇ ਹਾਂ। ਬਟ ਅਗਰ ਥਰੈਡਡ ਨੋਡਸ ਦੀ ਐਡਵਾਂਟੇਜ ਲੈ ਸਕਦੇ ਹਾਂ ਤਾਂ ਆਪਾਂ ਇਸ ਨੂੰ ਇੱਕ ਸੀਕੁਐਂਸ ਦੇ ਵਿੱਚ ਵੀ ਐਕਸੈਸ ਕਰ ਸਕਦੇ ਹਾਂ। ਸ਼ੁਰੂ ਕੀਤਾ ਏ ਤੋਂ ਬੀ, ਡੀ, ਈ, ਦੈਨ ਈ ਤੋਂ ਐਡਰੈਸ ਲਿਆ ਏ ਦਾ, ਸੋ ਆਪਾਂ ਇਨ ਆਰਡਰ ਨੂੰ ਐਕਸੈਸ ਕਰਨ ਦਾ ਜਿਹੜਾ ਮੈਥਡ ਹੈ ਉਹ ਥਰੈਡਡ ਬਾਈਨਰੀ ਟ੍ਰੀ ਤੋਂ ਵੀ ਲੈ ਸਕਦੇ ਹਾਂ। ਠੀਕ ਹੈ, ਸੈਕਿੰਡ ਇਸ ਤਰ੍ਹਾਂ ਦੀ ਟ੍ਰੀ ਨੂੰ ਆਪਾਂ ਬੋਲਦੇ ਹਾਂ ਵਨ ਵੇ, ਜਿਸ ਦੇ ਵਿੱਚ ਸਿਰਫ ਇੱਕ ਹੀ ਪੁਆਇੰਟਰ ਯੂਜ਼ ਕੀਤਾ ਹੋਇਆ। ਓਕੇ, ਸੈਕਿੰਡ ਜਿਹੜਾ ਹੈ ਲੈਫਟ ਥਰੈਡਡ ਬਾਈਨਰੀ ਟ੍ਰੀ, ਇਹਦੇ ਵਿੱਚ ਕੀ ਸੀ, ਆਪਾਂ ਰਾਈਟ ਸਬ ਟ੍ਰੀ ਰਾਈਟ ਪੁਆਇੰਟਰ ਯੂਜ਼ ਕੀਤਾ ਹੋਇਆ ਟੂ ਸਟੋਰ ਦਾ ਐਡਰੈਸ ਆਫ ਇਨ ਆਰਡਰ ਸਕਸੈਸਰ ਨੋਡ। ਜਿਹੜਾ ਸੈਕਿੰਡ ਟਾਈਪ ਦਾ ਟ੍ਰੀ ਹੈ ਇਸ ਦੇ ਵਿੱਚ ਆਪਾਂ ਲੈਫਟ ਪੁਆਇੰਟਰ ਨੂੰ ਯੂਜ਼ ਕੀਤਾ ਹੋਇਆ ਇਨ ਆਰਡਰ ਪ੍ਰੀਡਿਸੈਸਰ ਨੂੰ ਸਪੋਰਟ ਸਟੋਰ ਉਹਦਾ ਐਡਰੈਸ ਸਟੋਰ ਕਰਨ ਵਾਸਤੇ। ਓਕੇ, ਕੁਛ ਕੁ ਪੁਆਇੰਟਰ ਆਪਣੇ ਕੋਲੇ ਟੂ ਥਰੈਡਡ ਵੀ ਹੋ ਸਕਦੇ ਨੇ, ਜਿਵੇਂ ਥਰਡ ਡਾਇਗਰਾਮ ਹੈ, ਇਸ ਦੇ ਵਿੱਚ ਦੋਨੋਂ ਪੁਆਇੰਟਰ ਯੂਜ਼ ਕੀਤੇ ਹੋਏ ਨੇ। ਜਿਹੜਾ ਲੈਫਟ ਪੁਆਇੰਟਰ ਹੈ ਉਹ ਪ੍ਰੀਡਿਸੈਸਰ ਨੂੰ ਪੁਆਇੰਟ ਕਰ ਰਿਹਾ ਹੈ ਅਤੇ ਜਿਹੜਾ ਰਾਈਟ ਪੁਆਇੰਟਰ ਹੈ ਉਹ ਇਨ ਆਰਡਰ ਸਕਸੈਸਰ ਨੂੰ
ਪੁਆਇੰਟ ਕਰ ਰਿਹਾ, ਯਾਨੀ ਕਿ ਇਨ ਆਰਡਰ ਦੇ ਵਿੱਚ ਬਾਅਦ 'ਚ ਜਿਹੜੀ ਨੋਡ ਆਏਗੀ ਉਹ ਉਹਦਾ ਐਡਰੈਸ ਜਿਹੜਾ ਹੈ ਰਾਈਟ ਪੁਆਇੰਟਰਸ ਦੇ ਵਿੱਚ ਹੈ, ਅਤੇ ਇਨ ਆਰਡਰ ਦੇ ਵਿੱਚ ਕਿਸੇ ਨੋਡ ਤੋਂ ਪਹਿਲਾਂ ਜਿਹੜੀ ਨੋਡ ਆਏਗੀ, ਜਿਵੇਂ ਈ ਤੋਂ ਪਹਿਲਾਂ ਬੀ ਦੀ ਬੀ ਆਉਂਦੀ ਹੈ, ਸੋ ਈ ਦੇ ਲੈਫਟ ਦੇ ਵਿੱਚ ਬੀ ਦਾ ਐਡਰੈਸ ਆਪਾਂ ਅਸਾਈਨ ਕਰ ਸਕਦੇ ਹਾਂ। ਇਹ ਹੈ ਆਪਣਾ ਟੂ ਵੇ ਥਰੈਡਡ, ਯਾਨੀ ਕਿ ਇਹਦੇ ਵਿੱਚ ਆਪਾਂ ਦੋਨੋਂ ਲਿੰਕਸ ਨੇ ਜਿਹੜੇ ਉਹ ਯੂਜ਼ ਕੀਤੇ ਹੋਏ ਨੇ। ਇੱਕ ਚੀਜ਼ ਧਿਆਨ ਦੇਣ ਵਾਲੀ ਹੈ ਕਿ ਜਿਹੜੇ ਫਸਟ ਇਹ ਫਸਟ ਨੋਡ ਹੈ ਇਸ 'ਤੇ, ਇਸਦਾ ਕਿਉਂਕਿ ਕੋਈ ਵੀ ਪ੍ਰੀਡਿਸੈਸਰ ਨਹੀਂ ਹੁੰਦਾ ਅਤੇ ਇਸਦਾ ਲਾਸਟ ਨੋਡ ਦਾ ਕੋਈ ਵੀ ਇਨ ਆਰਡਰ ਸਕਸੈਸਰ ਨਹੀਂ ਹੁੰਦਾ, ਸੋ ਇਹਨਾਂ ਦੇ ਵਿੱਚ ਆਪਾਂ ਕੀ ਹੈ ਨਲ ਵੈਲਿਊ ਹੀ ਰਹਿਣ ਦਿੱਤੀ ਜਾਏਗੀ। ਓਕੇ, ਨੈਕਸਟ ਹੈ ਇਨ ਆਰਡਰ ਇਹਦਾ ਥਰੈਡਡ ਬਾਈਨਰੀ ਟ੍ਰੀ ਨੂੰ ਯੂਜ਼ ਕਰਨ ਦਾ ਐਡਵਾਂਟੇਜਸ ਕੀ ਨੇ ਅਤੇ ਡਿਸਐਡਵਾਂਟੇਜਸ ਕੀ ਨੇ। ਐਡਵਾਂਟੇਜਸ ਦੇ ਵਿੱਚ ਆਉਂਦਾ ਹੈ ਕਿ ਆਪਾਂ ਇਸ ਨੂੰ ਟਰਾਵਰਸਲ ਮੈਥਡ ਦੀ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ, ਇਹਦੇ ਜਿਹੜੇ ਪੁਆਇੰਟਰਸ ਨੇ ਕਿਸੇ ਨਾ ਕਿਸੇ ਇਨ ਆਰਡਰ ਔਰ ਸਕਸੈਸਰ ਦੇ ਐਡਰੈਸਿਸ ਅਗਰ ਸੇਵ ਕੀਤੇ ਹੋਏ ਨੇ ਤਾਂ ਆਪਾਂ ਵਿਦਆਊਟ ਸਟੈਕ ਦੀ ਹੈਲਪ ਦੇ ਨਾਲ ਇਸ ਬਾਈਨਰੀ ਟ੍ਰੀ ਨੂੰ ਐਕਸੈਸ ਕਰ ਸਕਦੇ ਹਾਂ। ਦੂਸਰਾ ਕੀ ਹੈ, ਇਟਸ ਮੋਰ ਜਨਰਲ ਐਜ਼ ਵਨ ਕੈਨ ਐਫੀਸ਼ੈਂਟਲੀ ਡਿਟਰਮਾਈਨ ਦਾ ਸਕਸੈਸਰ ਐਂਡ ਪ੍ਰੀਡਿਸੈਸਰ ਆਫ ਐਨੀ ਨੋਡ ਬਾਏ ਸਿੰਪਲੀ ਫੋਲੋਇੰਗ ਦਾ ਥਰੈਡਸ ਐਂਡ ਲਿੰਕਸ। ਆਪਾਂ ਨੂੰ ਅਗਰ ਕਿਸੇ ਨੋਡ ਦਾ ਇਨ ਆਰਡਰ ਸਕਸੈਸਰ ਫਾਇੰਡ ਆਊਟ ਕਰਨਾ ਪਵੇ ਕਿ ਇਨ ਆਰਡਰ ਦੇ ਵਿੱਚ ਉਸ ਤੋਂ ਅਗਲੀ ਨੋਡ ਕਿਹੜੀ ਆਏਗੀ ਇਨ ਆਰਡਰ 'ਚ ਜਦੋਂ ਉਸ ਟ੍ਰੀ ਨੂੰ ਐਕਸੈਸ ਕੀਤਾ ਜਾਏਗਾ, ਇਹਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਜਦੋਂ ਆਪਾਂ BST ਦੇ ਵਿੱਚ ਇੱਕ ਨੋਡ ਨੂੰ ਡਿਲੀਟ ਕਰਨਾ ਹੁੰਦਾ ਹੈ, ਜਦੋਂ ਉਸ ਦੀਆਂ ਦੋ ਚਿਲਡਰਨ ਹੋਣ। ਆਪਾਂ ਪਹਿਲਾਂ ਕਰਕੇ ਹਟਿਆ ਕਿ ਦੋ ਚਿਲਡਰਨ ਵਾਲੀ ਨੋਡ ਨੂੰ BST 'ਚੋਂ ਅਗਰ ਡਿਲੀਟ ਕਰਨਾ ਹੈ ਤਾਂ ਉਸ ਦਾ ਪਹਿਲਾਂ ਆਪਾਂ ਨੂੰ ਇਨ ਆਰਡਰ ਸਕਸੈਸਰ ਫਾਇੰਡ ਆਊਟ ਕਰਨਾ ਪੈਂਦਾ। ਤਾਂ ਉਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਥਰੈਡਡ ਬਾਈਨਰੀ ਸਰਚ ਟ੍ਰੀ ਵੀ ਹੈਲਪਫੁਲ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਕੀ ਆਪਾਂ ਇਨ ਆਰਡਰ ਸਕਸੈਸਰ ਜਿਹੜਾ ਹੈ ਉਹਦੇ ਲਈ ਪ੍ਰੋਪਰ ਐਲਗੋਰਿਦਮ ਲਿਖ ਕੇ ਹਰ ਵਾਰ ਟਰਾਵਰਸ ਕਰਕੇ ਚੈੱਕ ਕਰਨ ਦੀ ਬਜਾਏ ਆਪਾਂ ਥਰੈਡ ਨੂੰ ਯੂਜ਼ ਕਰ ਸਕਦੇ ਹਾਂ, ਕਿਉਂਕਿ ਥਰੈਡ ਦੇ ਵਿੱਚ ਕੀ ਹੈ ਆਪਾਂ ਇਨ ਆਰਡਰ ਸਕਸੈਸਰ ਦਾ ਐਡਰੈਸ ਰਿਪ੍ਰਜੈਂਟ ਕਰਦੇ ਹਾਂ। ਓਕੇ, ਸੋ ਇਹਦੀਆਂ ਡਿਸਐਡਵਾਂਟੇਜ ਕੀ ਨੇ, ਇੱਕ ਤਾਂ ਇਹਨੂੰ ਕ੍ਰੀਏਟ ਕਰਨ ਦੇ ਲਈ ਕਾਫੀ ਟਾਈਮ ਲੱਗਦਾ, ਮਤਲਬ ਕਿ ਆਪਾਂ ਨੇ ਅਗਰ ਥਰੈਡਡ ਬਾਈਨਰੀ ਟ੍ਰੀ ਦੇ ਵਿੱਚ ਕੋਈ ਨਵੀਂ ਨੋਡ ਐਡ ਕਰਨੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਲੋਕੇਸ਼ਨ ਤਾਂ ਫਾਇੰਡ ਆਊਟ ਕਰਨੀ ਪਏਗੀ ਜਿਵੇਂ ਆਪਾਂ BST ਦੇ ਵਿੱਚ ਕਰਦੇ ਸੀ, ਬਟ ਉਹਦੇ ਨਾਲ ਨਾਲ ਆਪਾਂ ਨੂੰ ਅਗਰ ਕੋਈ ਨੋਡ ਹੈ ਜਿਹੜੀ ਉਹ ਥਰੈਡਡ ਦੇ ਵਿੱਚ ਇਨਸਰਟ ਹੋ ਰਹੀ ਹੈ ਓਬੀਅਸਲੀ ਉੱਥੇ ਹੀ ਹੋਏਗੀ, ਕਿਉਂਕਿ ਲੀਫ ਨੋਡ ਬਣਦੀ ਹੈ ਜਦੋਂ ਕੋਈ ਵੀ ਨੋਡ ਆਪਾਂ BST 'ਚ ਐਡ ਕਰਦੇ ਹਾਂ, ਤਾਂ ਉੱਥੇ ਇਸ ਦੇ ਲਿੰਕਸ ਨੂੰ ਵੀ ਥਰੈਡਸ ਦੇ ਲਿੰਕਸ ਨੂੰ ਵੀ ਮੈਨੇਜ ਕਰਨਾ ਪਏਗਾ, ਮੇਨਟੇਨ ਕਰਨਾ ਪਏਗਾ, ਜਿਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਕੰਪਲੈਕਸ ਐਲਗੋਰਿਦਮ ਲਿਖਣ ਦੀ ਜ਼ਰੂਰਤ ਹੈ। ਓਕੇ, ਦੂਸਰੀ ਇਹਦੀ ਡਿਸਐਡਵਾਂਟੇਜਸ ਕੀ ਹੈ ਜਿਹੜੀ ਕਿ ਹੈ, ਵੀ ਨੀਡ ਟੂ ਮੈਂਟੇਨ ਦਾ ਐਕਸਟਰਾ ਇਨਫੋਰਮੇਸ਼ਨ ਫੋਰ ਈਚ ਨੋਡ ਟੂ ਇੰਡੀਕੇਟ ਵੈਦਰ ਦਾ ਲਿੰਕ ਫੀਲਡ ਆਫ ਈਚ ਨੋਡ ਪੁਆਇੰਟਸ ਟੂ ਐਨ ਆਰਡਨਰੀ ਨੋਡ ਔਰ ਦਾ ਨੋਡਸ ਸਕਸੈਸਰ ਐਂਡ ਪ੍ਰੀਡਿਸੈਸਰ। ਇਹਦਾ ਮਤਲਬ ਕੀ ਹੈ, ਮੈਂ ਪਿੱਛੇ ਆਉਂਦਾ ਵਾਪਸ, ਜਿਵੇਂ ਇਸ ਤਰ੍ਹਾਂ ਦਾ ਟ੍ਰੀ ਹੈ ਤਾਂ ਹੁਣ ਈ ਦੇ ਵਿੱਚ ਆਪਣੇ ਕੋਲ ਲਿੰਕ ਹੈ ਏ ਦਾ, ਆਪਾਂ ਨੂੰ ਲਿੰਕ ਤਾਂ ਹੈ ਇਸਦਾ, ਪੁਆਇੰਟਰ ਤਾਂ ਹੈ, ਬਟ ਇਹ ਕਿਵੇਂ ਪਤਾ ਲੱਗੇਗਾ ਕਿ ਈ ਦੇ ਵਿੱਚ ਇਹ ਜਿਹੜਾ ਲਿੰਕ ਹੈ ਇਹ ਇਸਦੀ ਕਿਸੇ ਨੋਰਮਲ ਲੈਫਟ ਰਾਈਟ ਚਾਈਲਡ ਦਾ ਲਿੰਕ ਹੈ ਜਾਂ ਕੋਈ ਇਹ ਥਰੈਡਡ ਲਿੰਕ ਹੈ ਜਿਹੜਾ ਕਿ ਅਪਰ ਲੈਵਲ ਦੀਆਂ ਨੋਡਸ ਨੂੰ ਪੁਆਇੰਟ ਕਰ ਰਿਹਾ ਹੈ, ਠੀਕ ਹੈ। ਸੋ ਲਿੰਕ ਤਾਂ ਹੈ ਕਿਸੇ ਨਾ ਕਿਸੇ ਨੋਡ ਦਾ, ਬਟ ਉਹ ਇਹਦੀ ਐਕਚੁਅਲ ਦੇ ਵਿੱਚ ਰਾਈਟ ਨੋਡ ਹੈ ਜਾਂ ਇਸ ਦੀ ਕਿਸੇ ਹਾਇਰ ਸੋਰੀ ਅਪਰ ਲੈਵਲ ਦੀ ਕਿਸੇ ਨੋਡ ਦਾ ਲਿੰਕ ਹੈ। ਇਸੇ ਤਰ੍ਹਾਂ ਸਾਰੇ ਹੀ ਲਿੰਕਸ ਦੇ ਵਿੱਚ ਆਪਾਂ ਕਹਿ ਦਈਏ ਕਿ ਮੈਨੂੰ ਇੱਕ ਐਕਸਟਰਾ ਬਿੱਟ ਕਹਿ ਲਈਏ ਜਾਂ ਫਲੈਗ ਬਿੱਟ ਕਹਿ ਲਈਏ ਇੰਟਰੋਡਿਊਸ ਕਰਨ ਦੀ ਜ਼ਰੂਰਤ ਹੈ, 0 ਔਰ 1 ਨਾਲ ਆਪਾਂ ਉਹ ਚੀਜ਼ ਐਕਸਟਰਾ ਇਨਫੋਰਮੇਸ਼ਨ ਐਡ ਕਰਕੇ ਚੈੱਕ ਕਰ ਸਕਦੇ ਹਾਂ ਕਿ ਉਹ ਥਰੈਡਡ ਲਿੰਕ ਹੈ ਜਾਂ ਨੋਰਮਲ ਲੈਫਟ ਔਰ ਰਾਈਟ ਸਬ ਟ੍ਰੀ ਦਾ ਲਿੰਕ ਹੈ। ਓਕੇ, ਸੋ ਉਹ ਐਕਸਟਰਾ ਇਨਫੋਰਮੇਸ਼ਨ ਨੂੰ ਮੈਨੀਪੁਲੇਟ ਵੀ ਕਰਨਾ ਪੈਂਦਾ ਹੈ ਜਦੋਂ ਵੀ ਆਪਾਂ ਕੋਈ ਇੱਕ ਨਵੀਂ ਨੋਡ ਐਡ ਕਰਦੇ ਹਾਂ। ਇਨਸਰਸ਼ਨ ਇਨ ਟੂ ਐਂਡ ਡਿਲੀਸ਼ਨ ਫਰੋਮ ਏ ਥਰੈਡਡ ਬਾਈਨਰੀ ਟ੍ਰੀ ਇਜ਼ ਮੋਰ ਟਾਈਮ ਕੰਜ਼ਿਊਮਿੰਗ ਐਜ਼ ਬੋਥ ਥਰੈਡਸ ਐਂਡ ਆਰਡੀਨਰੀ ਲਿੰਕਸ ਨੀਡ ਟੂ ਬੀ ਮੈਂਟੇਨ। ਸੇਮ ਚੀਜ਼ ਆ ਗਈ ਕਿ ਉਹਨਾਂ ਨੂੰ ਮੈਂਟੇਨ ਕਰਨਾ ਪਏਗਾ ਲਿੰਕਸ ਨੂੰ ਵੀ ਐਜ਼ ਵੈਲ ਐਜ਼ ਥਰੈਡਸ ਨੂੰ ਵੀ, ਕਿ ਉਹ
ਥਰੈਡ ਦਾ ਲਿੰਕ ਹੈ, ਅਪਰ ਲੈਵਲ ਦੀਆਂ ਜਿਹੜੀਆਂ ਕਹਿ ਦਈਏ ਕਿ ਨੋਡਸ ਦਾ ਲਿੰਕ ਹੈ, ਜਾਂ ਉਹ ਇੱਕ ਆਪਣਾ ਆਰਡਨਰੀ ਨੋਡ ਦਾ ਲਿੰਕ ਹੈ, ਉਹਨਾਂ ਨੂੰ ਮੇਨਟੇਨ ਕਰਨਾ ਪਏਗਾ। ਓਕੇ, ਵੀ ਵਿਲ ਸਟੋਪ ਹੇਅਰ ਐਂਡ ਆਈ ਵਿਲ ਪੋਸਟ ਅਨਦਰ 2-3 ਲੈਕਚਰਸ ਰਿਗਾਰਡਿੰਗ ਯੂਰ ਸਿਲੇਬਸ। ਥੈਂਕ ਯੂ। ਇਫ ਯੂ ਹੈਵ ਐਨੀ ਕੁਆਰੀ, ਫੀਲ ਫਰੀ ਟੂ ਕੰਟੈਕਟ ਮੀ। ਥੈਂਕ ਯੂ।